फ्रेंड्स दा लाइफ दे विच होना बहुत ज़रूरी है, क्योंकि फ्रेंड्स तुहानूं गाइड करदे आ कि अगर तुसीं किते रॉन्ग साइड डायरैक्शन ते चले जांदे हो, बच्चा सारिਆਂ ਨਾਲ ਗੱਲ ਕਰਨ ਵਾਲਾ ਹੋਏ, ਸਹੀ ਗੱਲ, ਉਹਨੂੰ ਐਕਸਪ੍ਰੈਸ਼ਨ ਨਹੀਂ ਆਂਦਾ, ਉਹਨੂੰ ਸਮਝਾਉਣਾ ਹੀ ਨਹੀਂ ਆਂਦਾ ਕਿ ਮੇਰੇ ਮਨ 'ਚ ਇਹ ਗੱਲ ਚੱਲ ਰਹੀ ਹੈ, ਮੈਂ ਇਹਨੂੰ ਕਿਸ ਤਰ੍ਹਾਂ ਸਮਝਾਵਾਂ। ਇਹ ਵੇ ਆਊਟ ਸਮਝਾਉਣਾ ਬਹੁਤ ਜ਼ਰੂਰੀ ਹੈ। ਮੈਂ ਕਿਹਾ ਜੋ PTM ਹੈ, ਪੇਰੈਂਟ ਟੀਚਰ ਮੀਟਿੰਗ ਹੈ, ਉਹ ਕ੍ਰਿਟਿਸਾਈਜ਼ ਕਰਨ ਲਈ ਨਹੀਂ ਬਣੀ, ਉਹ ਡਿਸਕਸ ਕਰਨ ਲਈ ਬਣੀ ਹੈ। ਵਾਟ ਗੁੱਡ ਯੂ ਕੈਨ ਡੂ ਫॉर द ਚਾਈਲਡ। ਬਹੁਤ ਮਿਸ ਕਰਦੇ ਹਾਂ ਅਸੀਂ ਸਕੂਲ ਲਾਈਫ, ਉਹ ਸਕੂਲ ਜਾਣਾ, ਉਹ ਡਾਂਟ ਖਾਣੀ, ਉਹ ਪੜ੍ਹਨਾ, ਉਹ ਡਿਸਪਲਿਨ ਬਹੁਤ ਮਿਸ ਕਰ ਰਹੇ ਹਾਂ ਅਸੀਂ। ਤੇ ਤੁਸੀਂ ਮਿਸ ਕਰਦੇ ਹੋ ਆਪਣੇ ਬੱਚਿਆਂ ਨੂੰ ਜਿਹੜੇ ਚਲੇ ਜਾਂਦੇ ਨੇ? ਤਾਂ ਜਿੰਨੇ ਵੀ ਬੱਚੇ ਪੜ੍ਹ ਕੇ ਜਾਂਦੇ ਆ ਉਹਨਾਂ ਦੇ ਲਈ ਵੀ ਪ੍ਰੇਅਰ ਕਰਦੇ ਹਾਂ। ਜਦੋਂ ਐਗਜ਼ਾਮ ਹੁੰਦਾ ਉਸ ਤੋਂ ਪਹਿਲਾਂ ਅਸੀਂ ਜ਼ਰੂਰ ਗੁਰਦੁਆਰੇ ਪ੍ਰੇਅਰ ਕਰੀਦੀ ਆ, ਹੇ ਪਰਮਾਤਮਾ ਇਹਨਾਂ ਦਾ ਦਿਮਾਗ ਮੇਰੇ ਤੋਂ ਵੀ ਅੱਛਾ ਚੱਲੇ, ਇਹ ਬਹੁਤ ਅੱਛਾ ਕਰ ਜਾਣ, ਕਿਉਂਕਿ ਇਹਨਾਂ ਦੀ ਲਾਈਫ ਦਾ ਬੜਾ ਇੰਪੋਰਟੈਂਟ ਇੱਕ ਐਗਜ਼ਾਮ ਹੈ, ਇਹ +2 ਦਾ ਐਗਜ਼ਾਮ ਹੈ ਜਾਂ ਵਟਐਵਰ, ਔਰ ਇਹ ਲਾਈਫ 'ਚ ਵੀ ਸਕਸੈਸਫੁਲ ਹੋਣ। ਤੁਸੀਂ ਜਦੋਂ ਪੜ੍ਹਾਉਣਾ ਉਸ ਤੋਂ ਬਾਅਦ ਜਦੋਂ 10 ਮਿੰਟ ਰਹਿ ਜਾਣੇ, ਤੁਸੀਂ ਕਹਿਣਾ ਚਲੋ ਹੁਣ ਗੱਲਾਂ ਬਾਤਾਂ ਕਰੀਏ। ਬਿਲਕੁਲ, ਬੱਚੇ ਕਹਿੰਦੇ ਹੁੰਦੇ ਸੀ ਜਿਸ ਦਿਨ ਕਹਿਣਾ 2 ਪੀਰੀਅਡ ਹੈ ਮੈਡਮ, ਇਸ 1 ਪੀਰੀਅਡ ਪਲੀਜ਼ ਤੁਸੀਂ ਗੱਲਾਂ ਸਾਡੇ ਨਾਲ ਕਰੋ। ਜਿਹੜਾ ਬੱਚੇ ਅੱਜ ਕੱਲ੍ਹ ਗੇਮਾਂ ਖੇਲ ਰਹੇ ਆ, ਫੋਨ 'ਤੇ ਗੇਮ ਖੇਲ ਰਹੇ ਆ, ਉਹਨੇ ਆਪਣੇ ਆਪ ਨੂੰ ਇੱਕ ਤਰ੍ਹਾਂ ਇੱਕ ਬੰਦ ਕਰ ਲਿਆ। ਐਕਚੁਅਲ 'ਚ ਉਹਦੀ ਥਾਟ ਪ੍ਰੋਸੈਸ 'ਤੇ ਫੁੱਲ ਸਟਾਪ ਲੱਗਦਾ ਜਾ ਰਿਹਾ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫਿਰ ਸਵਾਗਤ ਹੈ ਤੁਹਾਡੇ ਆਪਣੇ ਇੱਕ ਟਾਕ ਸ਼ੋ ਦੇ ਵਿੱਚ। ਅਕਸਰ ਮੈਂ ਇੱਕ ਟੀਚਰ ਦਾ ਜ਼ਿਕਰ ਆਪਣੀ ਲਾਈਫ ਦੇ ਵਿੱਚ ਬਹੁਤ ਇੰਟਰਵਿਊਜ਼ ਦੇ ਵਿੱਚ ਕੀਤਾ, ਔਰ ਮੈਂ ਉਹ ਇਨਸਾਨ ਹਾਂ ਜਿਹਦੇ ਕਰਕੇ ਮੈਨੂੰ ਰੀਸੈਂਟਲੀ ਕਿਸੇ ਨੇ ਕਿਹਾ ਵੀ ਕਿ ਤੂੰ ਇੰਨਾ ਸਟ੍ਰੇਟ ਫਾਰਵਰਡ ਨਾ ਬੋਲਿਆ ਕਰ, ਤੂੰ ਥੋੜ੍ਹਾ ਜਿਹਾ ਕਰੈਕਟਰ 'ਚ ਰਿਹਾ ਕਰ, ਤੈਨੂੰ ਕੀ ਲੋੜ ਹੈ ਕਿਸੇ ਦਾ ਨਾਮ ਲੈਣ ਦੀ, ਕਿਉਂਕਿ ਜਿਹਦਾ ਤੂੰ ਨਾਮ ਲੈ ਲੈਣਾ ਉਹਨੂੰ ਤਾਂ ਇੱਜ਼ਤ ਮਿਲ ਜਾਂਦੀ, ਜਿਹਦਾ ਤੂੰ ਨਾਮ ਨਹੀਂ ਲੈਂਦਾ ਉਹ ਕਿਤੇ ਨਾ ਕਿਤੇ ਸੋਚਦਾ ਕਿ ਮੇਰੇ 'ਚ ਕੀ ਕਮੀ ਰਹਿ ਗਈ। ਪਰ ਮੈਂ ਫਿਰ ਆਪਣੀ ਟੀਮ ਨੂੰ ਕਿਹਾ ਕਿ ਮੈਂ ਜਿਵੇਂ ਦਾ ਹੈਗਾ ਮੈਂ ਉਵੇਂ ਦਾ ਹੀ ਹੈਗਾ, ਜਿਹਨੂੰ ਮੈਂ ਪਿਆਰ ਕਰਦਾ ਜਾਂ ਜਿਹਦਾ ਮੇਰੀ ਜ਼ਿੰਦਗੀ 'ਚ ਕੋਈ ਮਤਲਬ ਅਤੇ ਅਨਮੋਲ ਰਿਸ਼ਤਾ ਰਿਹਾ, ਮੈਂ ਉਹਨਾਂ ਦਾ ਨਾਮ ਲੈ ਕੇ ਗੱਲ ਕਰੂੰਗਾ। ਅਤੇ ਮੈਂ ਹਮੇਸ਼ਾ ਜਿਹੜੇ ਟੀਚਰ ਦਾ ਆਪਣੀ ਜ਼ਿੰਦਗੀ ਵਿੱਚ ਜ਼ਿਕਰ ਕੀਤਾ ਕਿ ਮੇਰੀ ਸਕੂਲ ਟਾਈਮ ਦੇ ਵਿੱਚ ਮੇਰੇ ਇੱਕ ਟੀਚਰ, ਜਦੋਂ ਮੈਂ ਉਹਨਾਂ ਦਾ ਸਬਜੈਕਟ 'ਚ ਫੇਲ ਵੀ ਹੋਣਾ, ਉਹਨਾਂ ਨੇ ਮੈਨੂੰ ਫਿਰ ਵੀ ਕਹਿ ਦੇਣਾ ਕਿ ਤੂੰ ਕੁਛ ਬਣੇਗਾ, ਤਾਂ ਉਹ ਗੱਲ ਕਦੀ ਸਮਝ ਨਹੀਂ ਆਈ। ਅਤੇ ਅੱਜ ਮੈਂ ਬਹੁਤ ਆਪਣੇ ਆਪ ਨੂੰ ਚੰਗਾ ਮਹਿਸੂਸ ਕਰ ਰਿਹਾ, ਬੜਾ ਓਵਰਵੈਲਮ ਮਹਿਸੂਸ ਕਰ ਰਿਹਾ ਕਿ ਮੇਰੇ ਨਾਲ ਅੱਜ ਮੇਰੇ ਸਟੂਡੀਓ ਦੇ ਵਿੱਚ ਮੇਰੇ ਟੀਚਰ, ਜਿਨ੍ਹਾਂ ਨੂੰ ਮੈਂ ਹਮੇਸ਼ਾ ਦੂਜੀ ਮਾਂ ਹੀ ਕਿਹਾ ਆਪਣੀ, ਕਿਉਂਕਿ ਤੁਸੀਂ ਬਹੁਤ ਘੱਟ ਸਮਾਂ ਬਿਤਾਉਂਦੇ ਹੋ ਘਰ ਦੇ ਵਿੱਚ ਆਪਣੇ ਪੇਰੈਂਟਸ ਨਾਲ, ਅਤੇ ਉਸ ਤੋਂ ਵੱਧ ਸਮਾਂ ਜਾਂ ਸਕੂਲ ਦੇ ਵਿੱਚ ਜਾਂ ਕਾਲਜ ਦੇ ਵਿੱਚ, ਅਗਰ ਤੁਸੀਂ ਜੋਬ ਕਰ ਰਹੇ ਹੋ, ਬਿਜ਼ਨਸ ਕਰ ਰਹੇ ਹੋ, ਤਾਂ ਤੁਸੀਂ ਆਪਣੇ ਸਟਾਫ ਦੇ ਨਾਲ, ਆਪਣੀ ਟੀਮ ਦੇ ਨਾਲ ਸਮਾਂ ਬਤੀਤ ਕਰਦੇ ਹੋ। ਤਾਂ ਸਕੂਲ ਦੇ ਵਿੱਚ ਵੀ ਹਮੇਸ਼ਾ ਜਿਹੜੇ ਟੀਚਰ ਨਾਲ ਅਸੀਂ, ਜਿਨ੍ਹਾਂ ਦੀ ਪਰਵਰਿਸ਼ ਤੋਂ, ਜਿਨ੍ਹਾਂ ਦੇ ਉਹਨਾਂ ਦੇ ਸਿਖਾਏ ਤੋਂ ਅਸੀਂ ਵੱਡੇ ਹੋਏ, ਅੱਜ ਮੇਰੇ ਸਟੂਡੀਓ 'ਚ ਮੇਰੇ ਨਾਲ ਨੇ ਮਿਸਿਜ਼ ਨਵਰੂਪ ਮੈਮ। ਸਵਾਗਤ ਹੈ ਮੈਮ ਤੁਹਾਡਾ ਇੱਕ ਟਾਕ ਸ਼ੋ ਦੇ। ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਤੁਹਾਡੀ ਆਡੀਅנס ਸੇਂਟ ਸੋਲਸ ਹੋਣਗੀਆਂ, ਉਹਨਾਂ ਨੂੰ ਮੇਰੀ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਕਿਉਂਕਿ ਬਹੁਤ ਚੰਗੇ ਲੋਕ ਹੀ ਹੋਣਗੇ ਜਿਹੜੇ ਤੁਹਾਡੇ ਪੋਡਕਾਸਟ ਸੁਣਦੇ ਆ, ਔਰ ਤੁਹਾਡੇ ਪੋਡਕਾਸਟ ਤੋਂ ਇੱਕ ਬਹੁਤ ਅੱਛਾ ਪਰਿਵਰਤਨ ਸਮਾਜ ਨੂੰ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਬਹੁਤ ਐਕਸਪੀਰੀਅੰਸਡ ਲੋਕ ਤੁਹਾਡੇ ਨਾਲ ਗੱਲ ਕਰ ਰਹੇ ਆ। ਔਰ ਅਸੀਂ ਜਦੋਂ ਪੋਡਕਾਸਟ ਨੂੰ ਹਾਫ ਐਨ ਆਰ ਲਈ ਦੇਖਦੇ ਹਾਂ ਜਾਂ 1 ਆਰ ਲਈ ਦੇਖਦੇ ਹਾਂ, ਇਟ ਮੀਨਸ ਅਸੀਂ ਉਹਨਾਂ ਦੇ ਉਹ 20 ਈਅਰਸ 30 ਈਅਰਸ ਵਟਐਵਰ ਐਕਸਪੀਰੀਅੰਸ ਉਹਦੇ ਤੋਂ ਸਿੱਖ ਸਕਦੇ ਹਾਂ। ਮੈਂ ਹਮੇਸ਼ਾ ਇੰਟਰਵਿਊਜ਼ ਦੇ ਵਿੱਚ ਗੱਲ ਕੀਤੀ ਤੁਹਾਡੀ ਕਿ ਮੈਂ ਸਕੂਲ ਦੇ ਵਿੱਚ ਤੁਹਾਡੇ ਕੋਲ ਪੜ੍ਹਿਆ, ਤੁਸੀਂ ਮੇਰੇ ਕਲਾਸ ਟੀਚਰ ਵੀ ਰਹੇ ਹੋ, ਮੈਂ ਸਬਜੈਕਟ ਵੀ ਤੁਹਾਡੇ ਕੋਲ ਪੜ੍ਹਿਆ ਬਿਜ਼ਨਸ, ਮੈਂ ਤੁਹਾਡੇ ਸਬਜੈਕਟ 'ਚ ਕਦੀ ਪਾਸ ਨਹੀਂ ਹੁੰਦਾ ਸੀ। ਮੈਨੂੰ ਉਹ ਗੱਲ ਬੜੀ ਅੱਜ ਮੈਂ ਰਿਲੇਟ ਕਰਦਾ, ਤੁਹਾਡੀਆਂ ਸਾਰੀਆਂ ਗੱਲਾਂ ਅੱਜ ਆਪਾਂ ਪੋਡਕਾਸਟ 'ਚ ਡਿਸਕਸ ਕਰਾਂਗੇ ਕਿ ਤੁਸੀਂ 23 ਸਾਲ ਦੀ ਜਰਨੀ ਦੇ ਵਿੱਚ ਬੱਚਿਆਂ 'ਚ ਕੀ ਚੇਂਜ ਦੇਖਿਆ, ਕਿ ਕਿਵੇਂ ਬੱਚੇ ਦਿਨ ਬਰ ਦਿਨ ਜਨਰੇਸ਼ਨ ਗੈਪ ਪੈ ਰਿਹਾ, ਤੁਸੀਂ ਹਰ ਸਾਲ ਨਵੇਂ ਬੱਚੇ ਤੁਹਾਡੇ ਕੋਲ ਆਉਂਦੇ ਨੇ, ਕੀ ਸਾਰਾ ਤੁਹਾਡੀ ਲਾਈਫ ਦੀ ਇੱਕ ਇਹ ਮੈਂ ਪੋਡਕਾਸਟ ਦੇ ਜ਼ਰੀਏ ਪੈਰੈਂਟਸ ਵੀ ਚਾਹੁੰਦਾ ਸੁਣਨ, ਟੀਚਰਸ ਵੀ ਸੁਣਨ, ਕਿਉਂਕਿ ਮੈਂ ਚਾਹੁੰਦਾ ਕਿ ਜਿਹੜੀ ਪਰਵਰਿਸ਼ 'ਚ ਮੈਂ ਤੁਹਾਡੇ ਕੋਲ ਲਿੱਤੀ ਹੈ ਉਹ ਹੋਰ ਵੀ ਬੱਚੇ ਲੈਣ। ਤਾਂ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ ਜੀ ਕਿ ਤੁਸੀਂ ਟੀਚਿੰਗ ਦੇ ਵਿੱਚੋਂ ਮੈਂ ਪਿਛਲੇ 23 ਸਾਲਾਂ ਤੋਂ, ਅਤੇ ਤੁਸੀਂ ਮੇਰੇ 'ਚ +1 +2 'ਚ ਕੀ ਦੇਖ ਲਿਆ ਸੀਗਾ ਕਿ ਇੱਕ ਨਲਾਇਕ ਬੱਚਾ, ਸ਼ਰਾਰਤੀ ਬੱਚਾ, ਤੁਹਾਡੇ ਸਬਜੈਕਟ 'ਚ ਵੀ ਨਹੀਂ ਮੈਂ ਕਦੀ ਪਾਸ ਹੁੰਦਾ ਸੀ, ਤੁਸੀਂ ਫਿਰ ਵੀ ਇੰਨਾ ਹੌਸਲਾ ਦੇਣਾ, ਉਹ ਉਦੋਂ ਕੀ ਕੋਈ ਮਤਲਬ ਤੁਹਾਡੇ 'ਚ ਕੋਈ ਸ਼ਕਤੀ ਸੀ ਪਛਾਣਨ ਦੀ, ਜਾਂ ਤੁਸੀਂ ਕੀ ਚੀਜ਼ਾਂ ਨੋਟਿਸ ਕਰਕੇ ਇਹ ਚੀਜ਼ ਕਹਿਤੀ ਸੀ? ਦੇਖੋ ਅਨਮੋਲ, ਜਿੰਨੇ ਵੀ ਬੱਚੇ ਅੱਜ ਤੱਕ ਪੜ੍ਹ ਕੇ ਗਏ ਆ, ਜਿਸ ਤਰ੍ਹਾਂ ਤੁਹਾਡੇ ਲਈ ਬਹੁਤ ਪੋਜ਼ੀਟਿਵਿਟੀ ਦਿਖਾਈ ਲਾਈਫ 'ਚ, ਇੱਦਾਂ ਹੀ ਸਾਰੇ ਬੱਚਿਆਂ ਲਈ ਬਹੁਤ ਪੋਜ਼ੀਟਿਵਿਟੀ ਹੈ ਮਾਈਂਡ ਦੇ ਵਿੱਚ, ਔਰ ਤੁਹਾਡੇ ਦਿਲ 'ਚ ਇੱਕ ਪੋਜ਼ੀਟਿਵਿਟੀ ਹੋਣੀ ਚਾਹੀਦੀ ਹੈ ਕਿ ਮੇਰੇ ਬੱਚੇ ਜੋ ਹੈ ਉਹ ਬਹੁਤ ਅੱਗੇ ਜਾਣਗੇ। ਜੇ ਆਪਾਂ ਪੋਜ਼ੀਟਿਵ ਥਾਟ ਪ੍ਰੋਸੈਸ ਦੇ ਨਾਲ ਬੱਚਿਆਂ ਨੂੰ ਗਰੋ ਕਰਾਂਗੇ, ਕਿਤੇ ਨਾ ਕਿਤੇ ਉਹਨਾਂ ਦੇ ਮਾਈਂਡ 'ਚ ਆ ਜਾਏਗਾ ਯੈਸ ਆਈ ਐਮ ਆਲਸੋ ਕੈਪੇਬਲ ਆਫ। ਜੇ ਤੁਸੀਂ ਬੱਚੇ ਨੂੰ ਕ੍ਰਿਟੀਸਾਈਜ਼ ਕਰੋਗੇ, ਇੱਕ ਵਾਰੀ PTM ਸੀ, ਪੇਰੈਂਟ ਮੇਰੇ ਕੋਲ ਆਏ, ਕਹਿੰਦੇ ਮੈਡਮ ਤੁਸੀਂ ਤਾਂ ਕੋਈ ਕੰਪਲੇਂਟ ਹੀ ਨਹੀਂ ਕਰਦੇ। ਮੈਂ ਕਿਹਾ ਜੋ PTM ਹੈ, ਪੇਰੈਂਟ ਟੀਚਰ ਮੀਟਿੰਗ ਹੈ, ਉਹ ਕ੍ਰਿਟੀਸਾਈਜ਼ ਕਰਨ ਲਈ ਨਹੀਂ ਬਣੀ, ਉਹ ਡਿਸਕਸ ਕਰਨ ਲਈ ਬਣੀ ਹੈ। ਵਾਟ ਗੁੱਡ ਯੂ ਕੈਨ ਡੂ ਫॉर द ਚਾਈਲਡ। ਹੁਣ ਤੁਹਾਡੀ ਅਗਰ ਆਪਾਂ ਗੱਲ ਕਰੀਏ, ਹਰ ਇੱਕ ਇਨਸਾਨ ਦੀਆਂ ਵਾਈਬਸ ਹੈ ਜੀ, ਗੁੱਡ ਔਰ ਬੈਡ ਵਾਈਬਸ। ਜਦੋਂ ਵੀ ਕੋਈ ਤੁਹਾਨੂੰ ਮਿਲਦਾ ਹੈ ਉਹ ਕੁਛ ਨਹੀਂ ਕਹਿੰਦਾ ਮੇਬੀ, ਬਟ ਉਹਦੀਆਂ ਗੁੱਡ ਔਰ ਬੈਡ ਵਾਈਬਸ ਤੁਹਾਨੂੰ ਆ ਜਾਂਦੀਆਂ। ਜ਼ਰੂਰੀ ਨਹੀਂ ਹੈ ਕਿ ਬੱਚਾ ਬਹੁਤ ਹੀ ਜ਼ਿਆਦਾ ਇੰਟੈਲੀਜੈਂਟ ਹੋਏ ਤਾਂ ਹੀ ਉਹ ਲਾਈਫ 'ਚ ਗਰੋ ਕਰੇਗਾ।
ਮੈਂ ਦੇਖਿਆ 60-70% ਵਾਲੇ ਬੱਚੇ ਲਾਈਫ 'ਚ ਬਹੁਤ ਅੱਛਾ ਗਰੋ ਕਰਦੇ ਆ। ਔਰ ਮੈਂ ਆਡੀਅנס ਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਕਿ ਜਿੰਨਾ ਅਨਮੋਲ ਆਪਣੇ ਆਪ ਨੂੰ ਕਹਿੰਦਾ ਨਾ ਕਿ ਮੈਂ ਪਾਸ ਨਹੀਂ ਸੀ ਹੁੰਦਾ, ਮੈਂ ਬਹੁਤ ਨਲਾਇਕ ਸੀ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਮੀਨਸ ਇੱਕ ਐਵਰੇਜ ਬੱਚਾ ਸੀ ਜਿਹਦਾ ਮਾਈਂਡ ਸੈਟ ਬਹੁਤ ਪੋਜ਼ੀਟਿਵ ਸੀ। ਉੱਥੇ ਇੱਕ ਬਹੁਤ ਮੈਂ ਇੰਪੋਰਟੈਂਟ ਗੱਲ ਜੋ ਨੋਟ ਕੀਤੀ, ਜਦੋਂ ਤੁਹਾਡੇ ਮਦਰ ਆਉਂਦੇ ਸੀ ਮੈਨੂੰ ਮਿਲਣ, ਉਹਨਾਂ ਨੇ ਹਮੇਸ਼ਾ ਅਸੈਪਟੈਂਸ ਸ਼ੋ ਕੀਤੀ। ਕਦੀ ਉਹਨਾਂ ਨੇ ਤੁਹਾਨੂੰ ਇਹ ਕ੍ਰਿਟਿਸਾਈਜ਼ ਨਹੀਂ ਕੀਤਾ। ਮੈਂ ਹਮੇਸ਼ਾ ਉਹਨਾਂ ਦੇ ਨਾਲ, ਉਹ ਬਹੁਤ ਹੀ ਪੋਜ਼ੀਟਿਵਲੀ, ਬਹੁਤ ਪਿਆਰ ਨਾਲ ਮਿਲਦੇ ਸੀ ਮੈਨੂੰ, ਔਰ ਕਦੀ ਉਹਨਾਂ ਨੇ ਤੁਹਾਨੂੰ ਕ੍ਰਿਟਿਸਾਈਜ਼ ਨਹੀਂ ਕੀਤਾ। ਇਸ ਗੱਲ ਨੂੰ ਤੁਸੀਂ ਹਮੇਸ਼ਾ ਹੀ ਆਪਣੀ ਲਾਈਫ 'ਚ ਯੂ ਆਰ ਆਲਵੇਜ਼ ਲਾਈਕ ਗ੍ਰੇਟਫੁਲ ਟੂ ਯਰ ਮਦਰ। ਹਰ ਇੱਕ ਕੋਈ ਆਪਣੀ ਮਦਰ ਲਈ ਬਹੁਤ ਗ੍ਰੇਟਫੁਲ ਹੁੰਦਾ। ਜੋ ਆਪਾਂ ਸਿੱਖਦੇ ਹਾਂ ਉਹ ਇੱਕ ਮਦਰ ਦਾ ਹੀ ਰੋਲ ਹੁੰਦਾ। ਕਹਿੰਦੇ ਆ ਗੁੱਡ ਮਦਰ ਇਜ਼ ਵਰਥ 100 ਸਕੂਲ ਮਾਸਟਰਸ। ਤਾਂ ਮਦਰ ਨੇ ਤੁਹਾਡੀ ਹਮੇਸ਼ਾ ਅਸੈਪਟੈਂਸ ਸ਼ੋ ਕੀਤੀ ਹੈ। ਬੱਚਿਆਂ ਦੇ ਵਿੱਚ ਜੋ ਚੇਂਜ ਆ ਰਹੀ ਹੈ, ਇੱਕ ਤਾਂ ਬੱਚੇ ਥੋੜ੍ਹਾ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਐਕਟਿਵ ਹੈ। ਏਜ ਫੈਕਟਰ ਹੈ, ਆਪਾਂ ਨੂੰ ਕਿਸ ਏਜ 'ਚ ਕਿੰਨਾ ਐਕਸਪੋਜ਼ਰ ਚਾਹੀਦਾ, ਉਹ ਬਹੁਤ ਇੰਪੋਰਟੈਂਟ ਹੈ। ਅਗਰ ਆਪਾਂ ਲਾਈਫ ਦੇ ਵਿੱਚ ਪਹਿਲਾਂ ਹੀ ਸੋਚਦੇ ਹਾਂ ਕਿ ਮੈਨੂੰ ਆਹ ਵੀ ਪਤਾ ਚੱਲ ਜਾਏ, ਆਹ ਵੀ ਪਤਾ ਚੱਲ ਜਾਏ, ਕੁਝ ਗੱਲਾਂ ਇੱਦਾਂ ਦੀਆਂ ਹੈ ਜਿਹੜੀਆਂ ਆਪਾਂ ਨੂੰ ਵਿਦ ਏਜ ਹੀ ਸਮਝ ਆਉਂਦੀਆਂ। ਬੱਚੇ ਅੱਜ ਕੱਲ੍ਹ ਗੇਮਸ ਵਗੈਰਾ ਬਹੁਤ ਜ਼ਿਆਦਾ ਦੇਖਦੇ ਆ, ਤੁਹਾਨੂੰ ਪਤਾ ਹੀ ਹੈ। ਮੈਨੂੰ ਇੱਦਾਂ ਲੱਗਦਾ ਕਿ ਮੇਰਾ ਟੀਚਿੰਗ 'ਚ ਆਉਣ ਦਾ ਇੱਕ ਪਰਪਸ ਹੈ। 2-3 ਗੱਲਾਂ ਮੈਂ ਹਮੇਸ਼ਾ ਬੱਚਿਆਂ ਨੂੰ ਕਹਿੰਦੀ ਹਾਂ ਕਿ ਬੇਟੇ, ਇੱਕ ਤਾਂ ਤੁਸੀਂ ਥੋੜ੍ਹਾ ਫੋਨ ਨੂੰ ਅਵੋਇਡ ਕਰੋ, ਇੱਕ ਆਪਣਾ ਟਾਈਮ ਲਿਮਿਟ ਕਰੋ, ਇੱਕ ਸਮਝ ਹੋਣੀ ਕਿ ਮੈਂ ਆਹ ਚੀਜ਼ ਦੇਖਣੀ ਹੈ, ਆਹ ਵਾਲੀ ਚੀਜ਼ ਮੇਰੇ ਰਿਕੁਆਇਰਮੈਂਟ ਦੀ ਨਹੀਂ ਹੈ, ਇਹ ਮੈਂ ਨਹੀਂ ਦੇਖਣੀ। ਬੱਚਿਆਂ ਨੂੰ ਇਹ ਸਿਖਾਉਣਾ ਕਿ ਤੁਸੀਂ ਆਪਣੇ ਪੇਰੈਂਟਸ ਦੀ ਕਦਰ ਕਰੋ। ਇੱਕ ਪਰਪਸ ਹੈ। ਮੈਨੂੰ ਇੱਦਾਂ ਲੱਗਦਾ ਕਿ ਮੇਰੀ ਟੀਚਿੰਗ 'ਚ ਆਉਣ ਦਾ ਇੱਕ ਬਹੁਤ ਵੱਡਾ, ਹਰ ਇੱਕ ਦੀ ਲਾਈਫ ਜਿਹੜਾ ਵੀ ਮੋੜ ਲੈਂਦੀ ਹੈ, ਲੱਗਦਾ ਉਹਦੇ ਵਿੱਚ ਕੋਈ ਨਾ ਕੋਈ ਪਰਪਸ ਹੁੰਦਾ। ਮੈਨੂੰ ਇੱਦਾਂ ਲੱਗਦਾ ਕਿ ਇਹ ਬਹੁਤ ਵੱਡਾ ਪਰਪਸ ਹੈ ਕਿ ਬੱਚਿਆਂ ਨੂੰ ਇਹ ਸਿਖਾਉਣਾ ਐਟ ਦਾ ਰਾਈਟ ਏਜ ਦੈਟ ਯੂ ਸ਼ੁੱਡ ਰਿਸਪੈਕਟ ਯੂਅਰ ਪੇਰੈਂਟਸ। ਦੂਸਰਾ, ਬੱਚਿਆਂ ਨੂੰ ਹੋਰ ਜਦੋਂ ਵੀ ਪੜ੍ਹਾਉਂਦੇ ਹਾਂ ਉਦੋਂ ਵਿੱਚੋਂ 5 ਮਿੰਟ ਸਪੇਅਰ ਕਰਕੇ ਜ਼ਰੂਰ ਬੱਚਿਆਂ ਨਾਲ ਗੱਲ ਕਰਨੀ ਚਾਹੀਦੀ ਆ ਅਬਾਊਟ ਜਨਰਲ ਲਾਈਫ। ਇਹ ਤੁਸੀਂ ਕਰਦੇ ਸੀ ਮੈਮ? ਹਾਂਜੀ, ਜ਼ਰੂਰ। ਮੈਨੂੰ ਤੁਹਾਡੇ ਸਬਜੈਕਟ ਦੀ ਵਧੀਆ ਚੀਜ਼ ਇਹੀ ਲੱਗਦੀ ਸੀ, ਬਸ ਤੁਸੀਂ ਜਦੋਂ ਪੜ੍ਹਾਉਣਾ ਉਸ ਤੋਂ ਬਾਅਦ ਜਦੋਂ 10 ਮਿੰਟ ਰਹਿ ਜਾਣੇ, ਤੁਸੀਂ ਕਹਿਣਾ ਚਲੋ ਹੁਣ ਗੱਲਾਂ ਬਾਤਾਂ ਕਰੀਏ। ਬਿਲਕੁਲ। ਬੱਚੇ ਕਹਿੰਦੇ ਹੁੰਦੇ ਸੀ ਜਿਸ ਦਿਨ ਕਹਿਣਾ 2 ਪੀਰੀਅਡ ਹੈ ਮੈਡਮ, ਇੱਕ ਪੀਰੀਅਡ ਪਲੀਜ਼ ਤੁਸੀਂ ਗੱਲਾਂ ਸਾਡੇ ਨਾਲ ਕਰੋ। ਕਿਉਂਕਿ ਬੱਚੇ ਸ਼ਾਇਦ ਪੇਰੈਂਟਸ ਨਾਲ ਵੀ ਉਨੀਆਂ ਕਈ ਵਾਰੀ ਗੱਲਾਂ ਕਲੋਜ਼ਲੀ ਨਹੀਂ ਕਰ ਸਕਦੇ ਜੋ ਉਹਨਾਂ ਦੇ ਮਾਈਂਡ 'ਚ ਥੋਟ ਪ੍ਰੋਸੈਸ ਚੱਲ ਰਹੀ ਹੈ। ਪੇਰੈਂਟ ਨੂੰ ਫਰੈਂਡਲੀ ਰਹਿਣਾ ਚਾਹੀਦਾ, ਨੋ ਪ੍ਰੋਬਲਮ, ਬਟ ਅਗਰ ਟੀਚਰ ਵੀ ਉਹਨਾਂ ਦੇ ਨਾਲ ਥੋੜ੍ਹਾ ਕਲੋਜ਼ ਹੋ ਕੇ ਕੋਈ ਗੱਲ ਕਰਨ ਤਾਂ ਬਹੁਤ ਅੱਛਾ ਰਹੇਗਾ। ਬੱਚਿਆਂ ਨੂੰ ਹਮੇਸ਼ਾ ਚੰਗੀਆਂ ਗੱਲਾਂ ਸਿਖਾਓ। ਛੋਟੀਆਂ ਗੱਲਾਂ ਹੈ। ਅਗਰ ਤੁਸੀਂ 6-7 ਦੀ ਕਲਾਸ ਵੀ ਚਲੇ ਜਾਂਦੇ ਹੋ, ਉਹਨਾਂ ਨੂੰ ਇੱਕ ਗੱਲ ਸਿਖਾਇਓ, ਬੇਟੇ ਹਮੇਸ਼ਾ ਸੱਚ ਬੋਲੋ। ਛੋਟੀ ਜਿਹੀ ਗੱਲ ਹੈ, ਫਿਰ ਉਹਨੂੰ ਰਿਲੇਟ ਕਰਨਾ ਬਹੁਤ ਜ਼ਰੂਰੀ ਹੈ ਕਿ ਜੇ ਤੁਸੀਂ ਸੱਚ ਬੋਲੋਗੇ ਤੁਹਾਡੀ ਲਾਈਫ ਬੜੀ ਸਿੰਪਲ ਹੋ ਜਾਂਦੀ। ਜਿੰਨਾ ਆਪਾਂ ਝੂਠ ਬੋਲਦੇ ਹਾਂ ਉਨਾ ਆਪਣੇ ਮਾਈਂਡ 'ਤੇ ਪ੍ਰੈਸ਼ਰ ਪੈਂਦਾ ਰਹਿੰਦਾ। ਆਪਾਂ ਸੋਚਦੇ ਰਹਿੰਦੇ ਹਾਂ ਅੱਜ ਮੈਂ ਆਹ ਗੱਲ ਕਹੀ, ਕੱਲ੍ਹ ਮੈਂ ਇਹ ਕਹਿਣੀ ਹੈ, ਫਿਰ ਮੈਂ ਇਹ ਕਹਿਣੀ, ਫਿਰ ਆਪਾਂ ਖੁਦ ਹੀ ਭੁੱਲ ਜਾਂਦੇ। ਇੱਕ ਰਿਫਾਈਨਡ ਪਰਸਨੈਲਿਟੀ ਬਣਾਉਣ ਦੇ ਲਈ ਛੋਟੀਆਂ ਗੱਲਾਂ ਹੈ ਜੋ ਆਪਣੀ ਪਰਸਨੈਲਿਟੀ ਵਿੱਚ ਐਡ ਔਨ ਹੁੰਦੀਆਂ ਐਵਰੀ ਡੇ, ਉਹ ਜ਼ਰੂਰ ਬੱਚਿਆਂ ਦੇ ਨਾਲ ਕਰਨੀਆਂ ਚਾਹੀਦੀਆਂ। ਪੇਰੈਂਟਸ ਨੂੰ ਵੀ ਕਰਨੀਆਂ ਚਾਹੀਦੀਆਂ ਔਰ ਟੀਚਰਸ ਨੂੰ, ਜੋ ਵਟ ਐਵਰ ਗੁੱਡ ਦੇ ਕੈਨ ਗਿਵ ਟੂ ਦ ਚਿਲਡਰਨ ਦੇ ਸ਼ੁੱਡ ਗਿਵ। ਜਦੋਂ ਮੈਮ +2 ਦੇ ਐਗਜ਼ਾਮ ਸੀ ਨਾ, ਮੈਨੂੰ ਯਾਦ ਆ ਉਹ ਅੱਜ ਵੀ ਮੂਵਮੈਂਟ। ਅਸੀਂ ਗ੍ਰੀਨਲੈਂਡ ਜਲੰਧਰ ਬਾਈਪਾਸ ਮੈਂ ਪੜ੍ਹਿਆ ਨਾ, ਜਿਵੇਂ ਤੁਹਾਡੇ ਕੋਲ ਹੀ ਪੜ੍ਹਿਆ, ਆਡੀਅנס ਨੂੰ ਮੈਂ ਅਕਸਰ ਦੱਸਦਾ ਰਹਿੰਦਾ। ਅਤੇ ਮੇਰਾ ਐਗਜ਼ਾਮ ਸੀਗਾ, ਤੁਸੀਂ ਮੈਨੂੰ ਪੈਨਸਿਲ, ਪੈਨ ਅਤੇ ਸ਼ਾਰਪਨਰ ਲਿਆ ਕੇ ਦਿੱਤਾ ਸੀ ਆਪਣੇ ਕੋਲੋਂ ਸਟੇਸ਼ਨਰੀ ਤੋਂ ਜਾ ਕੇ। ਤੁਹਾਨੂੰ ਯਾਦ ਹੈ? ਕਿੰਨੀ ਪੁਰਾਣੀ ਗੱਲ ਤੁਹਾਨੂੰ ਯਾਦ ਹੈ। ਬਿਲਕੁਲ ਬਿਲਕੁਲ, ਮੈਂ ਕੁਛ ਵੀ ਨਹੀਂ ਭੁੱਲਿਆ ਮੈਮ। ਜਿਹੜੇ ਬੱਚੇ ਬਹੁਤ ਪਿਆਰ ਕਰਦੇ, ਇੱਦਾਂ ਨਹੀਂ ਹੈ, ਸਾਰੇ ਬੱਚੇ ਹੀ ਬਹੁਤ ਹੀ ਕਹਿ ਲਓ ਅਫੈਕਸ਼ਨੇਟ ਹੁੰਦੇ ਆ, ਬਹੁਤ ਅੱਛੇ ਹੁੰਦੇ ਆ। ਮੈਨੂੰ ਇੱਦਾਂ ਲੱਗਦਾ ਇਹ ਪ੍ਰੋਫੈਸ਼ਨ ਇੰਨਾ ਅੱਛਾ ਹੈ, ਮੋਤੀਦਾਨ ਕੀਤੇ ਆ। ਕਿਉਂਕਿ ਕੋਈ ਵੀ ਪ੍ਰੋਫੈਸ਼ਨ ਲੈ ਲਓ, ਡਾਕਟਰਸ ਹੈ, ਬੜੇ ਮਰੀਜ਼ਾਂ ਨੂੰ ਮਿਲਦੇ ਆ, ਬਹੁਤ ਦੁਖੀ ਲੋਕਾਂ ਨੂੰ ਮਿਲਦੇ ਆ, ਲਾਇਰਸ ਨੂੰ ਲੈ ਲਓ, ਸਾਰੇ। ਔਰ ਟੀਚਿੰਗ ਇੱਦਾਂ ਦਾ ਪ੍ਰੋਫੈਸ਼ਨ ਹੈ, ਤੁਸੀਂ ਬੱਚਿਆਂ 'ਚ ਰਹਿੰਦੇ ਹੋ, ਤੁਸੀਂ ਬਹੁਤ ਹੀ ਪਿਆਰੇ ਜੇ ਕਹਿ ਲਓ ਕਿ ਥੋਟ ਪ੍ਰੋਸੈਸ ਦੇ ਵਿੱਚ ਰਹਿੰਦੇ ਹੋ, ਕਿਉਂਕਿ ਉਹਨਾਂ ਦੇ ਨਾਲ ਤੁਸੀਂ ਆਪਣੀ ਲਾਈਫ ਜਿਉਂਦੇ ਹੋ। ਅਸੀਂ ਵੀ 6-7 ਘੰਟੇ ਬੱਚਿਆਂ ਨਾਲ ਇੰਟਰੈਕਟ ਕਰਦੇ ਹਾਂ, ਛੋਟੀਆਂ ਉਹਨਾਂ ਦੀਆਂ ਗੱਲਾਂ ਹੁੰਦੀਆਂ, ਇੰਜੋਏ ਕਰਨ ਦੀ ਗੱਲ ਹੈ। ਕੋਈ ਉਹਨਾਂ ਗੱਲਾਂ ਤੋਂ ਹੀ ਬਹੁਤ ਅਪਸੈਟ ਹੋ ਜਾਂਦੇ ਟੀਚਰਸ, ਔਰ ਉਹ ਸ਼ਾਊਟ ਕਰਦੇ ਆ ਜਾਂ ਕਿੱਦਾਂ। ਇਹ ਸ਼ਾਊਟਿੰਗ ਤੋਂ ਬਾਹਰ ਆਉਣ ਦੀ ਜ਼ਰੂਰਤ ਹੈ। ਅਗਰ ਛੋਟਾ ਜਿਹਾ ਕੋਈ ਜੈਸਚਰ ਤੁਹਾਡਾ ਕਿਸੇ ਦੀ ਵੀ ਲਾਈਫ ਦੇ ਵਿੱਚ ਪੋਜ਼ੀਟਿਵ ਰੋਲ ਪਲੇ ਕਰ ਸਕਦਾ। ਮੇਰਾ ਇੱਕ ਪੈਨ ਦੇਣਾ ਬੱਚੇ ਲਈ ਬਹੁਤ ਪੋਜ਼ੀਟਿਵ ਹੈ, ਤਾਂ ਯਾਦ ਹੈ ਉਹ ਐਫਰਟ ਜ਼ਰੂਰ ਕਰਨਾ ਚਾਹੀਦਾ। ਮੈਂ ਕਹਿੰਦੀ ਹਾਂ ਬੱਚਿਆਂ ਨੂੰ, ਅਗਰ ਸਪੋਜ਼ ਤੁਹਾਡੇ ਮੇਰੇ ਸਬਜੈਕਟ 'ਚੋਂ ਇੰਨੇ ਮਾਰਕਸ ਆ ਗਏ ਨਾ, ਬੇਟੇ ਆਈ ਵਿਲ ਗਿਵ ਯੂ ਦਿਸ। ਉਹ ਸਮੋਲ ਲਿਟਲ ਥਿੰਗਸ, ਮੇ ਬੀ ਉਹ ਮੈਨੂੰ ਹੁਣ ਯਾਦ ਵੀ ਨਹੀਂ, ਤੁਸੀਂ ਰਿਮਾਈਂਡ ਕਰਵਾਇਆ ਕਿ ਮੇ ਬੀ ਤੁਹਾਨੂੰ ਇੰਨਾ ਮਤਲਬ ਤੁਸੀਂ ਵੈਲਿਊ ਕੀਤਾ ਉਸ ਚੀਜ਼।
ਮੈਨੂੰ ਐਂ ਲੱਗਿਆ ਕਿ ਜਿਵੇਂ ਮੇਰੀ ਮਾਂ ਐਫਰਟ ਕਰ ਰਹੀ ਹੈ ਮੇਰੇ ਲਈ ਕਿ ਤੂੰ ਪਤੰਦਰ ਪਾਸ ਹੋ ਜੀ ਇਹਦੇ 'ਚ। ਨਹੀਂ, ਇਹ ਮੇਰੇ ਵਾਕਈ ਇਹ ਥੋਟ ਪ੍ਰੋਸੈਸ ਤਾਂ ਮੇਰੇ ਵਿੱਚ ਬਹੁਤ ਸੀ ਕਿ ਹਰ ਇੱਕ ਬੱਚਾ ਜੋ ਵੀ +2 ਕਰਦਾ, ਕਿਉਂਕਿ ਉਹਦਾ +2 ਦਾ ਈਅਰ ਬੜਾ ਕਰੂਸ਼ੀਅਲ ਹੁੰਦਾ ਜੀ। ਔਰ ਉਹਨੂੰ ਹਮੇਸ਼ਾ ਯਾਦ ਰਹਿੰਦਾ। ਉਹ ਇਮੈਚਿਓਰ ਮਾਈਂਡ ਵੀ ਨਹੀਂ ਹੁੰਦਾ, ਬਹੁਤ ਜ਼ਿਆਦਾ ਮੈਚਿਓਰ ਵੀ ਨਹੀਂ ਕਹਿ ਸਕਦੇ, ਬਟ +2 ਦਾ ਬੱਚਾ ਬਹੁਤ ਹੀ ਸਮਝਦਾਰ ਜ਼ਰੂਰ ਹੁੰਦਾ ਕਿ ਉਹਨੂੰ ਇਹ ਪਤਾ ਚੱਲ ਜਾਂਦਾ ਇਹ ਮੇਰਾ ਗੁੱਡ ਹੈ ਬੈਡ ਹੈ। ਚਾਹੇ ਅਸੀਂ ਬੱਚਿਆਂ ਨੂੰ ਡਾਂਟਦੇ ਵੀ ਹਾਂ ਤਾਂ ਵੀ ਬੱਚੇ ਬਹੁਤ ਪਿਆਰ ਕਰਦੇ ਆ ਕਿ ਜਦੋਂ ਉਹਨਾਂ ਦੀ +2 ਹੋ ਜਾਂਦੀ ਹੈ ਇਨ ਬਿਟਵੀਨ ਤਾਂ ਸਾਨੂੰ ਡਾਂਟਣਾ ਪੈਂਦਾ ਕਿ ਪੋਜ਼ੀਟਿਵਲੀ। ਉਹ ਵੀ ਜਦੋਂ ਥੋੜ੍ਹਾ ਜਿਹਾ ਟਾਈਮ ਹੋ ਜਾਏ ਬੱਚੇ ਨੂੰ ਇਹ ਨਾ ਲੱਗੇ ਕਿ ਮੇਰੇ ਨੈਗੇਟਿਵਲੀ ਕੋਈ ਬੋਲ ਰਿਹਾ, ਹਮੇਸ਼ਾ ਉਹਨਾਂ ਦੇ ਪੋਜ਼ੀਟਿਵਿਟੀ ਲਈ ਬੋਲੋ ਤਾਂ ਕਿ ਬੱਚਿਆਂ ਨੂੰ ਇਹ ਸਮਝ ਆਏ ਕਿ ਇਹ ਮੇਰਾ ਵੈਲ ਵਿਸ਼ਰ ਹੈ। ਸਾਡਾ ਬੈਚ ਮੈਮ 2011 ਸ਼ਾਇਦ 12 ਸੀਗਾ ਤੇ ਉਸ ਤੋਂ ਪਹਿਲਾਂ ਵੀ ਤੁਸੀਂ ਬਹੁਤ ਬੱਚੇ ਪੜ੍ਹਾਏ ਮੈਮ। 2003 ਤੋਂ ਤੁਸੀਂ ਟੀਚਿੰਗ ਲਾਈਨ ਦੇ ਵਿੱਚੋਂ। ਬਿਲਕੁਲ। ਮੈਂ ਜਨਰੇਸ਼ਨ ਗੈਪ ਸਮਝਣਾ ਚਾਹੁੰਦਾ ਕਿ ਬੱਚੇ ਸਾਡੇ ਤੋਂ ਪਹਿਲਾਂ ਬੈਚ 'ਚ ਬੱਚੇ ਕਿੱਦਾਂ ਦੇ ਹੁੰਦੇ ਸੀ, ਅਸੀਂ ਉਹ ਚੀਜ਼ਾਂ ਕੀ ਨਹੀਂ ਕਰ ਪਾਏ ਜੋ ਤੁਸੀਂ ਸਾਡੇ 'ਚ ਨਹੀਂ ਦੇਖੀਆਂ, ਤੇ ਅੱਜ ਦੇ ਬੱਚਿਆਂ 'ਚ ਕੀ ਫਰਕ ਹੈ? ਤਿੰਨੋਂ ਤਰ੍ਹਾਂ ਦਾ ਗੈਪ ਤੁਸੀਂ ਦੱਸੋ। ਅੱਛਾ, ਪਹਿਲਾਂ ਜਦੋਂ ਮੈਂ ਸਟਾਰਟਿੰਗ ਕੀਤੀ, ਜਿਸ ਟਾਈਮ +2 ਦਾ ਫੇਅਰਵੈਲ ਸੀ, ਸਾਰੇ ਬੱਚੇ ਰੋਣ ਲੱਗ ਗਏ। ਮੈਨੂੰ ਵੀ ਇੱਦਾਂ ਲੱਗਾ ਕਿ ਇਹ ਪਤਾ ਨਹੀਂ ਕੀ ਹੋ ਗਿਆ ਲਾਈਫ ਦੇ ਵਿੱਚ ਕਿ ਇਹ ਇੰਨਾ ਇਹਨਾਂ ਦੇ ਨਾਲ ਬੌਂਡ ਸੀਗਾ। ਉਹਦੇ ਫਸਟ ਬੈਚ 2003 ਦੇ ਬੱਚੇ ਹੁਣ ਵੀ ਕੁਛ ਇਨ ਟੱਚ ਹੈ। ਆਈ ਆਲਸੋ ਸਟਾਰਟਡ ਕਰਾਈਂਗ। ਮੈਂ ਕਿਹਾ ਪਤਾ ਨਹੀਂ ਇਹ ਮਤਲਬ ਕਿ ਇੰਨਾ ਅੱਛਾ ਬੌਂਡ ਸੀ, ਇਹ ਦੂਰ ਚਲੇ ਗਏ। ਹੁਣ ਦੇ ਬੱਚੇ ਜਿਹੜੇ ਆ ਉਹ ਫੇਅਰਵੈਲ ਹੁੰਦੀ ਉਹ ਸਿਰਫ ਫੋਟੋ ਕਲਿੱਕ ਕਰਦੇ ਆ ਔਰ ਬਟ ਇੱਦਾਂ ਦੀ ਕੋਈ ਗੱਲ ਨਹੀਂ ਹੈ। ਬੱਚੇ ਬਹੁਤ ਪਿਆਰ ਕਰਦੇ ਆ, ਪਹਿਲਾਂ ਵੀ ਬੱਚੇ ਬਹੁਤ ਪਿਆਰ ਕਰਦੇ ਸੀਗੇ। ਜਨਰੇਸ਼ਨ ਗੈਪ ਜੋ ਹੈ ਉਹ ਥੋਟ ਪ੍ਰੋਸੈਸ 'ਚ ਆ ਗਿਆ। ਇਹਦੇ ਵਿੱਚ ਸਾਰਿਆਂ ਦਾ ਇੰਪੋਰਟੈਂਟ ਰੋਲ ਹੈ, ਪੇਰੈਂਟਸ ਦਾ ਵੀ ਇੰਪੋਰਟੈਂਟ ਰੋਲ ਹੈ, ਟੀਚਰਸ ਦਾ ਵੀ ਹੈ। ਦੇਖੋ ਆਪਣਾ ਐਟਮੋਸਫੀਅਰ ਉਹ ਨਹੀਂ ਰਿਹਾ। ਨੈਗੇਟਿਵਸ ਤੇ ਪੋਜ਼ੀਟਿਵਸ ਵੀ ਡਿਸਕਸ ਕਰ ਰਹੇ ਮੈਮ ਕਿ ਇਹਦੇ 'ਚ ਚੰਗਾ ਕੀ ਕੀ ਹੋਇਆ ਤੇ ਮਾੜਾ ਕੀ ਕੀ ਹੋਇਆ। ਦੇਖੋ ਹੁਣ ਦੇ ਬੱਚੇ ਜਿਹੜੇ ਆ ਉਹ ਵੀ ਬਹੁਤ ਸਮਝਦਾਰ ਹੈ। ਸ਼ਾਇਦ ਅਸੀਂ ਆਪਣੇ ਟਾਈਮ ਤੇ ਅਸੀਂ ਉਨੇ ਸਮਝਦਾਰ ਨਹੀਂ ਸੀ। ਹੁਣ ਦੇ ਬੱਚੇ ਬਹੁਤ ਸਮਝਦਾਰ ਆ। ਮੈਨੂੰ ਇੱਦਾਂ ਲੱਗਦਾ ਜਨਰੇਸ਼ਨ ਗੈਪ ਜੋ ਹੈ ਉਹ ਤਾਂ ਹਰ ਜਨਰੇਸ਼ਨ 'ਚ ਆਏਗਾ। ਤੁਸੀਂ ਅਗਰ ਆਪਣੇ ਪੇਰੈਂਟਸ ਦੀ ਥੋਟ ਪ੍ਰੋਸੈਸ ਦੇਖੋਗੇ, ਆਪਣੀ ਦੇਖੋਗੇ, ਅੱਗੇ ਹੋਰ ਛੋਟੇ ਬੱਚਿਆਂ ਦੀ ਦੇਖੋਗੇ, ਹਰ ਇੱਕ ਜਨਰੇਸ਼ਨ ਦੇ ਵਿੱਚ ਗੈਪ ਤਾਂ ਆਏਗਾ ਹੀ। ਚੇਂਜ ਜੋ ਹੈ ਰੂਲ ਆਫ ਕਹਿ ਲਓ ਨੇਚਰ ਹੈ, ਆਉਣੀ ਵੀ ਚਾਹੀਦੀ ਹੈ ਚੇਂਜ ਪੋਜ਼ੀਟਿਵ ਪਾਸੇ। ਦੇਖੋ ਆਪਣਾ ਵਿਊ ਪੁਆਇੰਟ ਕੀ ਹੈ, ਆਪਣਾ ਐਟੀਟਿਊਡ ਕੀ ਹੈ। ਬੱਚੇ ਇੱਕ ਕਲਾਸ ਹੈ ਸਪੋਜ਼, ਉਹ ਕਲਾਸ ਇੱਕ ਟੀਚਰ ਨੂੰ ਬੜਾ ਤੰਗ ਕਰ ਦਿੰਦੀ ਹੈ। ਦੂਸਰਾ ਟੀਚਰ ਜਾਂਦਾ ਉੱਥੇ ਉਹ ਬਹੁਤ ਅੱਛੀ ਤਰ੍ਹਾਂ ਬੈਠ ਜਾਂਦੇ ਔਰ ਬੜਾ ਪਿਆਰ ਕਰਦੇ ਆ, ਬੜਾ ਅੱਛੀ ਤਰ੍ਹਾਂ ਸਟੱਡੀ ਕਰਦੇ ਆ। ਇਹ ਐਟੀਟਿਊਡ ਦੇ ਵਿੱਚ ਵੀ ਡਿਫਰੈਂਸ ਹੈ। ਹਾਊ ਵੀ ਡੀਲ ਵਿਦ ਦਾ ਪੀਪਲ। ਜਨਰੇਸ਼ਨ ਗੈਪ ਤਾਂ ਆਏਗਾ ਹੀ। ਚੇਂਜ ਜੋ ਹੈ ਉਹ ਆਪਾਂ ਲਗਾ ਲਈਏ ਕਿ ਰੂਲ ਹੈ ਨੇਚਰ ਦਾ ਕਿ ਆਏਗੀ ਹੀ ਆਏਗੀ ਚੇਂਜ। ਗੁੱਡ ਔਰ ਬੈਡ ਚੇਂਜਿਸ ਆਈਆਂ। ਐਕਸਪੋਜਰ ਦਾ ਵੀ ਬਹੁਤ ਫਰਕ ਪਿਆ ਕਿ ਐਕਸਪੋਜਰ ਬੱਚਿਆਂ ਨੂੰ ਐਕਸਪੋਜਰ ਬਹੁਤ ਹੈ। ਬੱਚਿਆਂ ਨੂੰ ਹੁਣ ਇੱਦਾਂ ਲੱਗਦਾ ਕਿ ਅਸੀਂ ਅਗਰ ਇਹਨੂੰ ਨਹੀਂ ਸੁਣਾਂਗੇ ਤਾਂ ਸਾਨੂੰ YouTube 'ਤੇ ਲੈਕਚਰ ਮਿਲ ਜਾਏਗਾ। ਬਟ ਉਹ ਉਹਨਾਂ ਨੂੰ ਇਹ ਨਹੀਂ ਸੈਂਸ ਹੈ ਥੋੜ੍ਹੀ ਜਿਹੀ ਕਿ ਜੋ ਪਰਸਨਲ ਟੱਚ ਹੈ, ਜੋ ਫੇਸ ਟੂ ਫੇਸ ਇੰਟਰੈਕਸ਼ਨ ਹੈ ਲਾਈਫ ਦੀ, ਜੋ ਸੋਸ਼ਲ ਸੈਂਸ ਹੈ ਜੀ, ਉਹਦਾ ਵੀ ਹੋਣਾ ਬਹੁਤ ਜ਼ਰੂਰੀ ਹੈ। ਜਦੋਂ ਆਪਾਂ ਬਾਹਰ ਜਾਂਦੇ ਹਾਂ ਉਦੋਂ ਆਪਾਂ ਬਹੁਤ ਸਾਰੇ ਲੋਕਾਂ ਨੂੰ ਮਿਲਦੇ ਹਾਂ। ਚਾਹੇ ਆਪਾਂ ਸਕੂਲ ਜਾਂਦੇ ਹਾਂ, ਸਕੂਲ ਜਾਣਾ ਮਤਲਬ ਇਹ ਨਹੀਂ ਹੈ ਕਿ ਪੇਰੈਂਟਸ ਨੇ ਤੁਹਾਨੂੰ ਇੱਕ ਪਲੇਸ ਲੱਭਤੀ ਹੈ। ਸਕੂਲ ਦਾ ਮਤਲਬ ਹੈ ਤੁਸੀਂ ਆਪਣੇ ਤੋਂ ਬੈਟਰ ਐਕਸਪੀਰੀਅੰਸ ਲੋਕਾਂ ਨੂੰ ਮਿਲ ਰਹੇ ਹੋ, ਤੁਸੀਂ ਆਪਣੇ ਪੀਅਰ ਗਰੁੱਪ ਨੂੰ ਮਿਲ ਰਹੇ ਹੋ, ਤੁਸੀਂ ਗਰੁੱਪ ਦੇ ਵਿੱਚ ਬੈਠੇ ਹੋ। ਤੁਹਾਨੂੰ ਸਮਝ ਆਏਗੀ ਕਿ ਮੈਂ ਗਰੁੱਪ ਦੇ ਨਾਲ ਕਿਸ ਤਰ੍ਹਾਂ ਐਡਜਸਟ ਕਰਨਾ, ਮੈਂ ਕਿਸ ਤਰ੍ਹਾਂ ਆਪਣੇ ਏਜ ਗਰੁੱਪ ਦੇ ਬੱਚਿਆਂ ਨਾਲ ਕੋਆਰਡੀਨੇਟ ਕਰਨਾ। ਕਿਸੇ ਗੱਲ ਨਾਲ ਵੀ ਤੁਸੀਂ ਪਬਲਿਕ ਸਪੀਕਿੰਗ ਕਰਦੇ ਹੋ, ਖੇਲਦੇ ਵੀ ਹੋ ਗਰਾਊਂਡ 'ਚ। ਕਈ ਵਾਰੀ ਬੱਚੇ ਟੈਂਪਰ ਲੂਜ਼ ਕਰ ਜਾਂਦੇ ਆਪਣਾ, ਉਹਨੂੰ ਕੰਟਰੋਲ ਕਰਨਾ। ਇਹ ਸਾਰੀਆਂ ਗੱਲਾਂ ਬੱਚੇ ਉਦੋਂ ਹੀ ਸਿੱਖਦੇ ਆ ਜਦੋਂ ਉਹ ਬਾਹਰ ਜਾਂਦੇ ਆ। ਕਈ ਵਾਰੀ ਘਰ ਕੋਈ ਗੈਸਟ ਆਉਂਦਾ, ਬੱਚੇ ਆਪਣੇ ਆਪ ਨੂੰ ਰੂਮ 'ਚ ਹੀ ਲੌਕ ਕਰ ਲੈਂਦੇ ਆ ਜੀ, ਔਰ ਉਸ ਟਾਈਮ ਤੱਕ ਬਾਹਰ ਨਹੀਂ ਆਉਂਦੇ ਜਦੋਂ ਤੱਕ ਗੈਸਟ ਨਹੀਂ ਚਲੇ ਜਾਂਦਾ। ਬਿਲਕੁਲ ਇਹੀ ਸੋਸ਼ਲ ਸੈਂਸ ਪੇਰੈਂਟਸ ਨੂੰ ਬੱਚਿਆਂ ਨੂੰ ਜ਼ਰੂਰ ਦੇਣੀ ਚਾਹੀਦੀ ਹੈ। ਉਹ ਬੱਚਾ ਸਕਸੈਸਫੁਲ ਹੈ, ਚਾਹੇ ਉਹ 60% ਵਾਲਾ ਹੈ, ਚਾਹੇ ਉਹ 90% ਵਾਲਾ ਹੈ। ਹਰ ਇੱਕ ਬੱਚਾ ਸਕਸੈਸਫੁਲ ਹੈ ਜਿਹਨੂੰ ਇੰਨਾ ਪਤਾ ਕਿ ਮੈਂ ਸੋਸ਼ਲੀ ਹਾਊ ਟੂ ਇੰਟਰੈਕਟ ਵਿਦ ਪੀਪਲ। ਆਪਣੀ ਇੰਟਰੈਕਸ਼ਨ ਆਪਣੀਆਂ ਮੇਨਲੀ ਤਾਂ ਇਹ ਹੈ ਕਿ ਉਹਦੀ ਐਟੀਟਿਊਡ ਪਲੱਸ ਉਹਦੀ ਇੰਟਰੈਕਸ਼ਨ। ਮੈਮ ਤੁਹਾਡਾ ਪਹਿਲਾ ਪੋਡਕਾਸਟ ਹੈ, ਪਹਿਲੀ ਇੰਟਰਵਿਊ? ਹਾਂਜੀ, ਪਹਿਲੀ ਇੰਟਰਵਿਊ। ਲੱਗ ਬਿਲਕੁਲ ਨਹੀਂ ਰਿਹਾ। ਨਹੀਂ, ਤੁਹਾਡੀ ਸਪੀਕਿੰਗ ਸਕਿੱਲਸ, ਤੁਹਾਡਾ ਗੱਲ ਨੂੰ ਸਮਝਾਉਣਾ, ਤੁਹਾਡਾ ਇੱਕ ਇੱਕ ਸ਼ਬਦ ਬੋਲਣਾ
ਜਦੋਂ ਤੁਸੀਂ ਮੈਨੂੰ ਕਿਹਾ ਨਾ ਕਿ ਮੈਂ ਪਹਿਲੀ ਵਾਰੀ ਕਰਨੀ ਇੰਟਰਵਿਊ, ਤੂੰ ਦੇਖ ਲਈ ਆਪੇ ਹੀ, ਤਾਂ ਮੈਨੂੰ ਵੀ ਥੋੜ੍ਹਾ ਹੋ ਗਿਆ। ਮੈਂ ਕਿਹਾ ਮੈਮ ਨਰਵਸ ਨਾ ਹੋ ਜਾਣ, ਕਿਉਂਕਿ ਤੁਹਾਡੇ ਕਰਕੇ ਤਾਂ ਅਸੀਂ ਬਣੇ ਹਾਂ ਨਾ ਅੱਜ, ਅਤੇ ਤੁਸੀਂ ਬਿਲਕੁਲ ਮੈਮ ਦਾ ਬੈਸਟ, ਮੈਨੂੰ ਲੱਗਦਾ ਕਿ ਤੁਸੀਂ ਪੋਡਕਾਸਟਰ ਵੀ ਬਣ ਸਕਦੇ ਹੋ। ਨਹੀਂ ਅਨਮੋਲ, ਜਿਸ ਤਰ੍ਹਾਂ ਤੁਹਾਡੀ ਅਚਾਨਕ ਹੀ ਕਾਲ ਆਈ ਕਿ ਮੈਡਮ ਇੱਦਾਂ ਪੋਡਕਾਸਟ ਕਰਨਾ, ਮੈਂ ਤੁਹਾਡੇ ਉਸ ਮੈਸੇਜ ਤੋਂ ਦੇਖਿਆ, ਕਹਿੰਦੇ ਮੈਡਮ ਅੱਜ 5 ਵਜੇ ਆ ਜਾਓ। ਮੈਂ ਕਿਹਾ ਅਗਰ ਇਹ ਮੇਰਾ ਸਟੂਡੈਂਟ ਹੈ, ਮੇਰਾ ਬੱਚਾ ਹੈ, ਇਹ ਇੰਨਾ ਐਂਥੂਜ਼ੀਆਸਟਿਕ ਹੈ, ਇਹ ਕਹਿੰਦਾ ਕਿ ਮੈਂ 15 ਮਿੰਟ 'ਚ ਇੰਨੇ ਵੱਡੇ ਸਿੰਗਰ ਦੀ ਇੰਟਰਵਿਊ ਲੈ ਲਈ, ਫਿਰ ਮੈंने कहा ਮੈਂ ਵੀ ਆਈ ਸ਼ੁਡ ਟੇਕ ਇਨੀਸ਼ੀਏਟਿਵ, ਮੈਂ ਵੀ ਇਹਦੀ ਟੀਚਰ ਹਾਂ। ਜੀ ਤੁਹਾਡੇ ਤੋਂ ਮੈਂ ਇੰਸਪੀਰੇਸ਼ਨ ਲਈ, ਆਪਾਂ ਆਪਣੇ ਬੱਚਿਆਂ ਤੋਂ ਵੀ ਇੰਸਪੀਰੇਸ਼ਨ ਲੈਂਦੇ। ਤੁਹਾਨੂੰ ਕਿਵੇਂ ਫੀਲ ਹੁੰਦਾ ਮੈਮ ਜਦੋਂ ਕੋਈ ਤੁਹਾਡਾ ਬੱਚਾ ਨਾਮ ਰੋਸ਼ਨ ਕਰਦਾ ਹੈ, ਜਾਂ ਤੁਸੀਂ ਕਿੰਨਾ ਟਾਈਮ ਲਾਉਂਦੇ ਹੋ ਇੱਕ ਬੱਚੇ ਦੇ ਨਾ? ਚਲੋ ਠੀਕ ਹੈ, ਬੱਚੇ ਲੋਕ ਕਹਿ ਦਿੰਦੇ ਨੇ ਕਿ ਟੀਚਰਾਂ ਨੂੰ ਤਾਂ ਪੈਸੇ ਮਿਲਦੇ ਨੇ, ਪਰ ਮੈਂ ਹੋਰ ਚੀਜ਼ ਫੀਲ ਕਰਦਾ ਟੀਚਰਾਂ ਨੂੰ। ਟੀਚਰ ਕਿੰਨਾ ਜ਼ੋਰ ਲਾਉਂਦਾ ਆਪਣੇ ਬੱਚੇ 'ਤੇ ਕਿ ਮੇਰਾ ਬੱਚਾ ਕਾਮਯਾਬ ਹੋਵੇ। ਹਾਲਾਂਕਿ ਕੋਈ ਇਹ ਵੀ ਸਾਈਨ ਥੋੜ੍ਹੀ ਕਰਾਉਂਦੇ ਨੇ ਐਗਰੀਮੈਂਟ ਕਿ ਤੂੰ ਕਾਮਯਾਬ ਹੋ ਗਿਆ, ਤੂੰ ਇੰਨੇ ਪੈਸੇ ਮੈਨੂੰ ਦੇਂਗਾ ਜਾਂ ਉਸ ਕਾਮਯਾਬੀ 'ਚ ਮੈਨੂੰ ਦੇਂਗਾ। ਤੁਹਾਨੂੰ ਕਿਵੇਂ ਦਾ ਫੀਲ ਹੁੰਦਾ ਜਦੋਂ ਕੋਈ ਬੱਚਾ ਤੁਹਾਡਾ ਸ਼ਾਈਨ ਕਰਦਾ? ਜਦੋਂ ਬੱਚੇ ਸ਼ਾਈਨ ਕਰਦੇ ਆ, ਜਦੋਂ ਬੱਚੇ ਇੱਦਾਂ ਜ਼ਿੰਦਗੀ 'ਚ ਅੱਗੇ ਵੱਧਦੇ ਨਜ਼ਰ ਆਉਂਦੇ ਆ, ਮੈਨੂੰ ਇੱਦਾਂ ਲੱਗਦਾ ਹੁੰਦਾ, ਮੈਂ ਕਲਾਸ 'ਚ ਜਾ ਕੇ ਕਹਿੰਦੀ ਹਾਂ, ਜਿਸ ਤਰ੍ਹਾਂ ਮੇਰੇ 2 ਬੇਟੇ ਆ, ਮੈਨੂੰ ਇੱਦਾਂ ਲੱਗਦਾ ਤੁਸੀਂ ਵੀ ਸਾਰੇ ਉਹੀ ਹੋ। ਪਹਿਲੀ ਇਹ ਪੋਜ਼ੀਟਿਵਿਟੀ ਆਪਾਂ ਉਹਨਾਂ ਨੂੰ ਦਿੱਤੀ। ਇਟ ਮੀਨਸ ਅਗਰ ਮੈਂ ਆਪਣੇ ਬੱਚਿਆਂ ਬਾਰੇ ਪਰਮਾਤਮਾ ਨੂੰ ਪ੍ਰੇਅਰ ਕਰਦੇ ਹਾਂ, ਤਾਂ ਜਿੰਨੇ ਵੀ ਬੱਚੇ ਪੜ੍ਹ ਕੇ ਜਾਂਦੇ ਆ ਉਹਨਾਂ ਦੇ ਲਈ ਵੀ ਪ੍ਰੇਅਰ ਕਰਦੇ ਹਾਂ। ਜਦੋਂ ਐਗਜ਼ਾਮ ਹੁੰਦਾ ਉਸ ਤੋਂ ਪਹਿਲਾਂ ਅਸੀਂ ਜ਼ਰੂਰ ਗੁਰਦੁਆਰੇ ਪ੍ਰੇਅਰ ਕਰੀਦੀ ਆ ਕਿ ਹੇ ਪਰਮਾਤਮਾ, ਇਹਨਾਂ ਦਾ ਦਿਮਾਗ ਮੇਰੇ ਤੋਂ ਵੀ ਅੱਛਾ ਚੱਲੇ, ਇਹ ਬਹੁਤ ਅੱਛਾ ਕਰ ਜਾਣ, ਕਿਉਂਕਿ ਇਹਨਾਂ ਦੀ ਲਾਈਫ ਦਾ ਬੜਾ ਇੰਪੋਰਟੈਂਟ ਇੱਕ ਐਗਜ਼ਾਮ ਹੈ ਇਹ, +2 ਦਾ ਐਗਜ਼ਾਮ ਹੈ ਜਾਂ ਵਟਐਵਰ, ਔਰ ਇਹ ਲਾਈਫ 'ਚ ਵੀ ਸਕਸੈਸਫੁਲ ਹੋਣ। ਆਈ ਆਲਵੇਜ਼ ਬਲੈਸ ਚਿਲਡਰਨ ਲਾਈਕ। ਮੇਰਾ ਤਾਂ ਕਈ ਵਾਰ ਮਨ ਕਰਦਾ ਮੈਮ ਕਿ ਸਕੂਲ ਲਾਈਫ ਮੈਂ ਦੇਖਣਾ ਚਾਹੁੰਦਾ। ਮੈਂ ਆਪਣੇ ਛੋਟੇ ਬੱਚਿਆਂ ਨੂੰ ਜ਼ਰੂਰ ਕਹਿੰਦਾ ਹੁੰਦਾ ਕਿ ਜਿੰਨੀ ਮੂਮੈਂਟ ਤੁਹਾਡੇ ਕੋਲ ਹੈ ਨਾ, ਤੁਸੀਂ ਖੁੱਲ੍ਹ ਕੇ ਜੀ ਲਓ, ਜਿੰਨੀ ਜੀ ਸਕਦੇ ਹੋ। ਬਹੁਤ ਮਿਸ ਕਰਦੇ ਹਾਂ ਅਸੀਂ ਸਕੂਲ ਲਾਈਫ, ਉਹ ਸਕੂਲ ਜਾਣਾ, ਉਹ ਡਾਂਟ ਖਾਣੀ, ਉਹ ਪੜ੍ਹਨਾ, ਉਹ ਡਿਸਿਪਲਨ ਬਹੁਤ ਮਿਸ ਕਰ ਰਹੇ ਹਾਂ ਅਸੀਂ। ਅਤੇ ਤੁਸੀਂ ਮਿਸ ਕਰਦੇ ਹੋ ਆਪਣੇ ਬੱਚਿਆਂ ਨੂੰ ਜਿਹੜੇ ਚਲੇ ਜਾਂਦੇ ਨੇ? ਬਿਲਕੁਲ ਮਿਸ ਕਰਦੇ ਹਾਂ। ਹੁਣ ਇੱਦਾਂ ਆ ਕਿ ਬੱਚੇ ਹੁਣ ਇਸ ਟਾਈਮ ਤਾਂ ਤੁਹਾਨੂੰ ਜਿਸ ਤਰ੍ਹਾਂ ਆਪਾਂ ਕਹਿ ਰਹੇ ਸੀ ਨਾ, ਪਹਿਲਾਂ ਬੱਚੇ ਵੀ ਰੋਣ ਲੱਗ ਜਾਂਦੇ ਹੁੰਦੇ ਸੀਗੇ, ਅਸੀਂ ਵੀ ਉਹਨਾਂ ਦੇ ਨਾਲ ਇੱਦਾਂ ਹੀ ਹੋ ਜਾਂਦੇ ਸੀਗੇ, ਬੜੇ ਇਮੋਸ਼ਨਲ ਹੋ ਜਾਂਦੇ ਸੀਗੇ। ਹੁਣ ਬੱਚੇ ਥੋੜ੍ਹੇ ਜਿਹੇ ਡਿਫਰੈਂਟ ਹੈ। ਬੌਂਡ ਘੱਟ ਗਿਆ ਮੈਂ ਮਹਿਸੂਸ ਕਰਦੇ ਹੋ? ਨਹੀਂ, ਬੌਂਡ ਨਹੀਂ ਘੱਟ ਗਿਆ। ਬੌਂਡ ਤਾਂ ਮੈਂ ਤੁਹਾਨੂੰ ਦੱਸਿਆ ਡਿਪੈਂਡ ਕਰਦਾ, ਟੀਚਿੰਗ ਇਜ਼ ਮੋਰ ਆਫ ਐਨ ਆਰਟ। ਬੌਂਡ ਇੰਨਾ ਨਹੀਂ ਘਟਿਆ ਹੈਗਾ। ਬੌਂਡ ਤਾਂ ਪਿਆਰ ਵਾਲਾ ਹਮੇਸ਼ਾ ਹੀ ਹਿਊਮਨ ਲਾਈਫ 'ਚ ਰਹੇਗਾ ਹੀ। ਜੇ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ, ਉਹ ਤੁਹਾਨੂੰ ਡਬਲ ਪਿਆਰ ਕਰੇਗਾ। ਬੌਂਡ ਨਹੀਂ ਘਟਿਆ, ਸ਼ਾਇਦ ਵੇ ਆਫ ਐਕਸਪ੍ਰੈਸ਼ਨ ਬੱਚਿਆਂ ਦਾ ਚੇਂਜ ਹੋ ਗਿਆ। ਹੁਣ ਡਿਪੈਂਡ ਇਹ ਨਹੀਂ ਹੈ ਕਿ ਬੱਚੇ ਸਾਡੇ ਨਾਲ ਇਨ ਟੱਚ ਹੈ, ਕਿੰਨੀ ਦੇਰ ਤੱਕ ਇਨ ਟੱਚ ਹੈ। ਅਗਰ ਆਪਾਂ ਉਹਨਾਂ ਨੂੰ ਕੋਈ ਚੰਗੀਆਂ ਗੱਲਾਂ ਦੱਸਦੇ ਹਾਂ, ਸ਼ਾਇਦ ਉਹ ਸਾਨੂੰ 10 ਸਾਲ ਬਾਅਦ ਮਿਲਣ, 15 ਸਾਲ ਬਾਅਦ ਮਿਲਣ, ਬਟ ਉਹ ਗੁੱਡ ਵਾਈਬ ਜੋ ਹੈ ਉਹ ਹਮੇਸ਼ਾ ਉਹਨਾਂ ਦੇ ਨਾਲ ਰਹਿੰਦੀ ਹੈ। ਛੋਟੀਆਂ ਗੱਲਾਂ ਅਗਰ ਕਿਸੇ ਲਈ ਵੀ ਪੋਜ਼ੀਟਿਵ ਰੋਲ ਪਲੇ ਕਰ ਸਕਦੀਆਂ, ਤਾਂ ਐਜ਼ ਅ ਟੀਚਰ ਐਵਰੀਵਨ ਸ਼ੁੱਡ ਟਰਾਈ ਕਿ ਮੈਂ ਜੋ ਪੋਜ਼ੀਟਿਵ ਕਿਸੇ ਦੀ ਲਾਈਫ 'ਚ ਐਡ ਔਨ ਕਰ ਸਕਾਂ, ਤਾਂ ਜ਼ਰੂਰ ਕਰਨਾ ਚਾਹੀਦਾ। ਮੈਮ ਹੋਰ ਕਿਹੜੇ ਬੱਚੇ ਨੇ ਤੁਹਾਡਾ ਨਾਮ ਰੋਸ਼ਨ ਕੀਤਾ? ਬਹੁਤ ਬੱਚੇ ਆ, ਜਿਸ ਤਰ੍ਹਾਂ ਅਨਮੋਲ, ਸਭ ਤੋਂ ਪਹਿਲਾਂ ਤਾਂ ਅਨਮੋਲ ਦਾ ਹੀ ਨਾਮ ਆ ਜਾਂਦਾ ਹੈ ਕਿ ਅਨਮੋਲ ਨੇ ਬਹੁਤ ਵਧੀਆ ਨਾਮ ਰੋਸ਼ਨ ਕੀਤਾ। ਮੈਨੂੰ ਤਾਂ ਬਹੁਤ ਖੁਸ਼ੀ ਹੈ ਕਿ ਮੈਂ ਤੁਹਾਡੇ ਹੱਥੋਂ ਪੜ੍ਹਿਆ ਮੈਮ। ਮੈਂ ਆਪਣੇ ਆਪ ਨੂੰ ਬਹੁਤ ਲੱਕੀ ਸਮਝਦੀ ਹਾਂ ਕਿ ਮੇਰੀ ਲਾਈਫ 'ਚ ਪਤਾ ਨਹੀਂ ਬਹੁਤ ਵਧੀਆ ਕੋਈ ਕੰਮ ਕੀਤੇ ਹੋਣਗੇ, ਮੈਂ ਲਾਈਫ 'ਚ ਬਹੁਤ ਅੱਛੇ ਕਰਮ ਕੀਤੇ ਹੋਣਗੇ ਕਿ ਅਨਮੋਲ ਵਰਗਾ ਬੱਚਾ ਮੇਰੇ ਤੋਂ ਪੜ੍ਹ ਕੇ ਗਿਆ। ਅਸੀਂ ਬਹੁਤ ਇਨ ਟੱਚ ਹਾਂ ਹਾਲੇ ਤੱਕ। ਫੈਮਿਲੀ ਮੇਰੀ ਬਹੁਤ ਗੁੱਡ ਹੈ ਜੀ। ਸਾਰੇ ਪੋਜ਼ੀਟਿਵਿਟੀ ਲਾਈਫ ਦੇ ਵਿੱਚ, ਫੈਮਿਲੀ ਦਾ ਗੁੱਡ ਹੋਣਾ ਵੀ ਬਹੁਤ ਜ਼ਰੂਰੀ ਹੈ। ਜਿਹੜੇ ਬੱਚੇ ਵੀ ਪੜ੍ਹਦੇ ਆ, ਤੁਸੀਂ ਅਨਮੋਲ ਇਮੈਜਿਨ ਕਰੋ ਕਿ ਜਿਹੜੇ ਬੱਚੇ ਵੀ ਪੜ੍ਹਦੇ ਆ, ਬੜੇ ਲੌਂਗ ਟਾਈਮ ਬੈਕ ਦੀ ਗੱਲ ਹੈ, ਮੇਰਾ ਬੇਟਾ ਬਿਮਾਰ ਹੋ ਗਿਆ ਸੀ। ਉਸ ਟਾਈਮ 'ਤੇ ਤੁਸੀਂ ਸਕੂਲ ਹੀ ਸੀਗੇ ਜੀ। ਜਦੋਂ ਮੇਰਾ ਬੇਟਾ ਬਿਮਾਰ ਹੋਇਆ ਨਾ, ਤੁਸੀਂ ਇਮੈਜਿਨ ਕਰ ਸਕਦੇ ਹੋ, ਪੂਰੀ ਕਲਾਸ ਨੇ ਹੀ ਪ੍ਰੇਅਰ ਕੀਤੀ। ਦੇਖੋ, ਉਹ ਬਹੁਤ, ਮੈਨੂੰ ਕਿਸੇ ਹੋਰ ਟੀਚਰ ਨੇ ਦੱਸਿਆ, ਕਹਿੰਦੇ ਮੈਡਮ ਆਲਮੋਸਟ ਸਾਰੀ ਕਲਾਸ ਨੇ ਪ੍ਰੇਅਰ ਕੀਤੀ ਕਿ ਤੁਹਾਡਾ ਬੇਟਾ ਬਿਮਾਰ ਹੈ, ਕਿ ਉਹ ਠੀਕ ਹੋ ਜਾਏ। ਦੇਖੋ, ਛੋਟੀ ਜਿਹੀ ਗੱਲ ਸੀਗੀ, ਬਟ ਉਸ ਗੱਲ ਨੇ ਮੈਨੂੰ ਕਿੰਨੀ ਪੋਜ਼ੀਟਿਵਿਟੀ ਦਿੱਤੀ। ਤਾਂ ਤੁਸੀਂ ਬੱਚਿਆਂ ਦੇ ਨਾਲ ਵੀ ਪੋਜ਼ੀਟਿਵ ਜਿਹੜਾ ਉਹ ਡੀਲ ਕਰਦੇ ਹੋ, ਇਹ ਬਹੁਤ ਇੰਪੋਰਟੈਂਟ ਹੈ। ਮੈਮ ਤੁਸੀਂ ਹਮੇਸ਼ਾ, ਮੈਨੂੰ ਯਾਦ ਹੈ ਹੁਣ ਤੱਕ ਤੁਸੀਂ ਡਾਂਟੇ ਗਏ ਬੱਚਿਆਂ ਨੂੰ, ਕਦੀ ਹੱਥ ਨਹੀਂ ਚੁੱਕਿਆ ਕਿਸੇ ਬੱਚੇ 'ਤੇ, ਕਿ ਚੁੱਕ ਦਿੰਦੇ ਸੀ? ਨਹੀਂ ਚੁੱਕਿਆ? ਨਹੀਂ। ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਉਹ ਵੀ ਰਿਵਾਜ ਖਤਮ ਹੋ ਰਿਹਾ। ਰਿਵਾਜ ਤਾਂ ਖਤਮ ਹੋ ਰਿਹਾ ਆ, ਬਟ ਕਈ ਵਾਰੀ ਚਲੋ ਥੋੜ੍ਹਾ ਬਹੁਤਾ, ਬਟ ਬੱਚਿਆਂ ਦੇ ਹੱਥ ਚੁੱਕਣਾ ਤਾਂ ਬਿਲਕੁਲ ਠੀਕ ਨਹੀਂ ਹੈ। ਕਿਉਂਕਿ ਜਦੋਂ ਤੁਸੀਂ ਬੱਚਿਆਂ ਦੇ ਹੱਥ ਚੁੱਕਦੇ ਹੋ, ਇੱਕ ਹੇਟਰੇਡ ਹੀ ਡਿਵੈਲਪ ਹੁੰਦੀ ਹੈ। ਜਦੋਂ ਵੀ ਤੁਸੀਂ ਕਿਸੇ ਨੂੰ ਹਰਟ ਕੀਤਾ, ਚਾਹੇ ਉਹ ਫਿਜ਼ੀਕਲੀ ਕੀਤਾ, ਚਾਹੇ ਉਹ ਮੈਂਟਲੀ ਕੀਤਾ, ਉਹ
ਜਿਸ ਤਰ੍ਹਾਂ ਗੁੱਡ ਥਿੰਗਸ ਆਰ ਦੇਅਰ ਇਨ ਆਰ ਮਾਈਂਡ ਫॉर ਅ ਲੌਂਗ ਟਾਈਮ, ਬੈਡ ਸਟੇ ਇਵਨ ਫॉर ਅ ਮੋਰ ਲੌਂਗਰ ਟਾਈਮ ਆਈ ਫੀਲ। ਤਾਂ ਜੇ ਤੁਸੀਂ ਬੱਚਿਆਂ ਨੂੰ ਮਾਰਦੇ ਹੋ ਜਾਂ ਉਹਨਾਂ ਨੂੰ ਕੁਛ ਇੱਦਾਂ ਦੇ ਵਰਡਸ ਬੋਲਦੇ ਹੋ ਜਿਹੜੇ ਉਹਨਾਂ ਨੂੰ ਮੈਂਟਲੀ ਡਾਊਨ ਲੈ ਕੇ ਆਉਂਦੇ ਆ, ਮੈਂਟਲੀ ਹੈਰਾਸ ਕਰਦੇ ਆ, ਉਹ ਬੱਚੇ ਨੂੰ ਮੋਰਲੀ ਆਈ ਥਿੰਕ ਬੜਾ ਲੋਅਰ ਲੈਵਲ 'ਤੇ ਲੈ ਜਾਂਦੇ ਆ ਜੀ। ਆਪਣਾ ਕੰਮ ਕੀ ਹੈ, ਬੱਚਿਆਂ ਨੂੰ ਫੈਸਿਲੀਟੇਟਰ ਦੀ ਤਰ੍ਹਾਂ ਐਕਟ ਕਰਨਾ। ਜਿਹੜੇ ਕੰਮ 'ਚ ਵੀ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ, ਆਪਾਂ ਕਹਿੰਦੇ ਹਾਂ ਕਿ ਆਪਾਂ ਉਹਨੂੰ ਥੋੜ੍ਹਾ ਲਾਈਫ 'ਚ ਉੱਪਰ ਉਠਾ ਸਕੀਏ। ਤਾਂ ਬੱਚਿਆਂ ਨੂੰ ਮਾਰਨਾ ਕੋਈ ਆਲਟਰਨੇਟ ਨਹੀਂ। ਮੈਮ ਪਰਵਰਿਸ਼ ਬਾਰੇ ਮੈਂ ਪੁੱਛਣਾ ਚਾਹੁੰਦਾ, ਤੁਸੀਂ ਤਾਂ ਲੱਖਾਂ ਬੱਚਿਆਂ ਨੂੰ ਹੁਣ ਤੱਕ ਮੈਮ ਪੜ੍ਹਾ ਕੇ ਤੋਰਤਾ। 23 ਸਾਲ ਦੀ ਜਰਨੀ 'ਚ ਤੁਸੀਂ ਕਿੰਨੇ ਬੱਚੇ ਪੜ੍ਹਾਏ ਨੇ ਮੇਰੇ ਵਰਗੇ। ਪਰਵਰਿਸ਼ ਸਮਝਾਓ ਕਿ ਅੱਜ ਕੱਲ੍ਹ ਜਿਹੜੀਆਂ ਮਾਵਾਂ ਵਰੀਜ਼ ਰਹਿੰਦੀਆਂ ਨੇ ਬੱਚਿਆਂ ਨੂੰ ਲੈ ਕੇ ਕਿ ਹਾਏ ਮੇਰਾ ਬੱਚਾ ਮਾੜੀ ਸੰਗਤ 'ਚ ਨਾ ਚਲਾ ਜਾਵੇ, ਪਰਵਰਿਸ਼ ਕਿਵੇਂ ਕੀਤੀ ਜਾਵੇ ਬੱਚੇ ਦੀ? ਕਿਉਂਕਿ ਮੈਂ ਵੀ ਚਾਹੁੰਦਾ ਮੇਰੇ ਛੋਟੇ ਭੈਣ ਭਰਾ ਨੇ, ਇਹਨਾਂ ਨੂੰ ਮੈਂ ਕੀ ਸਮਝਾਵਾਂ, ਇਹ ਵੀ ਗਲਤ ਸੰਗਤ 'ਚ ਨਾ ਜਾਣ। ਇਹ ਚੱਲੇ ਵੀ ਜਾਂਦੇ ਨੇ, ਫਿਰ ਮੈਂ ਸਬਰ ਕਰਦਾ ਕਿ ਨਹੀਂ ਚਲੋ ਇਹਨਾਂ ਦੀ ਉਮਰ ਹੈ। ਉਹ ਪਰਵਰਿਸ਼ ਦੇ ਕੁਝ ਸਟੈਪਸ ਤੁਸੀਂ ਮਾਵਾਂ ਨੂੰ ਜਾਂ ਬੱਚਿਆਂ ਨੂੰ? ਦੇਖੋ, ਪੇਰੈਂਟਸ ਜੋ ਹੈ ਉਹ ਬੱਚਿਆਂ ਦੇ ਇੱਕ ਤਰ੍ਹਾਂ ਪਰਮਾਤਮਾ ਦੇ ਬਣਾਏ ਹੋਏ ਕੇਅਰ ਟੇਕਰ ਨੇ। ਉਹ ਬੱਚਿਆਂ ਦੇ ਓਨਰ ਬਣਨ ਦੀ ਕੋਸ਼ਿਸ਼ ਨਾ ਕਰਨ। ਉਹਦੇ ਮਾਈਂਡ ਨੂੰ ਤੁਸੀਂ ਪੂਰਾ, ਉਹ ਇੱਕ ਪਰਮਾਤਮਾ ਦੇ ਵੱਲੋਂ ਉਹਦਾ ਮਾਈਂਡ ਸੈੱਟ ਹੈ, ਉਹਦਾ ਬਿਹੇਵੀਅਰ ਹੈ। ਔਰ ਜੇ ਮੈਂ ਕਹਾਂ ਮੈਂ ਆਪਣੇ ਬੱਚੇ ਦਾ ਮਾਈਂਡ ਪੂਰਾ ਕੰਟਰੋਲ ਕਰ ਲਵਾਂ, ਉਹ ਮੇਰੇ ਪਾਰਟ 'ਤੇ ਰਹੋਗੇ। ਮੈਂ ਸੋਚਾਂ ਉਹਦੀ ਆਪਣੀ ਵੀ ਇੱਕ ਥੋਟ ਪ੍ਰੋਸੈਸ ਹੈ, ਉਹਦਾ ਆਪਣਾ ਇੱਕ ਵੇ ਆਫ ਥਿੰਕਿੰਗ ਹੈ, ਉਹਦੇ 'ਤੇ ਟਰਸਟ ਵੀ ਕਰੋ। ਨੋ ਡਾਊਟ ਕਿ ਉਹਨੂੰ ਆਪਾਂ ਛੱਡਣਾ ਨਹੀਂ ਹੈ, ਉਹ ਕੁਛ ਰੋਂਗ ਕਰ ਰਿਹਾ, ਉਹਨੂੰ ਟਾਈਮ ਟੂ ਟਾਈਮ ਗਾਈਡਲਾਈਨਸ ਦੇਣੀਆਂ। ਮਦਰਸ ਨੂੰ ਵੀ ਸੈਕਰੀਫਾਈਸ ਕਰਨਾ ਪਏਗਾ। ਅਗਰ ਮਦਰ ਚਾਹੇਗੀ ਕਿ ਮੈਂ ਸ਼ਾਮ ਨੂੰ ਰੋਜ਼ ਘੁੰਮਣ ਚਲੇ ਜਾਵਾਂ, ਉਹ ਬੱਚਿਆਂ ਦੇ ਨਾਲ ਕਿੰਨਾ ਫਰੂਟਫੁਲ ਟਾਈਮ ਸਪੈਂਡ ਕਰਦੇ। ਪੇਰੈਂਟਸ ਦਾ ਆਪਸ ਦੇ ਵਿੱਚ ਬੌਂਡ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਦੇਖਦੇ ਹਾਂ ਕਿ ਜਿੰਨੇ ਵੀ ਬੱਚੇ, ਸਪੋਜ਼ ਕਈ ਵਾਰੀ ਬੱਚੇ ਬਹੁਤ ਗੁੱਸਾ ਕਰਦੇ ਆ, ਲੜਾਈ ਹੋ ਜਾਂਦੀ ਹੈ, ਬੱਚਿਆਂ ਦਾ ਬਿਹੇਵੀਅਰ ਬੜੇ ਡਿਫਰੈਂਟ ਹੈ। ਇਹ ਸਾਰੀਆਂ ਚੀਜ਼ਾਂ ਕਿਉਂ ਹੈ? ਅਗਰ ਤੁਸੀਂ ਥੋੜ੍ਹੀ ਦੇਰ ਵੀ 2 ਮਿੰਟ ਵੀ ਅਗਰ ਕਿਸੇ ਬੱਚੇ ਨੂੰ ਅਲੱਗ ਤੋਂ ਬੁਲਾ ਕੇ ਉਹਨੂੰ ਕੁਝ ਪੁੱਛੋ ਤਾਂ ਪਤਾ ਚੱਲੇਗਾ ਕਿ ਬੇਸਿਕਲੀ ਉਹਦੀ ਫੈਮਿਲੀ ਬੈਕਗਰਾਊਂਡ ਦੇ ਵਿੱਚ ਪ੍ਰੋਬਲਮ ਹੈ। ਪੇਰੈਂਟਸ ਕਈ ਵਾਰੀ ਆਪਸ 'ਚ ਫਾਈਟ ਕਰਦੇ ਆ, ਉਹਦਾ ਬੱਚਾ ਬੋਲਦਾ ਨਹੀਂ ਹੈ ਉਸ ਟਾਈਮ, ਬਟ ਉਹਦੇ ਮਾਈਂਡ 'ਤੇ ਉਹਦਾ ਬਹੁਤ ਇਫੈਕਟ ਹੈ। ਉਹਨੂੰ ਇਹ ਸਮਝ ਨਹੀਂ ਆਉਂਦੀ ਮੈਂ ਸਿਚੁਏਸ਼ਨ ਨੂੰ ਡੀਲ ਕਿਸ ਤਰ੍ਹਾਂ ਕਰਾਂ। ਉਹ ਆਪਣਾ ਵੇ ਆਫ ਐਕਸਪ੍ਰੈਸ਼ਨ ਸ਼ੋ ਕਰਦਾ, ਸ਼ਾਇਦ ਉਹ ਐਗਰੈਸ਼ਨ ਸ਼ੋ ਕਰਦਾ। ਜਿੱਦਾਂ ਤੁਸੀਂ ਕਹਿ ਰਹੇ ਹੋ, ਹੁਣ ਦੇ ਟਾਈਮ ਦੇ ਵਿੱਚ ਐਗਰੈਸ਼ਨ ਬਹੁਤ ਵੱਧ ਗਈ ਹੈ। ਹੁਣ ਦੇ ਟਾਈਮ ਦੇ ਵਿੱਚ ਇਹ ਵਾਲੀਆਂ ਪ੍ਰੋਬਲਮਸ ਬਹੁਤ ਵੱਧ ਗਈਆਂ। ਡਿਪਰੈਸ਼ਨ ਵੀ ਬਹੁਤ ਵੱਧ ਗਿਆ ਮੈਮ। ਡਿਪਰੈਸ਼ਨ ਵੱਧ ਗਿਆ। ਜਿਸ ਤਰ੍ਹਾਂ ਆਪਾਂ ਕਹਿੰਦੇ ਨਾ, ਮੈਂਟਲ ਹੈਲਥ ਜੋ ਹੈ ਉਹ ਇਕੁਅਲੀ ਇੰਪੋਰਟੈਂਟ ਹੈ ਦੈਨ ਯੂਅਰ ਫਿਜ਼ੀਕਲ ਹੈਲਥ। ਫਿਜ਼ੀਕਲ ਹੈਲਥ ਬਾਰੇ ਤਾਂ ਲੋਕ ਗੱਲ ਕਰ ਦਿੰਦੇ ਆ। ਸਪੋਜ਼ ਆਹ ਵਾਲੀ ਫਿਜ਼ੀਕਲ ਪ੍ਰੋਬਲਮ ਹੈ, ਆਪਾਂ ਫੋਨ 'ਤੇ ਵੀ ਕਹਿ ਦਾਂਗੇ ਕਿ ਮੈਨੂੰ ਆਹ ਪ੍ਰੋਬਲਮ ਹੈ, ਆਹ ਪ੍ਰੋਬਲਮ ਹੈ। ਜਦੋਂ ਕਿਸੇ ਨੂੰ ਮੈਂਟਲ ਹੈਲਥ ਦੀ ਗੱਲ ਆਉਂਦੀ ਹੈ ਨਾ, ਸਾਰੇ ਉਹਨੂੰ ਇਗਨੋਰ ਕਰਦੇ ਆ। ਇਨਫੈਕਟ ਉਹਨੂੰ ਦੱਸਣਾ ਨਹੀਂ ਚਾਹੁੰਦੇ। ਬੱਚਾ ਵੀ ਆਪਣੀ ਗੱਲ ਖੁੱਲ੍ਹ ਕੇ ਦੱਸਣਾ ਨਹੀਂ ਚਾਹੁੰਦਾ ਕਿ ਹਾਂ ਮੈਨੂੰ ਇਹ ਵਾਕਈ ਮੈਂਟਲੀ ਮੈਨੂੰ ਇਹ ਵਾਲੀ ਪ੍ਰੋਬਲਮ ਆ ਰਹੀ ਹੈ। ਕੋਈ ਵੀ ਬੱਚਿਆਂ ਦੇ ਵਿੱਚ ਅੱਜ ਕੱਲ੍ਹ ਐਂਗਜ਼ਾਈਟੀ ਅਟੈਕ ਹੋ ਗਿਆ, ਡਿਪਰੈਸ਼ਨ ਹੋ ਗਿਆ ਬੱਚਿਆਂ ਨੂੰ। ਇਹ ਗੱਲਾਂ ਜਿਹੜੀਆਂ ਹੈ ਉਹ ਲੱਗਦਾ ਇੱਦਾਂ ਹੈ ਕਿ ਸਪੋਜ਼ ਡਿਪਰੈਸ਼ਨ ਹੋ ਗਿਆ, ਮਾਈਂਡ ਸੈੱਟ। ਐਕਚੁਅਲੀ ਤਾਂ ਬੱਚੇ ਨੂੰ ਸਮਝਾਉਣ ਦੀ ਜ਼ਰੂਰਤ ਹੈ, ਕਾਉਂਸਲਿੰਗ ਦੀ ਜ਼ਰੂਰਤ ਹੈ। ਅਟੈਂਸ਼ਨ ਉਹਨਾਂ ਦੀ ਪੋਜ਼ੀਟਿਵ ਗੱਲਾਂ 'ਤੇ ਲਗਾਉਣ ਦੀ ਜ਼ਰੂਰਤ ਹੈ। ਮੈਂ ਜਿਸ ਤਰ੍ਹਾਂ ਕਿਹਾ ਕਿ ਅਗਰ ਮਦਰ ਕੋ ਟਾਈਮ ਨਹੀਂ ਹੈ ਤਾਂ ਇਹਦਾ ਮਤਲਬ ਉਹ ਬੱਚੇ ਨੂੰ ਪ੍ਰੋਪਰਲੀ ਟਾਈਮ ਨਹੀਂ ਦੇ ਰਹੇ। ਮਦਰ ਨੂੰ ਜ਼ਰੂਰ ਬੱਚੇ ਨੂੰ ਸਮਝਾਉਣਾ ਚਾਹੀਦਾ ਕਿ ਜੋ ਵੀ ਪੋਜ਼ੀਟਿਵ ਗੱਲਾਂ ਹੁੰਦੀਆਂ, ਜਿਸ ਤਰ੍ਹਾਂ ਅੱਜ ਤੁਸੀਂ ਕਿਹਾ ਨਾ ਕਿ ਮੈਡਮ ਤੁਸੀਂ ਇੰਟਰਵਿਊ ਦੇ ਲਈ ਇੱਦਾਂ ਕਿਹਾ, ਮੈਨੂੰ ਆਪਣੇ ਮਦਰ ਦੀ ਗੱਲ ਯਾਦ ਆਈ। ਮੇਰੇ ਮਦਰ ਕਹਿੰਦੇ ਹੁੰਦੇ ਸੀਗੇ ਕਿ ਮੀਆਂ ਸਬਕ ਨਾ ਦਊ ਤਾਂ ਘਰ ਵੀ ਨਾ ਮੁੜਨ ਦਊ ਜੀ। ਮਤਲਬ ਕਿ ਜਿੱਥੇ ਤੁਸੀਂ ਨਵੇਂ ਕੰਮ 'ਤੇ ਜਾਂਦੇ ਹੋ, ਜਾਂ ਤਾਂ ਤੁਹਾਨੂੰ ਲੈਸਨ ਮਿਲ ਜਾਏਗਾ ਜਾਂ ਤੁਸੀਂ ਕੁਝ ਸਿੱਖ ਕੇ ਆਓਗੇ ਉੱਥੋਂ। ਵਾਹ ਜੀ ਵਾਹ। ਫਿਰ ਉਹਨਾਂ ਦੀ ਉਹ ਗੱਲ ਮੇਰੇ ਮਾਈਂਡ 'ਚ ਕਲਿੱਕ ਕੀਤੀ। ਮੈਂ ਜਿਸ ਟਾਈਮ ਫਸਟ ਟਾਈਮ ਇੰਟਰਵਿਊ ਜਾਣਾ ਸੀ, ਉਸ ਟਾਈਮ ਮੈਂ B.Ed ਨਹੀਂ ਸੀ ਕੀਤੀ ਹੋਈ। ਤਾਂ ਮੈਂ ਆਪਣੇ ਮਦਰ ਨੂੰ ਕਿਹਾ, ਮੈਂ ਕਿਹਾ ਮੇਰੇ ਮਦਰ ਨੇ ਇੰਟਰਵਿਊ ਦੇਖ ਰਹੇ ਸੀਗੇ ਨਿਊਜ਼ਪੇਪਰ 'ਚੋਂ, ਕਹਿੰਦੇ ਇੱਥੇ ਇੰਟਰਵਿਊ ਦੇ ਕੇ ਆਓ। ਮੈਂ ਕਿਹਾ ਮੰਮੀ ਇਹ ਸਕੂਲ ਬਹੁਤ ਵੱਡਾ ਹੈ, ਇਹ ਮੈਂ B.Ed ਨਹੀਂ ਕੀਤੀ ਹੋਈ, ਨਹੀਂ ਹੋਣਾ ਮੇਰਾ। ਫਿਰ ਮੰਮੀ ਨੇ ਮੈਨੂੰ ਇਹ ਗੱਲ ਕਹੀ ਸੀ। ਹੁਣ ਇਹ ਹੈ ਕਿ ਆਪਾਂ ਉਸ ਗੱਲ ਨੂੰ ਕਿੰਨੀ ਦੇਰ ਤੱਕ ਯਾਦ ਰੱਖਦੇ ਹਾਂ। ਆਪਣੇ ਪੇਰੈਂਟਸ ਦੀਆਂ ਕਈਆਂ ਗੱਲਾਂ ਨੂੰ ਆਪਾਂ ਕਿੰਨੀ ਦੇਰ ਤੱਕ ਆਪਣੇ ਮਾਈਂਡ 'ਚ ਰਿਟੇਨ ਕਰਦੇ ਹਾਂ, ਉਸ 'ਤੇ ਵੀ ਡਿਪੈਂਡ ਕਰਦਾ ਕਿ ਆਪਣੀ ਲਾਈਫ ਕਿੰਨੀ ਆਪਾਂ ਆਪਣੀ ਸੌਖੀ ਕਰ ਲਈ। ਮੇਰਾ ਅੱਜ ਤੁਹਾਡੇ ਕੋਲ ਆਉਣ ਦਾ ਡਿਸੀਜ਼ਨ 2 ਗੱਲਾਂ 'ਤੇ ਮੈਟਰ ਕੀਤਾ। ਇੱਕ ਤੁਹਾਡੀ ਮੋਟੀਵੇਸ਼ਨ ਕਿ ਮੈਮ ਯੂ ਟਰਸਟ ਮੀ। ਮੈਂ ਕਿਹਾ ਯੈਸ, ਬਲਾਈਂਡਲੀ ਅੱਖਾਂ ਬੰਦ ਕਰਕੇ ਮੈਂ ਕਿਹਾ ਮੈਨੂੰ ਵਿਸ਼ਵਾਸ ਹੈ। ਫਿਰ ਦੂਸਰਾ ਮੇਰੀ ਮਦਰ ਦੀ ਗੱਲ ਮੈਨੂੰ ਯਾਦ ਆਈ।
ਮੈਂ ਕਿਹਾ ਮੰਮੀ ਨੇ ਕਿਹਾ ਸੀ ਕਿ ਜ਼ਰੂਰ ਜਦੋਂ ਵੀ ਕੋਈ ਨਵਾਂ ਕੰਮ ਲਾਈਫ 'ਚ ਕਰਨਾ ਹੈ ਤਾਂ ਹਮੇਸ਼ਾ ਹੀ ਇਨੀਸ਼ੀਏਟਿਵ ਲਓ, ਅੱਗੇ ਵਧੋ ਲਾਈਫ 'ਚ। ਮੇਰੇ ਲਈ ਤਾਂ ਜਿਵੇਂ ਮੇਰੀ ਜਨਮ ਦਿਨ ਵਾਲੀ ਮਾਂ ਹੈ ਉਵੇਂ ਤੁਸੀਂ ਹੋ। ਇਹਦਾ ਇੱਕ ਕਾਰਨ ਹੈ ਨਾ ਮੈਮ, ਜਦੋਂ ਅਸੀਂ ਬੱਚੇ ਸੀਗੇ +1 +2 'ਚ ਤਾਂ ਤੁਹਾਨੂੰ ਵੀ ਨਹੀਂ ਪਤਾ ਸੀ ਕਿ ਮੇਰਾ ਕੀ ਬਣਨਾ, ਮੈਨੂੰ ਵੀ ਨਹੀਂ ਪਤਾ ਸੀ ਇਨਫੈਕਟ ਕਿ ਮੈਂ ਕੀ ਬਣਨਾ। ਉਹਨਾਂ ਟਾਈਮ ਦੇ ਵਿੱਚ ਉਹੀ ਗੱਲਾਂ ਯਾਦ ਰਹਿ ਜਾਂਦੀਆਂ ਜਦੋਂ ਤੁਹਾਨੂੰ ਕਿਤੋਂ ਹੌਸਲਾ ਮਿਲਿਆ ਹੁੰਦਾ। ਗਾਲਾਂ ਤਾਂ ਸਵੇਰੇ ਸ਼ਾਮ ਪੈਂਦੀਆਂ ਸੀ, ਹਾਂਜੀ ਕੁਛ ਨਹੀਂ ਕਰਨਾ, ਕੰਮ ਕਰ ਲਓ। ਮੈਂ ਵੀ ਤੁਹਾਨੂੰ ਪੁੱਛਣਾ ਚਾਹੁੰਦਾ ਮੈਮ ਕਿ ਬੱਚੇ ਚੂਜ਼ ਕਿਵੇਂ ਕਰਨ ਆਪਣਾ ਕਰੀਅਰ, ਕਿ ਉਹ ਕਿਹੜੀ ਲਾਈਨ 'ਚ ਜਾਣ। ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਕਿ ਉਹਨਾਂ ਨੂੰ ਪਰੇਸ਼ਾਨੀ ਹੁੰਦੀ ਆ +1 +2 'ਚ ਕਿ ਹੁਣ ਸਟਰੀਮ ਕਿਹੜੀ ਲਈਏ। 10th ਤੋਂ ਹੀ ਵੈਸੇ ਸ਼ੁਰੂ ਹੋ ਜਾਂਦਾ ਕਿ ਮੈਮ ਹੁਣ ਮੈਂ ਕਿਹੜੀ ਸਟਰੀਮ ਲਵਾਂ, ਮੈਡੀਕਲ ਨੋਨ ਮੈਡੀਕਲ ਵਾਲੇ ਤਾਂ ਸੀਗੇ ਨਹੀਂ, ਅਸੀਂ ਤਾਂ ਆਰਟਸ ਵਾਲੇ ਸੀਗੇ, ਪਰ ਫਿਰ ਵੀ ਕਾਮਰਸ ਲੈ ਲਈ। ਉਹਦੇ 'ਚ ਬੱਚੇ ਕਨਫਿਊਜ਼ਨ 'ਚ ਕਿਵੇਂ ਬਾਹਰ ਆਉਣ? ਕਿਹੜੀ ਸਟਰੀਮ ਲੈਣੀ ਹੈ, ਦੇਖੋ ਤੁਸੀਂ, ਤੁਹਾਡੀ ਪਹਿਲਾਂ ਤਾਂ ਕਿੰਨੀ ਕੁ ਪੜ੍ਹਨ ਦੀ ਕਪੈਸਿਟੀ ਹੈ, ਇਹ ਵੀ ਬੜੀ ਇੰਪੋਰਟੈਂਟ ਹੈ। ਤੁਹਾਡੀ ਪੜ੍ਹਨ ਦੀ ਕਪੈਸਿਟੀ ਬਹੁਤ ਜ਼ਿਆਦਾ ਹੈ ਤਾਂ ਤੁਸੀਂ ਸਾਇੰਸ, ਨੋਨ ਮੈਡੀਕਲ ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ ਤੁਸੀਂ ਲੈ ਲਓ। ਬੱਚੇ ਅਕਸਰ ਇਹ ਸੋਚ ਕੇ ਲੈ ਲੈਂਦੇ ਮੇਰੇ ਫਰੈਂਡਸ ਨੇ ਇਹ ਲੈ ਲਿਆ ਫਿਰ ਮੈਂ ਇਹ ਵਾਲਾ ਸਬਜੈਕਟ ਆਪਟ ਕਰ ਲਾਂ। ਬਟ ਸਭ ਤੋਂ ਪਹਿਲਾਂ ਇੰਪੋਰਟੈਂਟ ਹੈ 10th ਜਦੋਂ ਬੱਚਾ ਕਰ ਰਿਹਾ ਉਹਦਾ ਮਾਈਂਡ ਮੇਕਅਪ ਹੋਣਾ ਚਾਹੀਦਾ। ਪੇਰੈਂਟਸ ਨੂੰ ਵੀ ਹੈਲਪ ਕਰਨੀ ਚਾਹੀਦੀ ਹੈ, ਸਕੂਲ ਨੂੰ ਵੀ ਓਰੀਐਂਟੇਸ਼ਨ ਪ੍ਰੋਗਰਾਮ ਲਗਾਉਣੇ ਚਾਹੀਦੇ ਆ, ਉਹਨੂੰ ਐਕਸਪੋਜ਼ਰ ਮਿਲੇ ਪੋਜ਼ੀਟਿਵਿਟੀ ਲਈ। ਇਹੀ ਮੈਂ ਕਹਿ ਰਹੀ ਹਾਂ ਕਿ ਜਿਸ ਤਰ੍ਹਾਂ ਇੰਟਰਨੈਟ 'ਤੇ ਬਹੁਤ ਕੁਛ ਅਵੇਲੇਬਲ ਹੈ, ਬੱਚਿਆਂ ਨੂੰ ਗਾਈਡੈਂਸ ਪ੍ਰੋਵਾਈਡ ਕਰੋ ਕਿ ਉਹਨਾਂ ਨੇ ਉਹਦੇ ਵਿੱਚੋਂ ਕੀ ਪੋਜ਼ੀਟਿਵ ਕੰਜ਼ਿਊਮ ਕੀ ਕਰਨਾ। ਉਹੀ ਤੁਹਾਡੀ ਵਾਲੀ ਗੱਲ ਮੈਮ, ਫਿਜ਼ੀਕਲ ਹੈਲਥ ਲਈ ਜਿਵੇਂ ਤੁਸੀਂ ਡਾਈਟ ਦਾ ਧਿਆਨ ਰੱਖਦੇ ਹੋ ਤਾਂ ਆਪਣੀ ਮੈਂਟਲ ਹੈਲਥ ਲਈ ਵੀ ਇੱਕ ਕੰਜ਼ੰਪਸ਼ਨ ਹੈ, ਭਾਵੇਂ ਇੰਟਰਵਿਊਜ਼ ਨੇ, ਪੋਡਕਾਸਟਿੰਗ ਹੈ, ਉਹ ਤੁਹਾਡੀ ਮਾਈਂਡ ਦੇ ਲਈ ਇੱਕ ਤਰ੍ਹਾਂ ਫੂਡ ਦੀ ਤਰ੍ਹਾਂ ਐਕਟ ਕਰਦੀ ਹੈ। ਤਾਂ ਤੁਸੀਂ ਬੱਚਿਆਂ ਨੇ ਕੀ ਕਰਨਾ ਆਪਣੇ ਕਰੀਅਰ ਦੇ ਲਈ, ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਣੀ ਕੈਪੇਬਿਲਿਟੀ ਨੂੰ ਦੂਸਰੇ ਦੇ ਨਾਲ ਕੰਪੇਅਰ ਨਾ ਕਰੋ। ਮੇਰੇ ਫਰੈਂਡ ਨੇ ਮੈਡੀਕਲ ਰੱਖ ਲਿਆ, ਸੋਸ਼ਲ ਪ੍ਰੈਸ਼ਰ ਹੈ, ਮੇਰੇ ਫਾਦਰ ਡਾਕਟਰ ਹੈ ਤਾਂ ਮੇਰਾ ਬੱਚਾ ਵੀ ਡਾਕਟਰ ਬਣੇਗਾ, ਇਹ ਥਾਟ ਪ੍ਰੋਸੈਸ ਰੋਂਗ ਹੈ। ਬੱਚੇ ਦਾ ਇੰਟਰਸਟ ਕੀ ਹੈ, ਫਿਰ ਤੁਹਾਡੇ ਫਾਈਨੈਂਸ਼ੀਅਲ ਰਿਸੋਰਸਿਸ ਕਿੰਨੇ ਆ, ਇਹ ਵੀ ਮੈਟਰ ਕਰਦੇ ਆ। ਕਿਉਂਕਿ ਜਦੋਂ ਤੁਹਾਡੇ ਫਾਈਨੈਂਸ਼ੀਅਲ ਰਿਸੋਰਸਿਸ ਨਹੀਂ ਹੈ ਉਨੇ, ਜਿਸ ਤਰ੍ਹਾਂ ਅੱਜ ਕੱਲ੍ਹ ਡਾਕਟਰ ਬਣਨ ਦੇ ਲਈ ਕਰੋੜਾਂ ਰੁਪਇਆ ਚਾਹੀਦਾ, ਹੁਣ ਪੇਰੈਂਟਸ ਕੋਲ ਨਹੀਂ ਹੈ, ਅਗਰ ਤੁਹਾਨੂੰ ਕੋਈ ਇੱਦਾਂ ਦੀ ਲਾਈਨ, ਮੈਂ ਸਾਇੰਸ ਦੇ ਵਿੱਚ ਇਹ ਨਹੀਂ ਹੈ ਕਿ ਡਾਕਟਰ ਹੀ ਬਣਨਾ, ਬਹੁਤ ਸਾਰੀਆਂ ਇੱਦਾਂ ਦੀਆਂ ਲਾਈਨਸ ਆ ਜਿਹੜੀਆਂ ਕਰੋੜਾਂ ਰੁਪਏ ਖਰਚ ਕੀਤੇ ਬਿਨਾਂ ਵੀ ਤੁਸੀਂ ਅੱਗੇ ਵੱਧ ਸਕਦੇ ਹੋ। ਡਿਪੈਂਡ ਕਰਦਾ ਹੈ ਕਿ ਤੁਸੀਂ ਕਿਹੜੀ ਲਾਈਨ ਸਿਲੈਕਟ ਕੀਤੀ ਹੈ, ਫਿਰ ਉਹਨੂੰ ਹੋਲ ਹਾਰਟਡਲੀ ਉਹਦੇ ਵਿੱਚ ਤੁਹਾਡਾ ਐਫਰਟ ਲਗਾਉਣਾ, ਉਹਦੇ ਵਿੱਚ ਹਾਰਡ ਵਰਕ ਕਰਨਾ, ਉਹ ਬਹੁਤ ਇੰਪੋਰਟੈਂਟ ਹੈ। ਹਾਰਡ ਵਰਕ ਜੋ ਹੈ ਔਰ ਕੰਟੀਨਿਊਟੀ 'ਚ, ਇਹ ਨਹੀਂ ਕਿ ਮੈਂ 1 ਮਹੀਨਾ ਸੋਚਿਆ ਕਿ ਮੈਂ ਇਹ ਵਾਲਾ ਸਬਜੈਕਟ ਸਟੱਡੀ ਕਰਨਾ ਹੈ ਤਾਂ ਮੈਂ 1 ਮਹੀਨਾ ਉਹਨੂੰ ਬਹੁਤ ਅੱਛੀ ਤਰ੍ਹਾਂ ਪੜ੍ਹ ਲਿਆ, ਉਸ ਤੋਂ ਬਾਅਦ ਮੈਂ ਸੋਚਿਆ ਕਿ ਹੁਣ ਤਾਂ ਫੋਰ ਗਰੰਟਡ ਹੈ। ਲਾਈਫ ਦੇ ਵਿੱਚ ਕਿਸੇ ਚੀਜ਼ ਨੂੰ ਫੋਰ ਗਰੰਟਡ ਹੋ ਕੇ ਨਾ ਲੈ ਕੇ ਚੱਲੋ। ਜਿਸ ਤਰ੍ਹਾਂ ਸਾਡੇ ਕੋਲ +2 'ਚ ਬੱਚੇ ਆਉਂਦੇ, 1 ਸਾਲ ਆਉਂਦੇ, ਅਸੀਂ ਇੱਦਾਂ ਸੋਚੀਏ ਕਿ ਫੋਰ ਗਰੰਟਡ ਲੈ ਲਿਆ, ਪਿਛਲੀ ਵਾਰ ਤਾਂ ਮੇਰਾ ਰਿਜ਼ਲਟ ਬਹੁਤ ਵਧੀਆ ਸੀ, ਇਸ ਵਾਰ ਵੀ ਬਹੁਤ ਵਧੀਆ ਆਏਗਾ। ਹਮੇਸ਼ਾ ਹੀ ਜ਼ੀਰੋ ਤੋਂ ਸਟਾਰਟ ਕਰਨਾ ਪੈਂਦਾ, ਹਮੇਸ਼ਾ ਹੀ ਸਕਰੈਚ ਤੋਂ। ਜਿੰਨੇ ਬੱਚੇ ਆਏ ਇੱਦਾਂ ਲੱਗਦਾ ਇਹਨਾਂ ਦਾ ਫਿਊਚਰ ਹੈ ਜੀ, ਉੱਤੇ ਹਾਰਡ ਵਰਕ ਕਰਦੇ ਹਾਂ ਅਸੀਂ ਕਿ ਅਸੀਂ ਆਪਣੀ ਬੈਸਟ ਦਿੰਦੇ ਹਾਂ, ਚਾਹੇ ਉਹ ਪੋਜ਼ੀਟਿਵ ਗੱਲਾਂ ਕਰਕੇ ਦਈਏ, ਚਾਹੇ ਉਹਨਾਂ ਨੂੰ ਬਹੁਤ ਅੱਛਾ ਕੰਟੈਂਟ ਸਮਝਾਉਣਾ, ਸਾਰੀਆਂ ਗੱਲਾਂ ਪੋਜ਼ੀਟਿਵਿਟੀ ਲਈ ਕਰਦੀਆਂ। ਤਾਂ ਕਰੀਅਰ ਜੋ ਹੈ ਉਹ ਬੜਾ ਇੰਪੋਰਟੈਂਟ ਫੇਜ਼ ਹੈ। ਜੋ ਵੀ ਤੁਸੀਂ ਚੂਜ਼ ਕੀਤਾ ਉਹਦੇ ਲਈ ਤੁਹਾਡਾ ਹਾਰਡ ਵਰਕ ਕਿੰਨਾ ਹੈ, ਫਿਰ ਤੁਸੀਂ ਸਾਰਾ ਸਟੱਡੀ ਕਰੋ ਕਿ ਇਹ ਇੰਨੀਆਂ ਆਪਸ਼ਨਸ ਅਵੇਲੇਬਲ ਹੈ ਮਾਰਕੀਟ ਦੇ ਵਿੱਚ ਜਾਂ ਮੈਨੂੰ ਅਵੇਲੇਬਲ ਹੈ, ਤਾਂ ਮੈਂ ਉਹਦੇ ਵਿੱਚੋਂ ਕਿਹੜੀ ਆਪਸ਼ਨ ਮੇਰੇ ਲਈ ਸੂਟੇਬਲ ਹੈ, ਜੋ ਮੇਰੇ ਇੰਟਰਸਟ ਦੀ ਹੈ। ਕਈ ਵਾਰੀ ਬੱਚਾ ਕਹਿੰਦਾ ਕਿ ਮੇਰੇ ਇੰਟਰਸਟ ਦੀ ਆਹ ਚੀਜ਼ ਹੈ, ਪੇਰੈਂਟਸ ਉਹਨੂੰ ਐਗਰੀ ਨਹੀਂ ਕਰਦੇ, ਫਿਰ ਪੇਰੈਂਟਸ ਦਾ ਬੱਚੇ ਦੇ ਨਾਲ ਐਗਰੀ ਕਰਨਾ ਬਹੁਤ ਜ਼ਰੂਰੀ ਹੈ। ਹਰ ਬੱਚਾ, ਮੈਂ ਤੁਹਾਨੂੰ ਦੱਸਿਆ, ਉਹ ਸਕਸੈਸਫੁਲ ਹੈ ਜੋ ਹਾਰਡ ਵਰਕਿੰਗ ਹੈ, ਜੋ ਆਪਣੇ ਲਈ ਐਫਰਟ ਕਰਨ ਦੇ ਲਈ ਰੈਡੀ ਹੈ। ਮੈਨੂੰ ਯਾਦ ਹੈ ਇੱਕ ਮਦਰ ਆਏ ਇੱਕ ਵਾਰੀ PTM ਦੇ ਵਿੱਚ ਮੇਰੇ ਕੋਲ, ਮੈਂ ਬੱਚੇ ਦੀ ਫਾਈਲ ਚੈੱਕ ਕਰ ਰਹੀ ਸੀ, ਮੈਂ ਉਹਨਾਂ ਨੂੰ ਫਾਈਲ ਚੈੱਕ ਕਰਦੇ ਕਰਦੇ ਕਿਹਾ, ਮੈਂ ਕਿਹਾ ਪ੍ਰਿੰਸੀਪਲ ਮੈਡਮ ਨੇ ਤੁਹਾਨੂੰ ਬੁਲਾਇਆ ਹੋਇਆ। ਮਦਰ ਉਸੇ ਟਾਈਮ ਉੱਠ ਗਏ, ਕਹਿੰਦੇ ਮੈਮ ਤੁਹਾਨੂੰ 5 ਮਿੰਟ ਲੱਗਣਗੇ ਫਾਈਲ ਚੈੱਕ ਕਰਨ ਨੂੰ। ਮੈਂ ਕਿਹਾ ਹਾਂਜੀ ਲੱਗ ਜਾਣਗੇ, 5 ਮਿੰਟ ਤਾਂ ਲੱਗਣਗੇ। ਉਹ ਉੱਠੇ, ਕਹਿੰਦੇ ਮੈਮ ਜਿੰਨੀ ਦੇਰ 'ਚ ਤੁਸੀਂ ਫਾਈਲ ਚੈੱਕ ਕਰ ਰਹੇ ਹੋ ਨਾ, ਮੈਂ ਪ੍ਰਿੰਸੀਪਲ ਮੈਡਮ ਨੂੰ ਮਿਲ ਕੇ ਆਈ, ਇਹਨਾਂ ਦਾ ਟਾਈਮ ਨਾ ਵੇਸਟ ਹੋਏ। ਜਿਸ ਤਰ੍ਹਾਂ ਉਹ ਮਦਰ ਨੇ ਕਿਹਾ ਕਿ ਮੈਂ ਕਿਹਾ ਇਹ 5 ਮਿੰਟ ਆਪਣੇ ਬੱਚੇ ਦੇ ਬਚਾਉਣ ਦੀ ਗੱਲ ਕਰ ਰਹੇ ਆ, ਇਹਦਾ ਮਤਲਬ ਬੱਚੇ ਦਾ ਕਰੀਅਰ ਤਾਂ ਕਿਹੜੀ ਵੀ ਲਾਈਨ ਦਾ ਹੈ, ਬਟ ਮਦਰ ਨੇ ਉਹਨੂੰ ਦੇਖੋ ਕਿੰਨੀ ਵੱਡੀ ਗੱਲ ਸਿਖਾਤੀ ਕਿ 5 ਮਿੰਟ ਵੀ ਬਹੁਤ ਵੈਲਿਊਏਬਲ ਆ, ਆਪਾਂ ਕਿਸੇ ਦਾ ਟਾਈਮ ਨਹੀਂ ਵੇਸਟ ਕਰ ਸਕਦੇ। ਤਾਂ ਮਦਰ ਉੱਠੀ ਔਰ 5 ਮਿੰਟ 'ਚ ਉਹ ਆਪਣਾ ਕੰਮ ਕਰਕੇ ਸ਼ੀ ਕੇਮ ਬੈਕ, ਕਹਿੰਦੀ ਇਹਨਾਂ ਦਾ 5 ਮਿੰਟ ਨਾ ਵੇਸਟ ਹੋਣਾ। ਉਹ ਬੱਚੇ ਹੁਣ CA ਕਰ ਗਏ ਆ, ਤਾਂ ਬਹੁਤ ਹੀ ਲਾਈਫ ਦੇ ਵਿੱਚ ਸੈਟਲਡ ਹੈ।
ਹੋਰ ਵੀ ਬਹੁਤ ਸਾਰੇ ਬੱਚੇ ਆ। ਮਿਲਦੇ ਨੇ ਮੈਮ ਤੁਹਾਨੂੰ 2003 ਤੋਂ ਸ਼ੁਰੂ ਹੋ ਕੇ ਹੁਣ 2024 ਆ ਗਿਆ। ਬੱਚੇ ਫੋਰਨ ਬਹੁਤ ਚਲੇ ਗਏ ਆ। ਕਿੰਨੇ ਪਰਸੈਂਟ ਚਲੇ ਗਏ ਫੋਰਨ? ਔਨ ਐਨ ਐਵਰੇਜ ਦੇਖੋ, ਜਿਹੜੇ ਚੰਗੇ ਬੱਚੇ ਆ ਨਾ ਉਹ ਜ਼ਿਆਦਾ ਚਲੇ ਗਏ ਆ। 70 to 80% ਬੱਚੇ। ਤੁਹਾਡੇ ਲਈ ਚੰਗਿਆਂ ਦੀ ਤੇ ਮਾੜਿਆਂ ਦੀ ਡੈਫੀਨੇਸ਼ਨ ਕੀ ਹੈ ਮੈਮ? ਤੁਹਾਡੀ ਨਜ਼ਰ 'ਚ, ਇੱਕ ਟੀਚਰ ਦੀ ਨਜ਼ਰ 'ਚ ਚੰਗੇ ਬੱਚੇ ਕਿਹੜੇ ਹੁੰਦੇ ਆ? ਜ਼ਿਆਦਾ ਪੜ੍ਹਨ ਵਾਲੇ? ਸਾਰੇ ਬੱਚੇ ਚੰਗੇ ਆ। ਬਸ ਕੋਈ ਕਹਿ ਲਓ ਜਿੰਨੇ ਜੇ 100 ਆ ਨਾ, 100 ਚੋਂ 5 ਇੱਦਾਂ ਦੇ ਹੁੰਦੇ ਆ ਜਿਹੜੇ ਕਿਸੇ ਦੀ ਵੀ ਨਹੀਂ ਸੁਣਦੇ। ਫਿਰ ਉਹਨਾਂ ਦਾ ਨੁਕਸਾਨ ਆਪਣਾ ਹੀ। ਮੈਨੂੰ ਤੁਹਾਡੀ ਇੱਕ ਲਾਈਨ ਯਾਦ ਆ ਮੈਮ, ਮੈਂ ਆਪਣੇ ਹੁਣ ਛੋਟੇ ਭੈਣ ਭਰਾਵਾਂ ਨੂੰ ਉਹੀ ਐਗਰੈਸ਼ਨ 'ਚ ਤੇ ਉਹੀ ਤੁਹਾਡੀ ਪੈਟ ਲਾਈਨ ਸ਼ਾਇਦ ਤੁਸੀਂ ਅੱਜ ਵੀ ਬੱਚਿਆਂ ਨੂੰ ਕਹਿੰਦੇ ਹੋਵੋਗੇ ਕਿ ਐਟ ਲਾਸਟ ਯੂ ਵਿਲ ਬੀ ਦ ਸਫਰਰ। ਯੈਸ, ਇਹ ਮੈਨੂੰ ਅੱਜ ਵੀ ਉਹ 10 ਸਾਲ ਪੁਰਾਣੀ ਗੱਲ ਯਾਦ ਹੈ। ਬਿਲਕੁਲ, ਉਦੋਂ ਨਹੀਂ ਸਮਝ ਆਉਂਦੀ ਸੀ। ਬਿਲਕੁਲ, ਮੈਂ ਇਹ ਗੱਲ ਜ਼ਰੂਰ ਕਹਿੰਦੀ ਹਾਂ ਬੱਚਿਆਂ ਨੂੰ, ਅਲਟੀਮੇਟਲੀ ਯੂ ਵਿਲ ਬੀ ਦ ਲੂਜ਼ਰ, ਯੂ ਵਿਲ ਗੇਨ ਬਾਈ ਦ ਐਂਡ ਆਫ ਦ ਡੇ। ਯੂ ਹੈਵ ਟੂ ਰਿਅਲਾਈਜ਼ ਟੀਚਰ ਦੇ ਕੋਲ 40 ਮਿੰਟਸ ਹੈ, ਉਹ 40 ਮਿੰਟਸ ਦਾ ਤੁਸੀਂ ਕੀ ਯੂਟੀਲਾਈਜ਼ ਕੀਤਾ। ਮੈਂ ਆਪਣੀ ਦਿਹਾੜੀ 'ਚ ਘੱਟੋ ਘੱਟ ਆਪਣੇ ਘਰ 'ਚ ਆਪਣੇ ਨਾਲਦਿਆਂ ਨੂੰ ਜਿੱਥੇ ਵੀ ਮੈਨੂੰ ਮੌਕਾ ਮਿਲਦਾ, ਕਿਉਂਕਿ ਹੁਣ ਬੱਚੇ ਮੇਰੇ ਕੋਲ ਵੀ ਆਉਂਦੇ ਨੇ ਕਿ ਅਸੀਂ ਸੁਸਾਈਡ ਕਰਨ ਚੱਲੇ ਹਾਂ ਜੀ, ਸਾਡਾ ਨੁਕਸਾਨ ਹੋ ਗਿਆ ਹੋ ਗਿਆ, ਤਾਂ ਮੈਂ ਉਹਨਾਂ ਨੂੰ ਇਹੀ ਗੱਲ ਕਹਿਣਾ ਕਿ ਇਸ ਦੁਨੀਆ 'ਚ ਤੁਹਾਡੇ ਮਰਨ ਨਾਲ ਕਿਸੇ ਨੂੰ ਫਰਕ ਨਹੀਂ ਪੈਣਾ। ਬਿਲਕੁਲ, ਸਿਰਫ ਫਰਕ ਪੈਣਾ ਤੁਹਾਨੂੰ ਤੇ ਤੁਹਾਡੀ ਮਾਂ ਬਾਪ ਨੂੰ, ਜਿਨ੍ਹਾਂ ਦੀ ਜ਼ਿੰਦਗੀ ਖਤਮ ਹੋ ਜਾਣੀ। ਤਾਂ ਮੈਂ ਇਹ ਗੱਲ ਤੁਹਾਡੇ ਤੋਂ ਜਦੋਂ ਸਿੱਖਦਾ ਸੀ ਉਦੋਂ ਮੈਂ ਫੀਲ ਨਹੀਂ ਕਰ ਪਾਉਂਦਾ ਸੀਗਾ ਉਹ ਐਗਰੈਸ਼ਨ, ਉਹ ਸਮਝਾਉਣ ਦਾ ਤਰੀਕਾ। ਅਸੀਂ ਸੋਚਣਾ ਕਿ ਮੈਡਮ ਇਹਨਾਂ ਕਲਪ ਕਿਉਂ ਰਹੇ ਨੇ। ਅੱਜ ਜਦੋਂ ਹੁਣ ਉਹ ਸਟੇਜ 'ਤੇ ਆਏ, ਜਦੋਂ ਸਾਡੇ ਕੋਲ ਕੋਈ ਬੱਚਾ ਆਉਂਦਾ ਅਤੇ ਸਾਨੂੰ ਲੱਗਦਾ ਕਿ ਨਹੀਂ ਯਾਰ, ਇਹ ਭਾਵੇਂ ਮੈਨੂੰ ਨਹੀਂ ਵੀ ਜਾਣਦਾ ਮੈਮ, ਜਾਂ ਮੈਨੂੰ ਇਹਦਾ ਨਾਮ ਨਹੀਂ ਵੀ ਪਤਾ, ਪਰ ਇਹ ਵਿਚਾਰਾ ਕੋਈ ਗਲਤ ਕਦਮ ਨਾ ਚੱਕ ਲਵੇ, ਕਾਮਯਾਬ ਹੋ ਜਾਵੇ। ਇਹਦੇ ਵਿੱਚ ਪੇਰੈਂਟਸ ਦਾ ਬਹੁਤ ਇੰਪੋਰਟੈਂਟ ਰੋਲ ਹੈ, ਮਦਰ ਦਾ ਵੀ, ਫਾਦਰ ਦਾ ਵੀ। ਬੱਚਿਆਂ ਨੂੰ ਮੋਰਲੀ ਸਟਰੋਂਗ ਕਰਨਾ ਬਹੁਤ ਜ਼ਰੂਰੀ ਹੈ। ਬੱਚਾ ਤੁਹਾਡਾ ਮੇਬੀ 50% ਵਾਲਾ ਹੈ, 60% ਵਾਲਾ ਹੈ, ਬਟ ਉਹ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੈ। ਪੇਰੈਂਟਸ ਨੂੰ ਇਹ ਵੀ ਗੱਲ ਪਤਾ ਹੁੰਦੀ ਹੈ। ਇਨ ਸਪਾਈਟ ਆਫ ਦੈਟ ਫਿਰ ਵੀ ਉਹ ਬੱਚਿਆਂ 'ਤੇ ਪ੍ਰੈਸ਼ਰ ਪਾਉਂਦੇ ਕਿ ਤੂੰ ਇੰਨਾ ਪੜ੍ਹਨਾ ਹੈ, ਤੈਨੂੰ ਮੇਰੇ ਸੁਸਾਇਟੀ ਦੇ ਵਿੱਚ ਕੀ ਹੋਏਗਾ, ਮੇਰੀ ਇੱਜ਼ਤ ਖਰਾਬ ਹੋ ਜਾਏਗੀ, ਤੂੰ ਐਟਲੀਸਟ ਇੰਨੇ ਪਰਸੈਂਟੇਜ ਤੇਰੀ ਆਉਣੀ ਚਾਹੀਦੀ ਹੈ। ਮਾਰਕਸ ਵੀ ਇੱਕ ਬਹੁਤ ਵੱਡਾ ਕ੍ਰਾਈਟੀਰੀਆ ਆਪਣੇ ਸੁਸਾਇਟੀ ਨੇ ਫਿਕਸ ਕੀਤਾ ਹੋਇਆ ਕਿ ਪੀਪਲ ਸਟਾਰਟ ਥਿੰਕਿੰਗ ਜਿਹਦੇ ਮਾਰਕਸ ਬਹੁਤ ਅੱਛੇ ਆ ਗਏ ਉਹ ਬਹੁਤ ਇੰਟੈਲੀਜੈਂਟ ਹੈ। ਇੱਦਾਂ ਦੀ ਕੋਈ ਗੱਲ ਨਹੀਂ ਹੈ। ਤੁਹਾਨੂੰ ਲਾਈਫ ਦੇ ਵਿੱਚ ਕਦੋਂ ਤੁਸੀਂ ਫੀਲ ਕੀਤਾ ਕਿ ਮੈਂ ਬਹੁਤ ਅੱਛਾ ਕੰਮ ਕਰਨਾ, ਉਹ ਕੋਈ ਵੀ ਹੋ ਸਕਦਾ। ਉਹ ਆਪਣਾ ਤੁਹਾਡਾ ਕੰਮ ਬਿਜ਼ਨਸ ਵੀ ਹੋ ਸਕਦਾ ਆ, ਉਹ ਤੁਹਾਡਾ ਆਪਣਾ ਸਟੱਡੀ ਨੂੰ ਲੈ ਕੇ ਵੀ ਹੋ ਸਕਦਾ। ਮੀਨਸ ਤੁਹਾਡੀ ਕੀ ਥੋਟ ਪ੍ਰੋਸੈਸ ਚੇਂਜ ਹੋਈ, ਤੁਹਾਡੀ ਥੋਟ ਪ੍ਰੋਸੈਸ ਆਪਣੀ ਚੇਂਜ ਹੋਣ ਦਾ ਬਹੁਤ ਇੰਪੋਰਟੈਂਟ ਰੋਲ ਹੈ। ਜ਼ਰੂਰੀ ਨਹੀਂ ਹੈ ਕਿ ਮੈਨੂੰ ਕੋਈ ਆ ਕੇ ਸਮਝਾਏਗਾ ਮੈਂ ਤਾਂ ਹੀ ਸਮਝਾਂ। ਬੱਚਿਆਂ ਨੂੰ ਜ਼ਰੂਰ ਥੋੜ੍ਹੀ ਗੱਲ ਸਮਝਾਈ ਜਾਓ, ਇੱਕ ਨਾ ਇੱਕ ਦਿਨ ਉਹਨਾਂ ਨੂੰ ਇਹ ਗੱਲ ਸਮਝ ਆ ਜਾਂਦੀ ਹੈ। ਐਜੂਕੇਸ਼ਨ ਸਿਸਟਮ ਚੇਂਜ ਹੋਣਾ ਚਾਹੀਦਾ ਮੈਮ ਸਾਡਾ। ਤੁਸੀਂ ਇੰਨੇ ਸਾਲਾਂ ਤੋਂ ਐਜੂਕੇਸ਼ਨ ਸਿਸਟਮ ਦੇ ਵਿੱਚ ਹੋ, ਜਿੱਦਾਂ ਅੱਜ ਕੱਲ੍ਹ ਕਈ ਵਾਰ ਗੱਲਾਂ ਵੀ ਚੱਲਦੀਆਂ ਕਿ ਜੋ ਅਸੀਂ ਪੜ੍ਹਦੇ ਆਏ ਹਾਂ ਕਾਸ ਥੀਟਾ, ਸਾਈਨ ਥੀਟਾ, ਉਹ ਸਾਡੇ ਅੱਜ ਕੰਮ ਨਹੀਂ ਆ ਰਿਹਾ। ਅਤੇ ਸ਼ਾਇਦ ਉਹਨਾਂ ਟਾਈਮਾਂ ਦੇ ਵਿੱਚ ਜੇ ਸਾਨੂੰ ਮੋਰਲ ਵੈਲਿਊਜ਼ ਹੀ ਸਿਖਾ ਦਿੰਦੇ ਕਿ ਕਿਵੇਂ ਉੱਠਣਾ, ਕਿਵੇਂ ਬੈਠਣਾ, ਕਿਵੇਂ ਮਿਲਣਾ, ਕਿਵੇਂ ਬੋਲਣਾ, ਕਿਵੇਂ ਕਰੀਅਰ ਚੂਜ਼ ਕਰਨਾ, ਕਿਵੇਂ ਬੱਚੇ ਕੋਈ ਮਾੜਾ ਟਾਈਮ ਆ ਜਾਵੇ ਉਹਨੂੰ ਕਿਵੇਂ ਫੇਸ ਕਰਨਾ, ਫੈਮਿਲੀ ਪ੍ਰੋਬਲਮ 'ਤੇ ਕਿਵੇਂ ਕਰਨਾ, ਪਰ ਉਹ ਚੀਜ਼ਾਂ ਸਾਰੀਆਂ ਅਸੀਂ ਮਿਸ ਕੀਤੀਆਂ। ਅੱਜ ਵਾਲੀ ਜਨਰੇਸ਼ਨ ਨੂੰ ਕੋਈ ਫਾਇਦਾ ਹੋ ਰਿਹਾ ਉੱਥੇ ਕੁਛ ਹੁੰਦਾ ਇੱਦਾਂ ਦਾ ਸਕੂਲਾਂ 'ਚ ਹੁਣ ਕਿ ਨਹੀਂ? ਸਕੂਲਾਂ ਦੇ ਵਿੱਚ ਹੁਣ CBSE ਥੋੜ੍ਹੀ ਬਹੁਤੀ ਚੇਂਜ ਤਾਂ ਲਿਆ ਰਹੀ ਹੈ ਇਸ ਕੰਟੈਕਸਟ ਦੇ ਵਿੱਚ ਵੀ, ਬਟ ਜੇ ਤੁਸੀਂ ਕਹੋ ਬਹੁਤ ਜ਼ਿਆਦਾ ਚੇਂਜ ਆ ਗਈ ਹੈ, ਉਹ ਨਹੀਂ ਹੈ। ਹੋਣਾ ਚਾਹੀਦਾ ਹੈ। ਜਿਹੜੀਆਂ ਤੁਸੀਂ ਹੁਣ ਜਿੰਨੀਆਂ ਵੀ ਗੱਲਾਂ ਕਹੀਆਂ, ਬੱਚਿਆਂ ਨੂੰ ਸਹੀ ਗਲਤ ਦੀ ਪਹਿਚਾਣ, ਮੈਨਰਸ, ਐਟੀਕੇਟਸ, ਹਾਊ ਟੂ ਟਾਕ, ਹਾਊ ਟੂ ਡੀਲ, ਸੋਸ਼ਲੀ ਉਹਨਾਂ ਦੀਆਂ ਸਕਿੱਲਸ ਡਿਵੈਲਪ ਕਰਨੀਆਂ। ਕੌਨਫੀਡੈਂਸ ਨਹੀਂ ਹੈ ਬੱਚਿਆਂ 'ਚ। ਕੌਨਫੀਡੈਂਸ ਨਹੀਂ ਹੈ ਬੱਚਿਆਂ 'ਚ। ਛੋਟੀ ਪ੍ਰੋਬਲਮ 'ਤੇ ਮੈਮ ਸੁਸਾਈਡ ਕਰਨ ਵੱਲ ਜਾਂਦੇ ਨੇ। ਅਸੀਂ ਕਿੰਨੀਆਂ ਖਬਰਾਂ ਰੋਜ਼ ਸੁਣਦੇ ਹਾਂ ਕਿ ਆਹ ਇੰਸੀਡੈਂਟ ਹੋ ਗਿਆ। ਇੱਕ ਕੁੜੀ ਮੈਂ ਸੁਣੀ ਹੈ ਮੈਮ 90% ਤੋਂ ਅਬਵ ਆ ਗਏ ਅਤੇ 1-ਅੱਧਾ% ਘੱਟ ਆ ਗਿਆ, ਉਹਦੇ ਚੱਕਰ 'ਚ ਸੁਸਾਈਡ ਹੋ ਗਿਆ। ਲਵ ਸਟੋਰੀ ਬੜੀ ਛੋਟੀ ਉਮਰ 'ਚ ਆ ਜਾਂਦੀ ਹੈ। ਸਾਡੇ ਟਾਈਮ 'ਚ ਤਾਂ ਚਲੋ ਸੀਗੀ, ਹੁਣ ਅੱਜ ਕੱਲ੍ਹ ਵਧੀਆ ਕਿ ਘਟੀ ਹੈ? ਬਸ ਇਹ ਸਾਰਾ ਕੁਛ ਤਾਂ ਜਿੱਦਾਂ ਪਹਿਲਾਂ ਚੱਲਦਾ ਆ ਰਿਹਾ ਸੀਗਾ ਉਹ ਇੱਦਾਂ ਹੀ ਚੱਲਦਾ ਆ ਰਿਹਾ ਹੈ। ਠੀਕ ਹੈ। ਇਹਦੇ 'ਤੇ ਕਿਵੇਂ ਸਮਝਾਉਂਦੇ ਹੋ ਮੈਮ ਬੱਚਿਆਂ ਨੂੰ ਤੁਸੀਂ? ਸਾਨੂੰ ਤਾਂ ਤੁਸੀਂ ਸਮਝਾ ਦਿੰਦੇ ਸੀਗੇ ਕਿ ਨਹੀਂ ਬੱਚੇ, ਉਮਰ ਨਹੀਂ ਹੈ, ਉਮਰ ਤੁਹਾਡੀ ਹਜੇ ਆਉਣੀ ਹੈ, ਕਾਮਯਾਬ ਹੋ ਜਾਓ, ਉਸ ਤੋਂ ਬਾਅਦ ਜੋ ਮਰਜ਼ੀ ਕਰੋ। ਬਿਲਕੁਲ। ਔਰ ਬੱਚੇ ਮਤਲਬ ਤਾਂ ਸਭ ਤੋਂ ਜ਼ਿਆਦਾ ਇਸੇ +1 +2 'ਚ ਇੱਧਰ ਹੀ ਜਾਂਦੇ ਨੇ। ਬਿਲਕੁਲ। ਬੱਚਿਆਂ ਨੂੰ ਸਮਝ ਨਹੀਂ ਹੁੰਦੀ ਅਟਰੈਕਸ਼ਨ ਹੈ ਇਸ ਚੀਜ਼ ਦੀ। ਤਾਂ ਮੈਨੂੰ ਯਾਦ ਹੈ ਇੱਕ ਵਾਰੀ ਕਿਸੇ ਲੜਕੀ ਨੇ ਤੁਹਾਨੂੰ ਕਹਿੰਦੇ ਕਿ ਅਨਮੋਲ ਦੇ ਨਾਲ ਗੱਲ ਕਰਨੀ ਹੈ। ਅਨਮੋਲ ਮੇਰੇ ਕੋਲ ਆ ਗਿਆ ਜੀ, ਤਾਂ ਤੁਸੀਂ ਮੈਨੂੰ ਯਾਦ ਹੈ ਮੇਰੇ ਕੋਲ ਆਏ ਤਾਂ ਕਿਹਾ ਮੈਡਮ ਇੱਦਾਂ ਨਾ ਕਿਸੇ ਦੇ ਨਾਲ ਗੱਲ ਨਹੀਂ ਕਰਨੀ ਚਾਹੀਦੀ, ਕਿਸੇ ਨੂੰ ਹਰਟ ਹੋ ਜਾਏਗਾ, ਆਪਾਂ ਕਿਹੜਾ ਇੰਨਾ ਬਹੁਤ ਲੰਬੇ ਟਾਈਮ ਤੱਕ ਗੱਲ ਕਰਨੀ ਹੈ। ਦੇਖੋ ਇਹ ਬੜੀ ਛੋਟੀ ਜਿਹੀ ਗੱਲ ਸੀਗੀ। ਥੋਟ ਪ੍ਰੋਸੈਸ ਹੈ ਤੁਹਾਡੀ, ਤੁਸੀਂ ਇਸ ਚੱਕਰ 'ਚ ਦੇ ਵਿੱਚ ਪੈ ਗਏ ਤਾਂ ਫਿਰ ਤੁਹਾਡਾ ਕਰੀਅਰ 'ਤੇ ਕੰਸਨਟ੍ਰੇਸ਼ਨ ਨਹੀਂ ਰਹਿੰਦੀ।
ਪਰ ਇਹ ਚੀਜ਼ਾਂ ਕਰੀਅਰ ਨੂੰ ਰੋਕਦੀਆਂ? ਇਹ ਦੋ ਚੀਜ਼ਾਂ ਤੇ ਹਮੇਸ਼ਾ ਲੜਾਈ ਰਹਿੰਦੀ ਹੈ ਮੈਮ। ਜਿੱਦਾਂ ਮੈਂ ਇਹ ਗੱਲ ਤੁਹਾਨੂੰ ਕਹੀ ਸੀ, ਮੈਨੂੰ ਯਾਦ ਹੈ ਲੋਕਾਂ ਨੇ ਸਮਝਣਾ ਕਿ ਪਤਾ ਨਹੀਂ ਕਿੰਨਾ ਕੁ ਬੀਬਾ ਸੀ ਨਾ ਉਦੋਂ, ਪਰ ਮੈਂ ਸੱਚੀ ਹੋਈ ਸੀ। ਮੈਨੂੰ ਉਹ ਸਿਚੁਏਸ਼ਨ ਵੀ ਯਾਦ ਹੈ, ਮੈਨੂੰ ਉਹ ਲੜਕੀ ਵੀ ਯਾਦ ਹੈ, ਸਭ ਕੁਝ ਪਤਾ ਹੈ। ਅਤੇ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਇਹ ਚੀਜ਼ਾਂ ਉਸ ਉਮਰ ਦੇ ਵਿੱਚ ਡਿਸਟਰੈਕਟ ਕਰਦੀਆਂ, ਜਾਂ ਸਾਈਡ ਬਾਏ ਸਾਈਡ ਉਹ ਵੀ ਚੱਲ ਸਕਦੀਆਂ? ਦੇਖੋ ਤੁਸੀਂ ਮੈਂਟਲੀ ਕਿੰਨੇ ਸਟਰੋਂਗ ਹੋ, ਮੈਂਟਲੀ ਕਿੰਨੇ ਸਟਰੋਂਗ ਹੋ। ਹਰ ਇੱਕ ਚੀਜ਼ ਦਾ ਲਾਈਫ ਦੇ ਵਿੱਚ ਟਾਈਮ ਹੈ। ਅਗਰ ਤੁਸੀਂ ਉਸ ਟਾਈਮ ਦੇ ਵਿੱਚ ਆਪਣੀ ਕੰਸਨਟ੍ਰੇਸ਼ਨ ਕਿਸੇ ਇਸ ਪਾਸੇ ਕਰ ਦਿੱਤੀ, ਜੋ ਵੀ ਹੈ, ਤੁਸੀਂ ਲਵ ਸਟੋਰੀ ਦੇ ਵਿੱਚ ਪੈ ਗਏ, ਓਬਵੀਅਸ ਹੈ ਤੁਹਾਡੇ ਕੋਲ ਟਾਈਮ ਤਾਂ ਉਨਾ ਹੀ ਹੈ। ਉਹ ਤੁਹਾਡੀ ਜਿਹੜੀ ਜਿੰਨੀ ਵੀ ਐਨਰਜੀ ਹੈ, ਤੁਹਾਡੀ ਐਨਰਜੀ ਸਾਰੀ ਉਧਰ, ਪੋਜ਼ਿਟਿਵਿਟੀ ਜਿੰਨੀ ਐਨਰਜੀ ਹੈ ਤੁਹਾਡੀ ਉਧਰ ਲੱਗ ਗਈ। ਤੁਹਾਡਾ ਮਾਈਂਡ ਦੀ ਥੋਟ ਪ੍ਰੋਸੈਸ ਤੁਹਾਨੂੰ ਉਹਦੇ ਵਿੱਚੋਂ ਨਿਕਲਣ ਨਹੀਂ ਦੇਗੀ। ਹੁਣ ਜਿਸ ਤਰ੍ਹਾਂ ਸਪੋਜ਼ ਲੋਕ ਅੱਜ ਕੱਲ੍ਹ ਬੜੀਆਂ ਸੀਰੀਜ਼ ਦੇਖਦੇ ਹੈ ਜੀ, ਸੀਰੀਜ਼ ਦੇਖਦੇ ਆ। ਹੁਣ ਦੇਖੋ ਬਹੁਤ ਟਾਈਮ ਕੰਜ਼ਿਊਮਿੰਗ ਹੈ। ਅਗਰ ਉਹ ਤੁਸੀਂ 4-5 ਘੰਟੇ ਬੈਠ ਕੇ ਉਹ ਦੇਖ ਰਹੇ ਹੋ, ਤਾਂ ਮਤਲਬ ਕਿ ਤੁਹਾਡੀ ਲਾਈਫ ਦੇ ਪੂਰੇ ਦਿਨ ਦੇ ਉਹ 4-5 ਘੰਟੇ ਤੁਸੀਂ ਕੋਈ ਥੋਟ ਪ੍ਰੋਸੈਸ ਨਹੀਂ ਰੱਖੀ। ਵਾਹ। ਇੱਦਾਂ ਹੀ ਲਵ ਲਾਈਫ ਹੈ। ਜਦੋਂ ਤੁਸੀਂ ਉਸ ਲਵ ਲਾਈਫ ਦੇ ਵਿੱਚ ਹੋ, ਤੁਸੀਂ ਬਾਕੀ ਕਿਸੇ ਬਾਰੇ ਸੋਚ ਨਹੀਂ ਪਾਉਂਦੇ। ਸਭ ਤੋਂ ਇੰਪੋਰਟੈਂਟ ਜਿਹੜਾ ਕਰੀਅਰ ਹੈ, ਜੇ ਤੁਹਾਡਾ ਕਰੀਅਰ ਬਣ ਗਿਆ ਲਾਈਫ ਦੇ ਵਿੱਚ, ਤੁਸੀਂ ਕੁਝ ਬਹੁਤ ਅੱਛਾ ਕਰ ਗਏ, ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹੁੰਦੀ ਸੀ ਕਿ ਸਾਰੀਆਂ ਚੀਜ਼ਾਂ ਤੁਹਾਨੂੰ ਫੋਲੋ ਕਰਨ। ਬਿਲਕੁਲ, ਸਾਰੀਆਂ ਚੀਜ਼ਾਂ ਫੋਲੋ ਕরেं। ਸਾਰੀਆਂ ਮਟੀਰੀਅਲਿਸਟਿਕ ਚੀਜ਼ਾਂ ਹੈ। ਜਿਹੜੇ ਵੀ ਲੋਕ ਤੁਹਾਡੀ ਲਾਈਫ 'ਚ ਆਉਂਦੇ ਆ, ਉਹ ਵਿਦ ਅ ਪੋਜ਼ੀਟਿਵ ਰੀਜ਼ਨ ਆਉਣ, ਉਹ ਲੌਂਗ ਟਾਈਮ ਤੱਕ ਤੁਹਾਡੇ ਨਾਲ ਜੁੜਨ। ਇੱਦਾਂ ਅੱਜ ਕੱਲ੍ਹ ਬੱਚਿਆਂ ਦਾ ਹੈ ਕਿ ਅੱਜ ਇਹਦੇ ਨਾਲ ਅਫੇਅਰ ਹੈ, ਫਿਰ ਕੱਲ੍ਹ ਦੂਸਰੇ ਦੇ ਨਾਲ ਹੈ। ਉਹ ਇੱਕ ਰੋਂਗ ਜਿਹੀ ਥੋਟ ਪ੍ਰੋਸੈਸ ਬੱਚੇ ਦੀ ਡਿਵੈਲਪ ਹੋ ਜਾਂਦੀ। ਰਿਲੇਸ਼ਨਸ ਨੂੰ ਸ਼ਾਇਦ ਫਿਰ ਫੋਰ ਗਰੰਟਡ ਲੈ ਲੈਂਦਾ। ਬਹੁਤ ਡੀਪ ਗੱਲ ਹੈ ਮੈਮ। ਉਹ ਫਿਰ ਬੱਚਾ ਨਹੀਂ ਲੈ ਪਾਉਂਦਾ। ਉਹ ਕਹਿੰਦਾ ਅੱਛਾ ਇਹ ਅਵੇਲੇਬਲ ਸੀ, ਹੁਣ ਇਹ ਨਹੀਂ ਹੈ ਤਾਂ ਸੈਕਿੰਡ ਅਵੇਲੇਬਲ ਹੈ ਆਪਸ਼ਨ, ਮੇਰੇ ਕੋਲ ਥਰਡ ਅਵੇਲੇਬਲ ਹੈ ਆਪਸ਼ਨ। ਸ਼ਾਇਦ ਰੀਅਲ ਲਾਈਫ 'ਚ ਵੀ ਇੱਦਾਂ ਹੀ ਹੋਏਗਾ। ਪਰ ਇਸੇ ਲਈ ਜਿੱਦਾਂ ਕਹਿ ਲਓ ਡਾਈਵੋਰਸ ਦੇ ਰੇਟ ਬਹੁਤ ਵੱਧ ਰਹੇ ਆ, ਕਿਉਂਕਿ ਮਾਈਂਡ ਸੈੱਟ ਜਿਹੜਾ ਤੁਹਾਡਾ, ਉਹੀ ਐਕਚੁਅਲ 'ਚ ਪਾਵਰ ਹੈ। ਫਿਜ਼ੀਕਲ ਹੈਲਥ ਤੋਂ ਵੀ ਜ਼ਿਆਦਾ ਤੁਹਾਡੀ ਮੈਂਟਲ ਹੈਲਥ ਜੋ ਹੈ, ਉਹ ਬੜਾ ਪੋਜ਼ੀਟਿਵ ਰੋਲ ਪਲੇ ਕਰਦੀ ਹੈ ਤੁਹਾਡੀ ਲਾਈਫ 'ਚ। ਬੱਚਿਆਂ ਨੂੰ ਪੜ੍ਹਾਉਂਦੇ ਮੈਮ ਤੁਸੀਂ ਵੀ ਕਦੀ ਹਰਟ ਹੁੰਦੇ ਹੋ? ਤੁਹਾਨੂੰ ਕਿਹੜੀ ਗੱਲ ਜ਼ਿਆਦਾ ਹਰਟਿੰਗ ਲੱਗਦੀ ਹੈ, ਜਦੋਂ ਲੱਗਦਾ ਕਿ ਹੁਣ ਮੇਰਾ ਵੀ ਦਿਲ ਦੁੱਖ ਗਿਆ? ਦੇਖੋ ਪੜ੍ਹਾਉਂਦੇ ਹੋਏ ਇੱਦਾਂ ਲੱਗਦਾ ਹੁੰਦਾ ਕਿ ਜੇ ਮੈਂ ਬੱਚਿਆਂ ਨੂੰ ਜਦੋਂ ਵੀ ਕਲਾਸ ਲੈਂਦੀ ਹਾਂ, ਸਭ ਤੋਂ ਪਹਿਲਾਂ ਸਟਾਰਟਿੰਗ ਕਰਨੀ ਹੈ, ਤਾਂ ਉਹਨਾਂ ਨੂੰ ਇੱਕ ਗੱਲ ਸਮਝਾ ਦਿੰਦੀ ਹਾਂ ਕਿ ਬੇਟੇ ਆਰਗੂਮੈਂਟ ਨਹੀਂ ਕਰਨਾ। ਇਹ ਮੈਨੂੰ ਯਾਦ ਹੈ ਜੀ, ਆਰਗੂਮੈਂਟ ਨਹੀਂ ਬੋਲਣਾ ਨਹੀਂ ਅੱਗੇ, ਬੋਲਣਾ ਨਹੀਂ ਅੱਗੇ ਬੇਟੇ। ਅੱਛਾ ਆਪਣੀ ਡੀਲਿੰਗ ਤੁਸੀਂ ਇੰਨੀ ਰਿਫਾਈਨਡ ਰੱਖੋ ਕਿ ਤੁਹਾਡੇ ਨਾਲ ਆਰਗੂਮੈਂਟ ਨਾ ਹੋਏ। ਪਰ ਫਿਰ ਵੀ 1-2% ਤੁਹਾਨੂੰ ਮੈਂ ਦੱਸਿਆ ਕਿ ਉਹ ਕਿਸੇ ਦੇ ਵੀ ਕੰਟਰੋਲ 'ਚ ਨਹੀਂ ਹੁੰਦੇ। ਉਹਨਾਂ ਦੀ ਬੋਡੀ ਲੈਂਗੁਏਜ ਬੱਚਿਆਂ ਦੀ, ਕਈ ਵਾਰੀ ਬੱਚੇ ਇੱਦਾਂ ਸਿਰ ਮਾਰਦੇ ਇੱਦਾਂ ਕਰਕੇ ਕਿ ਫਿਰ ਉਹੀ ਮੈਂ ਉਹਨਾਂ ਨੂੰ ਸਮਝਾਉਂਦੀ ਹੁੰਦੀ। ਕਈ ਵਾਰੀ ਆਪਣਾ ਟੌਪਿਕ ਸਮਝਾਉਂਦੇ ਕਹਿਣਾ ਕਿ ਅਗਰ ਆਪਾਂ ਸੌਰੀ ਕਹਿਣੀ ਆ ਤਾਂ ਦੂਸਰੇ ਪਾਸੇ ਮੂੰਹ ਕਰਕੇ ਸੌਰੀ ਕਹਿਤੀ ਤਾਂ ਇਹਦਾ ਕੋਈ ਫਾਇਦਾ ਨਹੀਂ। ਮੰਨੀ ਨਾ ਦਿਲੋਂ। ਹਾਂ, ਦਿਲੋਂ ਨਾ ਮੰਨੀ। ਦੇਖੋ ਮੇਰਾ ਤਾਂ ਬੱਚਿਆਂ ਦੇ ਨਾਲ ਬੜਾ ਹੀ ਕਹਿ ਲਓ ਕਿ 99% ਆਫ ਦਾ ਟਾਈਮਸ ਤਾਂ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਕਿ ਬੱਚੇ ਹਰਟ ਕਰਨ ਜਾਂ ਕੁਛ ਇੱਦਾਂ। ਬੜੀ ਪੀਸਫੁਲੀ ਆਪਾਂ ਕਲਾਸ ਲੈਂਦੇ ਹਾਂ, ਬੱਚਿਆਂ ਨੂੰ ਖੁਸ਼ ਰੱਖੀਦਾ, ਇਨ ਬਿਟਵੀਨ ਹਸਾ ਦੇਈਦਾ। ਕਿਉਂਕਿ ਪੜ੍ਹਾਉਂਦੇ ਅਗਰ ਤੁਸੀਂ ਸਾਰਾ ਟਾਈਮ ਪੜ੍ਹਾਈ ਜਾਓਗੇ ਤਾਂ ਵੀ ਬੱਚਾ ਬੋਰ ਹੋ ਜਾਂਦਾ। ਕੋਈ ਅੱਛੀ ਗੱਲ ਉਹਨਾਂ ਦੇ ਨਾਲ ਜ਼ਰੂਰ ਕਰੋ, ਜਾਂ ਫਿਰ ਕੋਈ ਹਾਸਾ ਮਜ਼ਾਕ ਕਰ ਦਿਓ ਜੀ, ਤਾਂ ਕਿ ਬੱਚਿਆਂ ਨੂੰ ਇੱਦਾਂ ਨਾ ਲੱਗੇ ਕਿ ਉਹ 40 ਮਿੰਟਸ ਮੈਨੂੰ ਇੱਦਾਂ ਹੋ ਗਿਆ ਕਿ ਮੈਂ ਟਾਈਮ ਫਿਕਸ ਹੋ ਗਿਆ ਕਿ ਹੁਣ ਮੈਂ ਇੱਦਾਂ ਸਿੱਧਾ ਹੋ ਕੇ ਬੈਠਣਾ। ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਤੁਸੀਂ ਸਟੈਚੂ ਥੋੜ੍ਹੀ ਹੋ ਜੀ, ਤੁਸੀਂ ਹਿੱਲੂਗੇ ਵੀ ਬੇਟੇ, ਤੁਸੀਂ ਹੱਸੂਗੇ ਵੀ। ਫਿਰ ਜਦੋਂ ਉਹਨਾਂ ਨੂੰ ਟਾਈਮ ਦੇਣਾ ਤਾਂ ਫਿਰ ਮੈਂ ਕਹਿੰਦੀ ਹੁੰਦੀ ਹਾਂ ਓਕੇ ਤੁਸੀਂ ਆਪਣੀਆਂ ਗੱਲਾਂ ਕਰ ਲਓ। ਕਈ ਵਾਰੀ ਬੱਚੇ ਆਪਸ 'ਚ ਗੱਲਾਂ ਕਰਕੇ ਵੀ ਬਹੁਤ ਖੁਸ਼ ਹੁੰਦੇ ਆ। ਸੋ ਉਹਨਾਂ ਨੂੰ ਉਹ 1-2 ਮਿੰਟ ਲਈ ਅਗਰ ਉਹ ਖੁਸ਼ ਹੈ ਤਾਂ ਉਹ ਬਾਕੀ 40 ਮਿੰਟਸ ਤਾਂ ਮੈਨੂੰ ਸੁਣ ਰਹੇ। ਫਿਰ ਇਹ ਤੁਹਾਨੂੰ ਮੈਨੇਜ ਕਰਨਾ ਪਏਗਾ। ਸੋ ਬੱਚਿਆਂ 'ਤੇ ਕਦੀ ਹੇਟਰੇਟ ਜਾਂ ਉਹਨਾਂ 'ਤੇ ਗੁੱਸਾ ਕਰਨਾ ਉਹ ਅਵੋਇਡ ਹੀ ਕਰਨਾ ਚਾਹੀਦਾ। ਮੈਮ ਸਾਡਾ ਬੈਚ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਵੱਡਾ ਬੈਚ ਸੀਗਾ 2011-12 10 ਸੈਕਸ਼ਨ ਸੀਗੇ ਸਾਡੇ। ਹਾਂਜੀ ਪੂਰੇ 10 ਸੈਕਸ਼ਨ। ਅੱਜ ਵੀ ਉਹੀ ਹੈ, ਅਟੈਂਡੈਂਸ ਰਜਿਸਟਰ 0 ਪੀਰੀਅਡ ਦੇ ਵਿੱਚ ਅਟੈਂਡੈਂਸ ਲੱਗਦੀ ਹੈ ਸਾਰੇ ਬੱਚਿਆਂ ਦੀ। ਬਿਲਕੁਲ 9-10 ਪੀਰੀਅਡ 2-2.5 ਵਜੇ ਤੱਕ। ਉਸ ਤੋਂ ਬਾਅਦ ਸਕੂਲ ਦੇ ਵਿੱਚ ਅਗਰ ਕਿਸੇ ਨੇ ਫਿਜ਼ੀਕਲ ਐਕਟੀਵਿਟੀ ਲਿੱਤੀ ਹੋਈ ਤਾਂ ਉਹ ਜੁਆਇਨ। ਫਿਜ਼ੀਕਲ ਐਕਟੀਵਿਟੀ ਸਭ ਕੁਛ ਇੱਦਾਂ ਹੀ ਚੱਲ ਰਿਹਾ ਹੁਣ। ਬਟ ਟਾਈਮ ਰਿਡਿਊਸ ਕਰ ਦਿੱਤਾ ਕਿਉਂਕਿ ਬੱਚਿਆਂ ਦੇ ਵਿੱਚ ਡਿਫੀਕਲਟੀ ਹੈ। ਉਹਨਾਂ ਨੂੰ ਕਹਿ ਲਓ ਕਿ ਇੰਨਾ ਲੌਂਗ ਟਾਈਮ ਤੱਕ, ਜਿੱਦਾਂ ਪਹਿਲਾਂ ਬੱਚਿਆਂ 'ਚ ਪੇਸ਼ੈਂਸ ਸੀਗਾ ਕਿ 4:30 ਵਜੇ ਤੱਕ ਵੀ ਸਟੇ ਬੈਕ ਹੁੰਦਾ ਸੀਗਾ, ਹੁਣ ਮੈਕਸੀਮਮ 2:30 ਹੈ। ਬੱਚਿਆਂ ਦਾ ਸਟੈਮੀਨਾ ਘਟਦਾ ਜਾ ਰਿਹਾ। ਪੇਸ਼ੈਂਸ ਦੀ ਕਮੀ ਹੈ, ਹੈਲਦੀ ਫੂਡ ਦੀ ਕਮੀ ਹੈ। ਹੁਣ ਆਲਟਰਨੇਟਸ ਇੰਨੇ ਆ ਗਏ, ਬੱਚਿਆਂ ਨੂੰ ਇੱਦਾਂ ਲੱਗਦਾ ਕਿ ਜੰਕ ਫੂਡ ਈਜ਼ੀਲੀ ਅਵੇਲੇਬਲ ਹੈ। ਹੁਣ ਇੱਥੇ ਮਦਰਸ ਦਾ ਵੀ ਬਹੁਤ ਇੰਪੋਰਟੈਂਟ ਰੋਲ ਹੈ, ਫਾਦਰ ਦਾ ਵੀ ਇੰਪੋਰਟੈਂਟ ਰੋਲ ਹੈ। ਹੁਣ ਮਦਰ ਨੂੰ ਲੱਗਦਾ ਕਿ
ਕਿ ਸਵੇਰੇ ਜੋ ਵੀ ਹੈ ਬ੍ਰੈਡ ਨੂੰ ਉਹ ਲਗਾਇਆ ਆਪਾਂ, ਜੈਮ ਬਟਰ ਲਗਾਤਾ ਤਾਂ ਬੱਚੇ ਨੂੰ ਦਿੱਤਾ। ਕਈ ਮਦਰਸ ਤਾਂ ਫੂਡ ਵੀ ਨਹੀਂ ਦਿੰਦੀਆਂ ਆਪਣੇ ਬੱਚੇ ਨੂੰ, ਬਿਸਕਿਟ ਦਾ ਪੈਕੇਟ ਦੇ ਦਿੱਤਾ। ਫਾਦਰ ਦਾ ਵੀ ਬੜਾ ਇੰਪੋਰਟੈਂਟ ਰੋਲ ਹੈ ਕਿ ਬੱਚੇ ਨੂੰ ਸਿਖਾਉਣਾ ਕਿ ਇਹ ਵਾਲਾ ਫੂਡ ਤੁਹਾਡੇ ਲਈ ਗੁੱਡ ਨਹੀਂ ਹੈ, ਬੈਡ ਨਹੀਂ ਹੈ। ਬॉयਜ਼ ਦੀ ਅਪਬ੍ਰਿੰਗਿੰਗ ਦੇ ਵਿੱਚ ਫਾਦਰ ਦਾ ਵੀ ਬਹੁਤ ਇੰਪੋਰਟੈਂਟ ਰੋਲ ਪਲੇ ਹੁੰਦਾ। ਮਦਰ ਦਾ ਤਾਂ ਚਾਹੇ ਤੁਹਾਡੀ ਗਰਲ ਹੈ ਜਾਂ ਬॉय ਹੈ, ਵਟਐਵਰ, ਦੋਨਾਂ ਦੇ ਵਿੱਚ, ਬਟ ਫਾਦਰ ਦਾ ਰੋਲ ਉੱਥੇ ਬਹੁਤ ਵੱਧ ਜਾਂਦਾ ਜਦੋਂ ਤੁਹਾਡੇ ਬॉयਜ਼ ਹੈ, ਫੈਮਿਲੀ ਦੇ ਵਿੱਚ ਬॉयਜ਼ ਹੈ। ਕਿਉਂਕਿ ਮਦਰ ਜੋ ਹੈ, ਮਦਰ ਦਾ ਇੱਕ ਥੋੜ੍ਹਾ ਕਹਿ ਲਓ ਬੜਾ ਪਿਆਰ ਵਾਲਾ ਔਰਾ ਹੁੰਦਾ ਆ। ਕੁਛ ਵੀ ਦਿੱਕਤ ਹੈ, ਕੋਈ ਦਿੱਕਤ ਹੈ ਤਾਂ ਮਦਰ ਨੂੰ ਕਹਿ ਦੇਣਾ ਆਪਾਂ। ਬਟ ਫਾਦਰ ਦਾ ਇੱਕ ਸਟ੍ਰਿਕਟ ਹੋਣਾ, ਔਰ ਉਹਦੇ ਵਿੱਚ ਮਦਰ, ਚਾਹੇ ਫਾਦਰ ਸਟ੍ਰਿਕਟ ਹੈ ਬਟ ਮਦਰ ਨੇ ਹੀ ਹਮੇਸ਼ਾ ਪੋਜ਼ਿਟਿਵ ਰੋਲ ਬਿਲਕੁਲ ਪਲੇ ਕਰਨਾ, ਪੁਲ ਅਦਾ ਕਰਦੀ ਮਾਂ ਕਿ ਹਾਂਜੀ ਇੱਕ ਤਰ੍ਹਾਂ ਦਾ ਬ੍ਰਿਜ ਦੀ ਤਰ੍ਹਾਂ ਐਕਟ ਕਰਦੀ ਹੈ। ਉਹਨੇ ਬੱਚਿਆਂ ਨੂੰ ਇਹ ਸਮਝਾਉਣਾ ਕਿ ਫਾਦਰ ਜੋ ਕਹਿ ਰਹੇ ਬੜੇ ਤੁਹਾਡੇ ਲਈ ਪੋਜ਼ਿਟਿਵਲੀ ਕਹਿ ਰਹੇ। ਹਮੇਸ਼ਾ ਹੀ ਬੱਚਿਆਂ ਦੇ ਮਾਇੰਡ 'ਚ ਇਹ ਗੱਲ ਜ਼ਰੂਰ ਪਾਉਣੀ ਚਾਹੀਦੀ, ਜੋ ਤੁਹਾਡੇ ਫਾਦਰ ਕਹਿ ਰਹੇ ਤੁਹਾਡੇ ਪੋਜ਼ਿਟਿਵਿਟੀ ਲਈ ਕਹਿ ਰਹੇ, ਤੁਹਾਡੀ ਬੈਟਰਮੈਂਟ ਲਈ ਕਹਿ ਰਹੇ। ਵੈਸੇ ਤਾਂ ਮੈਂ ਦਿਲੋਂ ਕਦੀ ਵੀ ਨਹੀਂ ਚਾਹੁੰਦਾ ਮੈਮ ਕਿ ਕੋਈ ਵੀ ਬੱਚਾ ਜਿਹੜਾ ਉਹ ਬਿਨਾਂ ਕਾਮਯਾਬ ਹੋਏ ਰਹਿ ਜਾਵੇ, ਪਰ ਕੁਛ ਬੱਚੇ ਤੁਹਾਨੂੰ ਮਿਲਦੇ ਨੇ ਜਿਹੜੇ ਜ਼ਿੰਦਗੀ 'ਚ ਅਜੇ ਨਹੀਂ ਕੁਛ ਕਰ ਪਾਏ, ਵਿਚਾਰੇ ਸੰਘਰਸ਼ ਹੀ ਕਰ ਰਹੇ ਨੇ। ਉਹਨਾਂ ਨੂੰ ਦੇਖ ਕੇ ਤੁਹਾਨੂੰ ਕੀ ਫੀਲ ਹੁੰਦਾ ਕਿ ਇਹ ਕਿਉਂ ਨਹੀਂ ਕਰ ਪਾਏ? ਦੇਖੋ, ਜਿਹੜੇ ਬੱਚੇ ਕਿਸੇ ਦੀ ਨਹੀਂ ਸੁਣਦੇ, ਨਾ ਆਪਣੇ ਪੇਰੈਂਟਸ ਦੀ ਸੁਣਦੇ ਆ, ਨਾ ਆਪਣੇ ਟੀਚਰਸ ਦੀ ਸੁਣਦੇ ਆ, ਇਨਫੈਕਟ ਆਪਣੇ ਕਿਸੇ ਵੀ ਵੱਡੇ ਦੀ ਨਹੀਂ ਸੁਣਦੇ, ਉਹ ਲਾਈਫ ਦੇ ਵਿੱਚ ਜ਼ਰੂਰ ਆਈ ਫੀਲ ਕਿ ਸਫਰ ਕਰਦੇ ਆ, ਫਿਰ ਉਹ ਸੈਟਲ ਨਹੀਂ ਹੁੰਦੇ। ਇਹਦੇ ਲਈ ਉਹਨਾਂ ਨੂੰ ਥੋੜ੍ਹਾ ਜਿਹਾ, ਹੁਣ ਮੈਂ ਤੁਹਾਨੂੰ ਕਹਿ ਰਹੀ ਹਾਂ ਨਾ ਕਿ ਉਹ 1-2% ਵਾਲੀ ਗੱਲ ਹੁੰਦੀ ਹੈ ਜਿਹੜੀ, ਉਹ ਕਿਸੇ ਦੀ ਨਹੀਂ ਸੁਣਦੇ, ਉਹੀ ਪ੍ਰੋਬਲਮ ਹੈ ਕਿਸੇ ਦੀ ਆਪਣੇ ਤੋਂ ਵੱਡਿਆਂ ਦੀ। ਕਿਉਂਕਿ ਉਹਨਾਂ ਦਾ ਐਕਸਪੀਰੀਅੰਸ, ਹੁਣ ਮੇਰੇ ਮਦਰ ਆ, ਉਹਨਾਂ ਦਾ ਮੇਰੇ ਤੋਂ ਜ਼ਿਆਦਾ ਐਕਸਪੀਰੀਅੰਸ ਹੈ, ਉਹ ਮੈਨੂੰ ਕੋਈ ਵਧੀਆ ਗੱਲ ਹੀ ਦੱਸਣਗੇ। ਉਹਨੂੰ ਸੁਣਨਾ, ਉਹਨੂੰ ਲਾਈਫ 'ਚ ਅਡੋਪਟ ਕਰਨਾ, ਇਹ ਬਹੁਤ ਇੰਪੋਰਟੈਂਟ ਹੈ। ਅਗਰ ਮੈਂ ਉਹਨਾਂ ਦੀ ਗੱਲ ਨੂੰ ਸੁਣ ਕੇ ਅੱਛਾ ਕਹਿ ਦੂੰਗੀ ਕਿ ਓਕੇ ਇਹਨਾਂ ਨੇ ਜੋ ਕਹਿ ਦਿੱਤਾ ਓਕੇ ਕਹਿ ਦਿੱਤਾ, ਇਹ ਤਾਂ ਕਹੀ ਜਾਂਦੇ ਆ, ਜੇ ਮੈਂ ਇਹ ਥੋਟ ਪ੍ਰੋਸੈਸ ਰੱਖੂੰਗੀ ਓਬਵੀਅਸ ਹੈ ਮੈਂ ਲਾਈਫ 'ਚ ਨਹੀਂ ਗਰੋ ਕਰ ਪਾਊਂਗੀ। ਬਹੁਤ ਕੰਮ ਹੈ ਅਵੇਲੇਬਲ, ਬਟ ਤੁਸੀਂ ਕਰਨ ਵਾਲੇ ਬਣੋ। ਹਮੇਸ਼ਾ ਹੀ ਆਪਣਾ ਧਿਆਨ ਬੱਚਿਆਂ ਨੂੰ ਲਗਾਓ ਕਿ ਤੁਸੀਂ ਕੰਮ 'ਤੇ ਕਰੋ। ਜਿੱਦਾਂ ਬॉयਜ਼ ਹੈ ਘਰ ਬੈਠੇ, ਕਈ ਮਦਰਸ ਦਾ ਇਹ ਹੁੰਦਾ ਹੈ ਕਿ ਇਹ ਲੜਕਾ ਹੈ ਤਾਂ ਇਹ ਕੰਮ ਨਾ ਕਰੇ, ਇਹ ਕੰਮ ਨਾ ਕਰੇ। ਅੱਜ ਕੱਲ੍ਹ ਉਹ ਕੋਈ ਟਾਈਮ ਨਹੀਂ ਰਿਹਾ। ਬॉयਜ਼ ਨੂੰ ਬਹੁਤ ਇਨੀਸ਼ੀਏਟ ਕਰੋ ਕਿ ਸੈਲਫ ਮੈਨੇਜਡ ਹੋਏ ਹਰ ਬੱਚਾ। ਜਿਹੜਾ ਬੱਚਾ ਕਿਸੇ ਦੀ ਸੁਣਦਾ ਹੈ ਉਹ ਜਾਂ ਤਾਂ ਪਰਮਾਤਮਾ ਵੱਲੋਂ ਹੀ ਇੱਕ ਹੈ ਕਿ ਬਹੁਤ ਸਮੱਤ ਹੈ ਕਿਸੇ ਬੱਚੇ 'ਚ, ਜਿੱਦਾਂ ਹੁਣ ਤੁਹਾਡੇ ਵਿੱਚ ਬੜੀ ਸਮੱਤ ਹੈ ਅਨਮੋਲ। ਤਾਂ ਮੇਰੀ ਮਾਂ ਵੱਲੋਂ ਜਾਂ ਤੁਹਾਡੇ ਵੱਲੋਂ ਮਿਲੀਆਂ। ਹਾਂ ਨਹੀਂ ਬਹੁਤ ਸਮੱਤ ਹੈ, ਜਿੱਦਾਂ ਹੁਣ ਤੁਸੀਂ ਆਪਣੇ ਆਪ ਹੀ ਕਹਿ ਲਓ, ਬਹੁਤ ਕਿਰਪਾ ਹੈ ਪਰਮਾਤਮਾ ਦੀ ਤੁਹਾਡੇ 'ਤੇ ਕਿ ਤੁਸੀਂ ਗਰੋ ਕੀਤੇ ਲਾਈਫ 'ਚ। ਦੂਸਰਾ ਹੈ ਕਿ ਆਪਾਂ ਕਿਸੇ ਆਪਣੇ ਤੋਂ ਵੱਡੇ ਦੀ ਜ਼ਰੂਰ ਮੰਨਣੀ ਚਾਹੀਦੀ ਹੈ, ਜਾਂ ਤਾਂ ਮੈਨੂੰ ਖੁਦ ਨੂੰ ਬਹੁਤ ਸਮਝ ਹੋਈ ਜਾਂ ਮੈਂ ਕਿਸੇ ਦੀ ਸੁਣ ਲਵਾਂ। ਤੁਸੀਂ ਖੁਸ਼ ਹੋ ਮੈਮ ਜ਼ਿੰਦਗੀ 'ਚ? ਮੈਂ ਲਾਈਫ 'ਚ ਬਹੁਤ ਕੰਟੈਂਟਮੈਂਟ ਹੈ, ਮੇਰੀ ਲਾਈਫ 'ਚ ਸੈਟਿਸਫੈਕਸ਼ਨ ਹੈ। ਜੇ ਮੈਂ ਕੁਛ ਵੀ ਅੱਛਾ ਕੀਤਾ ਲਾਈਫ 'ਚ, ਮੈਨੂੰ ਇੱਦਾਂ ਲੱਗਦਾ ਕਿ ਡਬਲ ਟ੍ਰਿਪਲ ਹੋ ਕੇ ਮੈਨੂੰ ਮਿਲਿਆ ਜਾਏ ਜ਼ਿੰਦਗੀ 'ਚ ਹਮੇਸ਼ਾ ਹੀ। ਫੈਮਿਲੀ ਮੇਰੀ ਬਹੁਤ ਗੁੱਡ ਹੈ। ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੇਰੇ ਪੇਰੈਂਟਲ ਫੈਮਿਲੀ ਜਾਂ ਮੇਰੇ ਇਨ-ਲॉज ਫੈਮਿਲੀ ਜਾਂ ਮੇਰੇ ਹਸਬੈਂਡ, ਬੱਚੇ ਸਾਰੇ ਬਹੁਤ ਹੀ ਪੋਜ਼ੀਟਿਵ ਰੋਲ ਲਾਈਫ 'ਚ ਪਲੇ ਕੀਤਾ। ਫਿਰ ਜਿੰਨੇ ਬੱਚੇ ਮਿਲਦੇ ਆ, ਮੇਰੇ ਫਰੈਂਡਸ, ਸਾਰਿਆਂ ਨੇ ਬੜਾ ਹੀ ਪੋਜ਼ੀਟਿਵ ਰੋਲ ਪਲੇ ਕੀਤਾ। ਲਾਸਟ ਈਅਰ ਮੇਰੀ ਥੋੜ੍ਹੀ ਹੈਲਥ ਖ਼ਰਾਬ ਹੋ ਗਈ ਸੀ। ਉਹ ਹੈਲਥ ਖ਼ਰਾਬ ਹੋਣ ਦੇ ਵਿੱਚ ਮੈਨੂੰ ਇੱਦਾਂ ਲੱਗਾ ਕਿ ਮੇਰੀ ਫੈਮਿਲੀ, ਮੇਰੇ ਫਰੈਂਡਸ ਮਤਲਬ ਇੰਨਾ ਪਿਆਰ ਕਰਦੇ ਮੈਨੂੰ ਕਿ ਉਹਨਾਂ ਨੇ ਮੈਨੂੰ ਇੰਨਾ ਇਨੀਸ਼ੀਏਟ ਕੀਤਾ, ਇੰਨੀ ਮੇਰੇ ਵਿੱਚ ਪੋਜ਼ੀਟਿਵਿਟੀ ਲਿਆਂਦੀ, ਹਿੰਮਤ ਦਿੱਤੀ ਕਿ ਲਾਈਫ ਦੇ ਵਿੱਚ ਅੱਗੇ ਵਧਣ ਦੇ ਲਈ ਤੁਹਾਨੂੰ ਇਹ ਕੋਈ ਵੀ ਫਿਜ਼ੀਕਲ ਜਾਂ ਕੋਈ ਵੀ ਸਟਰੈਸ ਉਹ ਛੋਟਾ ਹੈ। ਪਿਆਰ ਜਿਹੜਾ ਹੈ ਉਹ ਤੁਹਾਨੂੰ ਲਾਈਫ ਦੇ ਵਿੱਚ ਹਮੇਸ਼ਾ ਹੀ ਤਾਕਤ ਦਿੰਦਾ ਹੈ ਅੱਗੇ ਵਧਣ ਦੀ। ਤਾਂ ਫਿਰ ਜਿੰਨੇ ਬੱਚੇ ਆਪਾਂ ਨੂੰ ਮਿਲਦੇ ਆ, ਮੈਂ ਤੁਹਾਨੂੰ ਦੱਸਿਆ ਮੈਨੂੰ ਤਾਂ ਉਹਨਾਂ ਤੋਂ ਵੀ ਬਹੁਤ ਪੋਜ਼ੀਟਿਵਿਟੀ ਆਉਂਦੀ ਹੈ। ਜਿਹੜੇ ਬੱਚੇ ਆਪਾਂ ਪੜ੍ਹਾਉਂਦੇ ਹਾਂ ਉਹਨਾਂ ਤੋਂ ਵੀ ਪੋਜ਼ੀਟਿਵਿਟੀ ਆਉਂਦੀ ਹੈ ਕਿ ਉਹਨਾਂ ਦੇ ਲਈ ਅੱਛਾ ਸੋਚੋ। ਫਿਰ ਹੌਲੀ ਹੌਲੀ ਕਰਕੇ ਉਹਨਾਂ ਨੂੰ ਪਤਾ ਚੱਲ ਜਾਂਦਾ ਕਿ ਹਾਂ ਇਹ ਮੇਰੇ ਗੁੱਡ ਜਾਂ ਬੈਡ ਲਈ ਹੈ। ਤੁਸੀਂ ਡਾਂਟ ਲਓ, ਤੁਸੀਂ ਜੋ ਮਰਜ਼ੀ ਕਹਿ ਲਓ, ਫਿਰ ਬੱਚਾ ਉਹਨੂੰ ਨੈਗੇਟਿਵ ਨਹੀਂ ਲੈਂਦਾ। ਉਹਨੂੰ ਸਮਝ ਆ ਜਾਂਦੀ ਹੈ ਕਿ ਹਾਂ ਇਹ ਮੇਰਾ ਪੋਜ਼ੀਟਿਵ ਸੋਚ ਮੇਰਾ ਪੋਜ਼ੀਟਿਵ ਰਿਹਾ। ਮੈਮ ਕਿਹੜੀ ਕਲਾਸ ਦੇ ਵਿੱਚ ਬੱਚਿਆਂ ਨੂੰ ਸਮਝ ਲੱਗਣ ਲੱਗ ਜਾਂਦਾ ਹੈ ਕਿ ਚੰਗੇ ਮਾੜੇ ਕਰਮਾਂ ਦਾ, ਕਿ ਬੱਚੇ ਉਸੇ ਉਮਰ 'ਚ, ਅਗਰ ਮੈਨੂੰ ਲੱਗਦਾ ਕਿ ਕਰਮ ਤਾਂ ਚਲੋ ਬਹੁਤ ਵੱਡੀ ਚੀਜ਼ ਹੈ, ਪਰ ਉਹ ਲੇਟ ਸਮਝ ਆਉਂਦੀ ਜਦੋਂ ਬੰਦਾ ਥੋੜ੍ਹਾ ਏਜਡ ਹੋ ਜਾਂਦਾ ਹੈ, ਵਿਆਹ ਵਿਊ ਹੋ ਜਾਂਦਾ ਹੈ, ਬਾਬੇ ਵੱਲ ਧਿਆਨ ਹੋ ਜਾਂਦਾ ਹੈ। ਹਾਂਜੀ। ਪਰ ਸਕੂਲ 'ਚ ਕਿਹੜੀ ਏਜ ਹੁੰਦੀ ਜਿਹੜੀ ਏਜ 'ਚ ਬੱਚਿਆਂ ਨੂੰ ਧਰਮ ਨਾਲ ਜਾਂ ਚੰਗੀਆਂ ਚੀਜ਼ਾਂ ਨਾਲ ਜੋੜਨਾ ਚਾਹੀਦਾ ਔਰ ਬੱਚਿਆਂ ਨੂੰ ਜੁੜਨਾ ਵੀ ਚਾਹੀਦਾ?
ਦੇਖੋ ਧਰਮ ਨਾਲ ਜੁੜਨਾ ਤਾਂ ਅਗਰ ਆਪਾਂ ਬਿਗਨਿੰਗ ਤੋਂ ਹੀ ਸ਼ੁਰੂ ਕਰ ਦਈਏ, ਰਾਈਟ ਫਰੋਮ ਲਾਈਕ ਜੇ ਆਪਾਂ ਨਰਸਰੀ KG ਵੀ ਲੈ ਲਈਏ, ਅਗਰ ਆਪਾਂ ਬੱਚੇ ਨੂੰ ਉੱਥੇ ਵੀ ਪਰਮਾਤਮਾ ਨਾਲ ਜੋੜਦੇ ਹਾਂ ਤਾਂ ਉਹਦੀ ਪਰਸਨੈਲਿਟੀ ਦੇ ਵਿੱਚ ਪੋਜ਼ੀਟਿਵਿਟੀ 1 by 1, ਦੇਖੋ ਇੱਕ ਦਿਨ 'ਚ ਤਾਂ ਕੋਈ ਬਹੁਤ ਅੱਛਾ ਬਣ ਨਹੀਂ ਜਾਂਦਾ, ਇਹ ਡੇ ਬਾਏ ਡੇ ਇੱਕ ਦਿਨ ਦਾ ਜਿਹੜਾ ਕੰਟਰੀਬਿਊਸ਼ਨ ਹੈ ਉਹ ਜਾ ਕੇ ਪੋਜ਼ੀਟਿਵ ਪਰਸਨੈਲਿਟੀ ਬਣਾਉਂਦਾ ਹੈ। ਤਾਂ ਚਾਹੇ ਬੱਚਾ ਕਹਿ ਲਓ ਕਿ ਛੋਟਾ ਹੈ ਜਾਂ ਵੱਡਾ ਹੈ, ਹੌਲੀ ਹੌਲੀ ਕਰਕੇ ਹੀ ਸਮਝ ਆਉਂਦੀ ਹੈ। ਜੇ ਆਪਾਂ ਕਹੀਏ ਕਿ ਆਪਾਂ ਨੂੰ ਇਸ ਕਲਾਸ 'ਚ ਜਾ ਕੇ ਸਮਝ ਆ ਜਾਏਗੀ ਜਾਂ ਇਸ ਕਲਾਸ 'ਚ ਆ ਜਾਏਗੀ, ਤਾਂ ਉਹ ਨਹੀਂ ਹੈ। ਇਹ ਤਾਂ ਪਰਮਾਤਮਾ ਦੀ ਬਖਸ਼ੀ ਹੋਈ ਸਮੱਤ ਹੈ ਕਿ ਤੁਹਾਨੂੰ ਕਦੋਂ ਏਜ ਨਾਲ ਕੋਈ ਲੈਣਾ ਦੇਣਾ ਨਹੀਂ। ਏਜ ਨਾਲ ਇਹਦਾ ਮੈਨੂੰ ਨਹੀਂ ਲੱਗਦਾ ਕੋਈ ਲੈਣਾ ਦੇਣਾ। ਕੋਈ ਬੱਚਾ 7th 'ਚ ਹੈ, 6th 'ਚ ਹੈ, ਉਹ ਵੀ ਬੜੀਆਂ ਸਿਆਣੀਆਂ ਗੱਲਾਂ ਕਰਦਾ, ਕੋਈ +2 'ਚ ਵੀ ਨਹੀਂ ਕਰਦਾ। ਅੱਛਾ, ਕੋਈ ਕਈ ਵਾਰੀ ਮੈਰਿਜ ਵੀ ਹੋ ਜਾਂਦੀ ਹੈ, ਉਦੋਂ ਵੀ ਨਹੀਂ ਸਿਆਣੀਆਂ ਗੱਲਾਂ ਕਰਦੇ। ਤੁਸੀਂ ਦੇਖਦੇ ਹੋ, ਤੁਸੀਂ ਤਾਂ ਬਹੁਤ ਲੋਕਾਂ ਨਾਲ ਵਿਚਰਦੇ ਹੋ ਕਿ ਲੋਕੀ ਕਿੰਨੀਆਂ ਛੋਟੀਆਂ ਛੋਟੀਆਂ ਗੱਲਾਂ 'ਤੇ ਆਪਸ 'ਚ ਇੱਕ ਦੂਸਰੇ ਨਾਲ ਮਤਭੇਦ ਰੱਖਦੇ ਆ ਕਿ ਘਰਾਂ ਦੇ ਵਿੱਚ ਇੰਨੀਆਂ ਲੜਾਈਆਂ। ਮੈਨੂੰ ਤਾਂ ਕਈ ਵਾਰੀ ਫੀਲ ਹੁੰਦਾ ਮੈਮ ਕਿ ਜਿੰਨਾ ਸਬਰ ਅਤੇ ਸ਼ਾਂਤੀ ਜ਼ਿੰਦਗੀ 'ਚ ਮੈਨੂੰ ਮਿਲਣ ਤੋਂ ਬਾਅਦ ਜੋ ਕੁਛ ਮਿਲ ਰਿਹਾ, ਕਿਉਂਕਿ ਸਭ ਤੋਂ ਵੱਡੀ ਸੰਤੁਸ਼ਟੀ ਹੈ। ਫਿਰ ਤੁਸੀਂ ਭਾਵੇਂ 1 ਲੱਖ ਰੁਪਇਆ ਮਹੀਨੇ ਤੱਕ ਕਮਾ ਲਓ, ਭਾਵੇਂ 1 ਕਰੋੜ ਕਮਾ ਲਓ, ਜੇ ਸੰਤੁਸ਼ਟੀ 1 ਕਰੋੜ 'ਚ ਨਹੀਂ ਆਈ ਤਾਂ 10 ਕਰੋੜ 'ਚ ਵੀ ਨਹੀਂ ਆਣੀ। ਪਰ ਜਿਹੜੀ ਸੰਤੁਸ਼ਟੀ ਇੱਕ ਵਾਰੀ ਤੁਹਾਨੂੰ ਆ ਗਈ, ਖੁਸ਼ ਰਹਿਣਾ ਆ ਗਿਆ, ਫਿਰ ਜਿਹੜੇ ਵੀ ਤੁਸੀਂ ਭਾਣੇ 'ਚ ਪਰਮਾਤਮਾ ਦੇ ਹੈਗੇ, ਤੁਹਾਨੂੰ ਭਾਣਾ ਮੰਨਣਾ ਆ ਜਾਏਗਾ। ਜਿਵੇਂ ਆਪਾਂ ਕਹਿੰਦੇ ਕਿ ਉਹਦੇ ਭਾਣੇ 'ਚ ਰਹੋ, ਤਾਂ ਉਹਦੇ ਭਾਣੇ 'ਚ ਰਹਿਣ ਲਈ ਵੀ ਮੈਨੂੰ ਲੱਗਦਾ ਕਿ ਕਿਉਂਕਿ ਸੁਣਦੇ ਤਾਂ ਗਿਆਨ ਅਸੀਂ ਸਾਰੇ ਹੀ ਹਾਂ, ਸਾਰਾ ਦਿਨ ਅਸੀਂ ਵੀ ਬਾਣੀ ਸੁਣਦੇ ਹਾਂ, ਸਾਰਾ ਦਿਨ ਅਸੀਂ ਵੀ ਭਗਵਤ ਗੀਤਾ ਸੁਣਦੇ ਹਾਂ, ਪਰ ਅਮਲ ਕਰਨਾ ਬੜਾ ਔਖਾ ਹੈ। ਪਰ ਮੈਨੂੰ ਲੱਗਦਾ ਕਿ ਇਹ ਭਗਤੀ ਜਾਂ ਚੰਗੇ ਕਰਮ ਤੁਹਾਨੂੰ ਸਹਿਣਾ, ਅਮਲ ਕਰਨਾ ਸਿਖਾਉਂਦੇ ਨੇ ਕਿ ਪਰਮਾਤਮਾ ਦਾ ਭਾਣਾ ਮੰਨਣਾ ਕਿੱਦਾਂ। ਜਦੋਂ ਦੇਖੋ ਸਾਰਾ ਕੁਝ ਠੀਕ ਚੱਲ ਰਿਹਾ ਤਾਂ ਸਾਰੇ ਇਨਸਾਨ ਨੋਰਮਲ ਰਿਐਕਟ ਕਰਦੇ। ਜਦੋਂ ਲਾਈਫ 'ਚ ਕੁਛ ਮਾੜਾ ਹੁੰਦਾ ਆ, ਉਸ ਟਾਈਮ 'ਤੇ ਤੁਹਾਡੀ ਥੋਟ ਪ੍ਰੋਸੈਸ, ਤੁਸੀਂ ਕਿੰਨੇ ਮੋਰਲੀ ਸਟਰੋਂਗ ਹੋ, ਉਹਦਾ ਇੱਕ ਤਰ੍ਹਾਂ ਐਗਜ਼ਾਮ ਹੈ। ਤੁਸੀਂ ਫਿਜ਼ੀਕਲੀ ਤੁਸੀਂ ਬਿਮਾਰ ਹੋ ਗਏ ਜਾਂ ਕੋਈ ਵੀ ਤੁਹਾਨੂੰ ਲਾਈਫ 'ਚ ਕੋਈ ਮੁਸ਼ਕਿਲ ਆ ਗਈ, ਕਿਸੇ ਦੇ ਨਾਲ ਕੋਈ ਤੁਹਾਡਾ ਕਨਫਲਿਕਟ ਚੱਲ ਰਿਹਾ ਹੈ, ਕੁਛ ਵੀ ਹੈ, ਉੱਥੇ ਤੁਸੀਂ ਕਿਸ ਤਰ੍ਹਾਂ ਡੀਲ ਕਰਦੇ ਹੋ, ਉੱਥੇ ਤੁਹਾਡਾ ਸਬਰ ਕਿੰਨਾ ਹੈ। ਕਹਿੰਦੇ ਕਿ ਜੋ ਸਬਰ ਹੈ ਉਹ ਕਿੱਦਾਂ ਆਉਂਦਾ, ਪੇਸ਼ੈਂਸ ਜਿਹੜਾ ਉਹ ਕਿਸ ਤਰ੍ਹਾਂ ਆਉਂਦਾ, ਉਹ ਪਰਮਾਤਮਾ ਨਾਲ ਜੁੜਨ ਨਾਲ ਆਉਂਦਾ। ਉਹ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਕਿੰਨਾ ਟਾਈਮ ਦਿੱਤਾ, ਕੀ ਸਮਝਾਇਆ ਹੈ ਡੇ ਬਾਏ ਡੇ ਦੀ ਲਾਈਫ ਦੇ ਵਿੱਚ, ਇਹਨਾਂ ਸਾਰੀਆਂ ਚੀਜ਼ਾਂ ਨੂੰ ਅਗਰ ਆਪਾਂ ਸਮ ਅਪ ਕਰਾਂਗੇ ਫਿਰ ਪੇਸ਼ੈਂਸ ਆਉਂਦਾ। ਮੈਮ ਬੱਚੇ ਜ਼ਿਆਦਾ ਪ੍ਰੈਕਟੀਕਲੀ ਸਮਝਦੇ ਆ ਕਿ ਥਿਓਰੈਟੀਕਲੀ ਸਮਝਦੇ ਆ? ਬੱਚੇ ਪ੍ਰੈਕਟੀਕਲੀ ਸਮਝਦੇ ਆ। ਜਿਸ ਤਰ੍ਹਾਂ ਮੇਰਾ ਸਬਜੈਕਟ ਹੈ, ਜੇ ਮੈਂ ਪੜ੍ਹਾਉਣਾ ਤਾਂ ਮੈਂ ਆਸ-ਪਾਸ ਦੀਆਂ ਚੀਜ਼ਾਂ ਨਾਲ ਸਾਰੀਆਂ ਨਾਲ ਲਿੰਕ ਕਰ ਦੇਣਾ ਉਹਨਾਂ ਨੂੰ, ਕਿ ਉਹਨਾਂ ਨੂੰ ਵਾਕਈ ਇੰਟਰਸਟ ਬਣੇ, ਸਿਰਫ ਕਿਤਾਬੀ ਕੀੜਾ ਨਾ ਬਣ ਜਾਏ। ਹਾਂਜੀ, ਵਾਕਈ ਕਿਤਾਬੀ ਕੀੜਾ ਨਾ ਬਣਨ ਉਹ, ਬਟ ਉਹਨਾਂ ਨੂੰ ਸਮਝਾਉਣਾ ਹੈ ਕਿ ਅਗਰ ਸਪੋਜ਼ ਕੋਈ ਵੀ ਕੰਮ ਹੋ ਰਿਹਾ ਹੈ, ਉੱਥੇ ਸਾਰੇ ਪਾਸੇ ਸਾਇੰਸ ਹੈ। ਸਪੋਜ਼ ਮੈਂ ਆਪਣੇ ਬੇਟੇ ਨੂੰ ਇੱਕ ਦਿਨ ਪੜ੍ਹਾ ਰਹੀ ਸੀ, ਕਹਿੰਦਾ ਕਿ ਜਦੋਂ ਲੀਵਸ ਜਿਹੜੇ ਆ ਉਹਨਾਂ 'ਤੇ ਧੂੜ ਮਿੱਟੀ ਜੰਮ ਜਾਂਦੀ ਹੈ ਤਾਂ ਫੋਟੋਸਿੰਥੇਸਿਸ ਕਹਿੰਦਾ ਘੱਟ ਜਾਂਦਾ। ਮੈਂ ਉਹਨੂੰ ਸਮਝਾਉਂਦੇ ਕਿਹਾ, ਮੈਂ ਕਿਹਾ ਬੇਟੇ ਦੇਖੋ ਪਰਮਾਤਮਾ ਕਿੰਨਾ ਉਹਦੀ ਕਾਇਨਾਤ ਕਿੰਨੀ, ਉਹਨੇ ਹਰ ਇੱਕ ਚੀਜ਼ ਨੂੰ ਕਿੰਨੇ ਸਲੀਕੇ ਦੇ ਨਾਲ ਸਿਰਜਿਆ ਹੈ। ਹਵਾ ਚੱਲਦੀ ਹੈ, ਮਿੱਟੀ ਉੱਡ ਜਾਂਦੀ ਹੈ, ਫਿਰ ਪਰਮਾਤਮਾ ਨੇ ਬਾਰਿਸ਼ ਬਣਾਤੀ, ਉਹ ਬਾਰਿਸ਼ ਦੀਆਂ ਬੂੰਦਾਂ ਪਈਆਂ ਤਾਂ ਪੱਤੇ ਸਾਫ਼ ਹੋ ਗਏ, ਉਹ ਫੂਡ ਆਪਣਾ ਫੇਰ ਬਣਾਉਣਾ ਸ਼ੁਰੂ ਹੋ ਗਿਆ ਜੀ। ਇਹ ਕਰਦੇ ਕਰਦੇ ਆਪਾਂ ਉਹਨੂੰ ਪੜ੍ਹਾਉਂਦੇ ਇੱਕ ਤਰ੍ਹਾਂ ਪਰਮਾਤਮਾ ਦੀ ਵਿਸ਼ਾਲਤਾ ਜਿਹੜੀ ਹੈ, ਜੋ ਉਹਦੀ ਕ੍ਰੀਏਸ਼ਨ ਹੈ, ਉਹਦੇ ਬਾਰੇ ਦੱਸਿਆ। ਮਤਲਬ ਕਿ ਜਿੱਦਾਂ ਤੁਸੀਂ ਡੀਲ ਕਰਦੇ ਹੋ ਬੱਚੇ 'ਚ, ਉੱਥੋਂ ਪਤਾ ਚੱਲੇਗਾ ਕਿ ਹਾਂ ਪਰਮਾਤਮਾ ਦਾ ਬਹੁਤ ਇੰਪੋਰਟੈਂਟ ਰੋਲ ਹੈ ਹਰ ਇੱਕ ਚੀਜ਼ ਦੇ ਵਿੱਚ। ਫਿਰ ਕਹਿੰਦਾ ਕਿ ਲੀਵਸ ਦੇ ਨਾ ਜਿਹੜੇ ਸਟਰਕਚਰ ਆ ਜੀ, ਉਹ ਤਾਂ ਮੰਮਾ ਸਿਮਿਲਰ ਹੁੰਦੇ ਆ। ਕਹਿੰਦਾ, ਮੈਂ ਕਿਹਾ ਬਿਲਕੁਲ ਸਿਮਿਲਰ ਹੁੰਦੇ ਆ ਹਰ ਇੱਕ ਚੀਜ਼ ਦਾ। ਦੇਖੋ ਤੁਸੀਂ ਕੋਈ ਵੀ ਚੀਜ਼ ਲੈ ਲਓ ਕਿ ਅਗਰ ਆਪਾਂ ਦੇਖਦੇ ਹਾਂ ਉਹਦੀ ਸਿਮਿਟਰੀ ਕਿੰਨੀ ਬਣੀ ਹੋਈ ਹੈ ਜੀ। ਪਰਮਾਤਮਾ ਨੇ ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਰੀਜ਼ਨ ਹੈ, ਆਪਣਾ ਕਿਸੇ ਪ੍ਰੋਫੈਸ਼ਨ 'ਚ ਆਉਣ ਦਾ ਰੀਜ਼ਨ ਹੈ, ਕਿਸੇ ਨੂੰ ਮਿਲਣ ਦਾ ਰੀਜ਼ਨ ਹੈ। ਜਦੋਂ ਤੁਸੀਂ ਇਸ ਥੋਟ ਪ੍ਰੋਸੈਸ ਦੇ ਵਿੱਚ ਆ ਜਾਓਗੇ ਤਾਂ ਫਿਰ ਛੋਟੀਆਂ ਛੋਟੀਆਂ ਚੀਜ਼ਾਂ 'ਚੋਂ ਆਪਾਂ ਨੂੰ ਨਿਕਲਣ ਦੇ ਲਈ ਮਦਦ ਮਿਲਦੀ ਹੈ। ਮੈਨੂੰ ਲੱਗਦਾ ਮੈਮ ਬੱਚੇ ਆ ਕੇ ਤੁਹਾਡੇ ਨਾਲ ਆਪਣੀ ਪਰਸਨਲ ਲਾਈਫ ਬਾਰੇ ਜਾਂ ਕੋਈ ਪ੍ਰੋਬਲਮ ਬਾਰੇ ਸ਼ੇਅਰ ਕਰਦੇ ਨੇ ਅੱਜ ਵੀ ਕਿ ਮੈਮ ਮੈਂ ਇਸ ਪ੍ਰੋਬਲਮ 'ਚ ਫਸ ਗਿਆ, ਅਤੇ ਐਸੀ ਸਿਚੁਏਸ਼ਨ ਤੁਹਾਡੇ ਮੂਹਰੇ ਬਣ ਜਾਵੇ ਜਿੱਥੇ ਤੁਹਾਨੂੰ ਲੱਗੇ ਕਿ ਬੱਚਾ ਤਾਂ ਬਿਲਕੁਲ ਹੀ ਹੱਥੋਂ ਜਾ ਰਿਹਾ ਅਤੇ ਇਹ ਕੁਛ ਵੀ ਆਪਣੇ ਆਪ ਨਾਲ ਕਰ ਸਕਦਾ, ਤੁਸੀਂ ਉਸ ਸਿਚੁਏਸ਼ਨ ਨੂੰ ਕਿਵੇਂ ਮੈਨੇਜ ਕਰਦੇ ਹੋ? ਮੇਰੇ ਲਈ ਸਭ ਤੋਂ ਮੁਸ਼ਕਿਲ ਉਹ ਹੁੰਦਾ ਕੋਈ ਬੰਦਾ ਆ ਕੇ ਮੈਨੂੰ ਕਹਿੰਦਾ ਕਿ ਮੈਂ ਤੈਨੂੰ ਮਿਲਣ ਆਇਆ ਅਤੇ ਇਸ ਤੋਂ ਬਾਅਦ ਮੈਂ ਸੁਸਾਈਡ ਕਰਨ ਚੱਲ ਜਾਣਾ, ਮੈਨੂੰ ਬਚਾ ਲੈ। ਮੈਨੂੰ ਹੁੰਦਾ ਕਿ ਹੁਣ ਮੈਨੂੰ ਐਸਾ ਦੁਨੀਆ ਦਾ ਕਿਹੜਾ ਗਿਆਨ ਦੇਵਾਂ, ਕਾਊਂਸਲਿੰਗ ਦੇਵਾਂ ਕਿ ਜਿਹਦੇ ਨਾਲ ਇਹ ਆਪਣਾ ਸੁਸਾਈਡ ਕੈਂਸਲ ਕਰ ਦੇਵੇ। ਦੇਖੋ ਕਿਸੇ ਨੂੰ ਜਦੋਂ ਆਪਾਂ ਸਮਝਾਉਂਦੇ ਹਾਂ
ਕਈ ਵਾਰੀ ਤਾਂ ਮੈਂ ਤੁਹਾਨੂੰ ਦੱਸਿਆ ਇਨਸਾਨ ਦੇ ਵਿੱਚ ਬੜੀ ਸੁਮੱਤ ਪਰਮਾਤਮਾ ਦੀ ਬਖਸ਼ੀ ਹੈ, ਕਈ ਵਾਰੀ ਇੱਦਾਂ ਨਹੀਂ ਹੁੰਦਾ। ਆਪਾਂ ਨੂੰ ਸਮਝਾਉਣ ਲਈ ਆਪਣੇ ਆਪ ਨੂੰ ਡਰੇਨ ਕਰਨਾ ਪੈਂਦਾ। ਮਦਰ ਵੀ ਜਦੋਂ ਆਪਣੇ ਬੱਚੇ ਦੀ ਨੂੰ ਲੁੱਕ ਆਫਟਰ ਕਰਦੀ ਹੈ, ਇੱਕ ਤਰ੍ਹਾਂ ਉਹ ਬਾਏ ਦਾ ਐਂਡ ਆਫ ਦਾ ਡੇ ਡਰੇਨ ਹੋ ਜਾਂਦੀ ਹੈ। ਬਟ ਉਹ ਡਰੇਨ ਤਾਂ ਹੋ ਜਾਂਦੀ ਹੈ, ਬਟ ਉਹ ਐਨਰਜੀ ਜਿਹੜੀ ਹੈ ਉਹ ਬੱਚੇ ਦੇ ਵਿੱਚ ਹੌਲੀ ਹੌਲੀ ਜਾਣ ਲੱਗ ਜਾਂਦੀ ਹੈ। ਪਹਿਲਾਂ ਤਾਂ ਬੱਚਾ ਇਸ ਪਰਮਾਤਮਾ ਨਾ ਕਰੇ ਇਸ ਸਿਚੁਏਸ਼ਨ 'ਚ ਆਏ ਕਿ ਬੱਚੇ ਸੁਸਾਈਡ ਦਾ ਜਾਂ ਕੁਛ ਇੱਦਾਂ ਕਰਦੇ ਆ, ਕੋਈ ਵੀ ਇੱਦਾਂ ਦਾ ਅਟੈਂਪਟ ਲਾਈਫ ਦੇ ਵਿੱਚ ਕੋਈ ਵੀ ਪ੍ਰੋਬਲਮ ਆਏ, ਉਹਦਾ ਸੋਲਿਊਸ਼ਨ ਸੂਨਰ ਔਰ ਲੇਟਰ ਤੁਹਾਨੂੰ ਮਿਲ ਹੀ ਜਾਏਗਾ। ਟਾਈਮ ਦੀ ਗੱਲ ਹੈ। ਹਰ ਇੱਕ ਇਨਸਾਨ ਅੱਛਾ ਹੈ। ਤੁਹਾਡੇ ਆਸ-ਪਾਸ ਜਿੰਨੇ ਲੋਕ ਆ ਸਾਰੇ ਬਹੁਤ ਅੱਛੇ। ਇੱਕ ਥੋਟ ਪ੍ਰੋਸੈਸ ਆਪਣੇ ਮਾਈਂਡ 'ਚ ਰੱਖੋ, ਸਿਚੁਏਸ਼ਨਸ ਕਈ ਵਾਰੀ ਮਾੜੀਆਂ ਚੰਗੀਆਂ ਹੋ ਜਾਂਦੀਆਂ ਜੀ, ਸਰਕਮਸਟਾਂਸਿਸ ਹੈ। ਉਹੀ ਬੰਦਾ ਤੁਹਾਡੇ ਨਾਲ ਬਹੁਤ ਅੱਛਾ ਹੈ, ਉਹੀ ਬੰਦਾ ਤੁਹਾਡੇ ਨਾਲ ਲੜਾਈ ਕਰ ਰਿਹਾ। ਫਰਕ ਕਿੱਥੋਂ ਪਿਆ? ਸਿਰਫ ਸਿਚੁਏਸ਼ਨ ਦਾ ਫਰਕ ਪਏਗਾ। ਬੱਚਿਆਂ ਨੂੰ ਇਹ ਸਮਝਾਉਣਾ, ਸਪੋਜ਼ ਬੱਚੇ ਆ ਜਾਂਦੇ ਆਪਣੀਆਂ ਪ੍ਰੋਬਲਮ ਜ਼ਰੂਰ ਲੈ ਕੇ ਆਉਂਦੇ ਆ, ਉਹ ਕਹਿੰਦੇ ਆ ਕਿ ਉਹਨਾਂ ਦੀ ਬੇਸਿਕ ਪ੍ਰੋਬਲਮ, ਇੱਕ ਦਿਨ ਇੱਕ ਬੱਚਾ ਆਇਆ ਕਹਿੰਦਾ ਉਹਦੀ ਲੜਾਈ ਹੋ ਜਾਂਦੀ ਸੀ। 7th ਦਾ ਬੱਚਾ ਹੈ। ਸਾਰੇ ਬੱਚਿਆਂ ਨਾਲ ਆਲਮੋਸਟ ਕਦੀ ਕਿਸੇ ਦੇ ਨਾਲ ਲੜਾਈ ਹੋ ਗਈ, ਕਦੀ ਕਿਸੇ ਦੇ ਨਾਲ। ਟੀਚਰਸ ਮੇਰੇ ਕੋਲ ਲੈ ਆਉਂਦੇ ਆ ਕਿ ਮੈਡਮ ਇਹਦੀ ਫਾਈਟ ਹੋ ਗਈ ਇੱਦਾਂ। ਮੈਂ ਉਹਨੂੰ ਸੈਪਰੇਟ ਆਪਣੇ ਆਫਿਸ 'ਚ ਬਿਠਾ ਲਿਆ। ਮੈਂ ਕਿਹਾ ਬੇਟੇ ਫਾਈਟ ਕਿਉਂ ਹੁੰਦੀ? ਕਿਹਦੇ ਨਾਲ? ਕਿਹਨੂੰ ਤੁਸੀਂ ਦੇਖਿਆ ਕਿ ਤੁਸੀਂ ਫਾਈਟ ਇੰਨਾ ਕਰਦੇ ਹੋ? ਬੇਟੇ ਫਾਈਟ ਤਾਂ ਕਰਨੀ ਠੀਕ ਨਹੀਂ ਹੈ। ਕਹਿੰਦਾ ਮੈਮ ਮੇਰੇ ਪਾਪਾ ਜਿਹੜੇ ਆ ਨਾ ਉਹ ਬਹੁਤ ਗੁੱਸੇ ਵਾਲੇ ਆ। ਮੇਰੇ ਪਾਪਾ ਬਹੁਤ ਗੁੱਸਾ ਕਰਦੇ ਆ ਨਾ, ਮੈਨੂੰ ਲੱਗਦਾ ਕਿ ਮੈਂ ਨਾ ਉਹਨਾਂ ਤੋਂ ਇਹ ਸਾਰਾ ਗੁੱਸਾ ਸਿੱਖ ਰਿਹਾ। ਅੱਛਾ, ਉਹਨੇ ਆਪੇ ਹੀ ਕਹਿ ਦਿੱਤਾ। ਫਿਰ ਮੈਂ ਉਹਨੂੰ ਪੋਜ਼ੀਟਿਵਲੀ ਸਮਝਾਇਆ, ਬੇਟੇ ਕਿ ਜੋ ਤੇਰੇ ਫਾਦਰ ਕਰ ਰਹੇ ਇਟ ਮੀਨਸ ਤੈਨੂੰ ਪਤਾ ਚੱਲ ਰਿਹਾ ਕਿ ਉਹ ਗਲਤ ਹੈ। ਕਹਿੰਦਾ ਮੈਡਮ ਮੈਨੂੰ ਪਤਾ ਚੱਲ ਰਿਹਾ ਉਹ ਗਲਤ ਹੈ। ਉਹ 7th ਦਾ ਬੱਚਾ ਹੈ। ਤੁਸੀਂ ਇੱਦਾਂ ਨਾ ਸਮਝੋ ਕਿ ਬੱਚਾ 7th ਦਾ ਹੈ ਤਾਂ ਉਹਨੂੰ ਘੱਟ ਸਮਝ ਹੈ, ਜੇ 4th 5th ਦਾ ਹੈ ਤਾਂ ਉਹਨੂੰ ਘੱਟ ਸਮਝ ਹੈ। ਉਹਨੂੰ ਸਮਝ ਹੈ ਸਾਰੀ ਗੁੱਡ ਔਰ ਬੈਡ ਦੀ। ਤਾਂ ਕਹਿੰਦਾ ਕਿ ਮੈਂ ਕਿਹਾ ਤੈਨੂੰ ਪਤਾ ਚੱਲ ਗਿਆ ਤੇਰੇ ਫਾਦਰ ਗਲਤ ਕਰ ਰਹੇ, ਇਹਦਾ ਮਤਲਬ ਤੂੰ ਵੀ ਗਲਤ ਕਰ ਰਿਹਾ ਬੇਟੇ? ਕਹਿੰਦਾ ਹਾਂ। ਫਿਰ ਮੈਂ ਕਿਹਾ ਉਹਨੂੰ ਇੱਦਾਂ ਸਮਝਾਇਆ ਕਿ ਬੇਟੇ ਜਦੋਂ ਤੁਸੀਂ ਗੁੱਸਾ ਕਰਦੇ ਹੋ ਤਾਂ ਤੁਹਾਡੀ ਬੋਡੀ ਦੇ ਵਿੱਚ ਬੈਡ ਬਲੱਡ ਕ੍ਰੀਏਟ ਹੁੰਦਾ, ਫਿਰ ਬੈਡ ਬਲੱਡ ਹੁੰਦਾ ਤੁਹਾਡਾ ਫੇਸ ਵੀ ਰੈੱਡ ਹੋ ਜਾਏਗਾ ਨਾ। ਕਹਿੰਦਾ ਹਾਂ ਮੈਮ ਫੇਸ ਵੀ ਰੈੱਡ ਹੋ ਜਾਏਗਾ। ਫਿਰ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਸਾਰਾ ਬਲੱਡ ਤੁਹਾਡੇ ਮਾਇੰਡ ਦੇ ਵਿੱਚ ਤੁਹਾਨੂੰ ਪਰੇਸ਼ਾਨ ਕਰੇਗਾ। ਕਹਿੰਦਾ ਮੈਡਮ ਬਹੁਤ ਪਰੇਸ਼ਾਨ ਕਰਦਾ। ਫਿਰ ਮੈਂ ਕਿਹਾ ਇਸ ਚੀਜ਼ ਤੋਂ ਆਪਾਂ ਬਾਹਰ ਆਉਣਾ, ਆਪਾਂ ਗੁੱਸਾ ਨਹੀਂ ਕਰਨਾ। ਆਪਣੇ ਆਪ ਨੂੰ ਮੈਂ ਕਿਹਾ 10 ਵਾਰੀ ਉੱਠ ਕੇ ਕਹਿਣਾ ਕਿ ਮੈਂ ਬਹੁਤ ਸਟਰੋਂਗ ਪਰਸਨੈਲਿਟੀ ਹਾਂ। ਇੱਕ ਵਾਰੀ ਮੈਂ ਕਿਹਾ ਸਵੇਰੇ ਉੱਠਣਾ, ਆਪਣੇ ਆਪ ਨੂੰ ਕਹਿਣਾ ਮਿਰਰ 'ਚ ਮੈਂ ਬਹੁਤ ਸਟਰੋਂਗ ਪਰਸਨੈਲਿਟੀ ਹਾਂ ਔਰ ਮੈਂ ਸਾਰੀਆਂ ਸਿਚੁਏਸ਼ਨ ਜਿੰਨੀਆਂ ਵੀ ਲਾਈਫ 'ਚ ਆਉਣਗੀਆਂ ਮੈਂ ਉਹਨਾਂ ਨੂੰ ਬੜਾ ਅੱਛੀ ਤਰ੍ਹਾਂ ਡੀਲ ਕਰੂੰਗਾ। ਜਦੋਂ ਆਪਾਂ ਆਪਣੇ ਆਪ ਨੂੰ ਕਹਿੰਦੇ ਆ ਨਾ ਕਿ ਮੈਂ ਬਹੁਤ ਸਟਰੋਂਗ ਪਰਸਨੈਲਿਟੀ ਹਾਂ, ਤਾਂ ਫਿਰ ਆਪਾਂ ਉਸ ਜੋ ਵੀ ਗਲਤ ਆਪਣੀ ਲਾਈਫ 'ਚ ਹੁੰਦਾ ਉੱਥੋਂ ਉੱਪਰ ਉੱਠਣ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ। ਮੈਮ ਸਲਾਹ ਕਿਹਦੇ ਕੋਲ ਲਵੇ? ਕੋਈ ਬੱਚਾ ਪਰੇਸ਼ਾਨ ਹੈ, ਸਾਰਿਆਂ ਕੋਲ ਤਾਂ ਨਵਰੂਪ ਮੈਡਮ ਨਹੀਂ ਹੈ ਔਰ ਸਾਰੇ ਟੀਚਰਸ ਕੋਲ ਕਈ ਵਾਰ ਆਪਣੀਆਂ ਪ੍ਰੋਬਲਮਸ ਇੰਨੀਆਂ ਹੁੰਦੀਆਂ ਕਿ ਡਿਊਟੀ ਖਤਮ ਹੋਈ, ਟਾਈਮ ਹੋਇਆ, ਚਲੇ ਗਏ, ਅਤੇ ਬੱਚਾ ਕਈ ਵਾਰ ਬੱਚੇ ਕੋਲ ਕੁਛ ਸ਼ੇਅਰ ਕਰਨ ਨੂੰ ਹੀ ਨਹੀਂ ਹੁੰਦਾ। ਫੈਮਿਲੀ ਪ੍ਰੋਬਲਮ ਹੈ, ਉਹ ਕਹਿੰਦਾ ਮੈਂ ਬਾਹਰ ਕਿਹਦੇ ਨਾਲ ਸ਼ੇਅਰ ਕਰਾਂ? ਉਹਦੇ ਕੋਲ ਕੋਈ ਬਾਹਰ ਵੀ ਨਹੀਂ ਹੈ, ਉਹ ਆਪਣੇ ਥੋਟ ਪ੍ਰੋਸੈਸ ਦੇ ਵਿੱਚ ਆਪ ਹੀ ਖਤਮ ਹੁੰਦਾ ਰਹਿੰਦਾ। ਮੈਂ ਬੱਚਿਆਂ ਨੂੰ ਇੱਕ ਗੱਲ ਜ਼ਰੂਰ ਕਹਿੰਦੀ ਹਾਂ ਕਲਾਸ 'ਚ ਵੀ, ਜਾਂ ਜਿੰਨੇ ਬੱਚੇ ਡੀਲ ਕਰਦੇ ਆ, ਜਦੋਂ ਤੁਹਾਨੂੰ ਕੋਈ ਪ੍ਰੋਬਲਮ ਆ ਜਾਏ ਹਮੇਸ਼ਾ ਉਹਨੂੰ ਸ਼ੇਅਰ ਕਰੋ। ਜੇ ਤੁਸੀਂ ਕਈ ਬੱਚੇ ਇੱਦਾਂ ਦੇ ਆ, ਮੈਕਸਿਮਮ ਜਿੱਦਾਂ ਤੁਸੀਂ ਕਹਿ ਰਹੇ ਹੋ ਨਾ, ਕੋਈ ਤੁਹਾਡੇ ਕੋਲ ਆਇਆ ਕਿ ਮੈਂ ਸੁਸਾਈਡ ਕਰਨਾ ਜਾਂ ਮੈਂ ਕੋਈ ਰੋਂਗ ਸਟੈਪ ਲੈ ਰਿਹਾ, ਉਹ ਬੇਸਿਕਲੀ ਬੱਚੇ ਇੱਦਾਂ ਦੇ ਹੁੰਦੇ ਆ ਜਾਂ ਉਹ ਇਨਸਾਨ ਇੱਦਾਂ ਦੇ ਹੁੰਦੇ ਆ ਕਿਉਂਕਿ ਉਹ ਸ਼ੇਅਰ ਨਹੀਂ ਕਰਦੇ ਆਪਣੀ ਪ੍ਰੋਬਲਮ। ਤੁਹਾਡੇ ਆਸ-ਪਾਸ ਪਰਮਾਤਮਾ ਦੀ ਮਿਹਰ ਦੇ ਨਾਲ ਬਹੁਤ ਹੀ ਚੰਗੇ ਲੋਕ ਦੁਨੀਆ ਦੇ ਵਿੱਚ ਹੈ। ਤੁਹਾਡਾ ਟਰਸਟ ਕਿਹਦੇ 'ਤੇ ਆ? ਹਮੇਸ਼ਾ ਉਹਦੇ ਨਾਲ ਸ਼ੇਅਰ ਕਰੋ। ਤੁਹਾਨੂੰ ਜੇ ਟਰਸਟ ਹੀ ਨਹੀਂ ਡਿਵੈਲਪ ਕਰਨਾ ਆਇਆ, ਇਹ ਵੀ ਇੱਕ ਬਹੁਤ ਵੱਡਾ ਕਹਿ ਲਓ ਕਿ ਹਿਊਮਨ ਦਾ ਟਰੇਟ ਹੈ ਕਿ ਆਪਾਂ ਟਰਸਟ ਕਰਦੇ ਹਾਂ। ਕਈ ਲੋਕ ਹੁੰਦੇ ਉਹ ਸਾਰਿਆਂ 'ਤੇ ਬੇਵਿਸ਼ਵਾਸੀ ਰੱਖਦੇ ਆ। ਉਹਨਾਂ ਨੂੰ ਲੱਗਦਾ ਵੀ ਇਹ ਵੀ ਠੀਕ ਨਹੀਂ ਹੈ, ਇਹ ਵੀ ਠੀਕ ਨਹੀਂ ਹੈ, ਇਹ ਵੀ ਠੀਕ ਨਹੀਂ ਹੈ। ਇਹ ਜਿਹੜਾ ਵਿਸ਼ਵਾਸ ਨਾ ਕਰਨਾ ਇਹ ਵੀ ਇੱਕ ਪ੍ਰੋਬਲਮ ਹੈ। ਤੁਸੀਂ ਵਿਸ਼ਵਾਸ ਕਰੋ। ਮੈਨੂੰ ਲੱਗਦਾ ਕਿ ਹਾਂ ਮੈਨੂੰ ਮੇਰੇ ਟੀਚਰ 'ਤੇ ਵਿਸ਼ਵਾਸ ਹੈ, ਮੈਂ ਉਹਦੇ ਨਾਲ ਗੱਲ ਕਰ ਲਈ। ਮਦਰ 'ਤੇ ਵਿਸ਼ਵਾਸ ਹੈ, ਉਹਦੇ ਨਾਲ ਗੱਲ ਕਰ ਲਈ। ਬੱਚੇ ਨੂੰ ਇੱਦਾਂ ਲੱਗਦਾ ਕਿ ਕੋਈ ਫਰੈਂਡ ਹੈ, ਉਹਦੇ ਨਾਲ ਗੱਲ ਕਰ ਲਈ। ਹਮੇਸ਼ਾ ਬੱਚਿਆਂ ਨੂੰ ਸਿਖਾਓ ਕੋਈ ਪ੍ਰੋਬਲਮ ਆਏ, ਪਹਿਲਾਂ ਤਾਂ ਪੇਰੈਂਟਸ ਹੀ ਇੰਨੇ ਕਲੋਜ਼ ਹੋਣ ਕਿ ਬੱਚੇ ਨੂੰ ਪ੍ਰੋਬਲਮ ਆਏ, ਰੋਜ਼ ਬੱਚਿਆਂ ਨੂੰ ਔਨ ਐਂਡ ਆਫਨ ਕਹੋ ਕਿ ਬੇਟੇ ਤੈਨੂੰ ਜਦੋਂ ਪ੍ਰੋਬਲਮ ਆਏ ਮੈਨੂੰ ਜ਼ਰੂਰ ਦੱਸੋ, ਗੁੱਡ ਔਰ ਬੈਡ ਹੋਏ। ਔਰ ਫਿਰ ਤੁਸੀਂ ਇੱਦਾਂ ਨਾ ਕਰੋ ਕਿ ਜੇ ਬੱਚੇ ਨੇ ਤੁਹਾਨੂੰ ਪ੍ਰੋਬਲਮ ਦੱਸਦੀ ਫਿਰ ਤੁਸੀਂ ਬਹੁਤ ਓਵਰ ਰਿਐਕਟ ਕਰਕੇ ਦੱਸੋ, ਇਹ ਤੂੰ ਕਿਸ ਤਰ੍ਹਾਂ ਕਰਤਾ। ਜਿੱਦਾਂ ਹੀ ਤੁਸੀਂ ਇਹ ਕਹੋਗੇ ਨਾ ਇਹ ਤੂੰ ਕਿਸ ਤਰ੍ਹਾਂ ਕਰਤਾ, ਬੱਚਾ ਤਾਂ ਹੋਰ ਡਾਊਨ ਹੋ ਜਾਏਗਾ। ਉਹਨੇ ਆਪਣੀ ਛੋਟੀ ਗੱਲ ਤੁਹਾਨੂੰ ਆ ਕੇ ਦੱਸੀ, ਮੇਰੀ ਗਲਤੀ ਹੈ, ਬਹੁਤ ਤੁਸੀਂ ਉਹਨੂੰ ਓਵਰ ਰਿਐਕਟ ਕੀਤਾ
ਉਹਨੂੰ ਡੀਲ ਨਹੀਂ ਪ੍ਰੋਪਰਲੀ ਉਹਦੇ ਲੈਵਲ 'ਤੇ ਕੀਤਾ, ਨੈਕਸਟ ਟਾਈਮ ਉਹ ਚਾਹੇ ਤੁਸੀਂ 100 ਵਾਰੀ ਕਹੋ ਮੈਨੂੰ ਪ੍ਰੋਬਲਮ ਆ ਕੇ ਦੱਸੋ, ਤੁਹਾਨੂੰ ਨਹੀਂ ਦੱਸੇਗਾ। ਤਾਂ ਜੋ ਵੀ ਇੱਦਾਂ ਦੀਆਂ ਪ੍ਰੋਬਲਮਸ ਆਉਂਦੀਆਂ ਉਹ ਬਹੁਤ ਜ਼ਿਆਦਾ ਲੈਵਲ 'ਤੇ ਨਾ ਚਲੇ ਜਾਣ, ਉਹਨੂੰ ਪਹਿਲਾਂ ਹੀ ਸੌਰਟ ਆਊਟ ਕਰੋ। ਛੋਟੀ ਜਿਹੀ ਪ੍ਰੋਬਲਮ ਆਈ ਹੈ, ਬੱਚਾ ਤੁਹਾਨੂੰ ਦੱਸ ਰਿਹਾ, ਚਾਹੇ ਕੋਈ ਟੀਚਰ ਵੀ ਹੈ, ਆਪਣੇ ਲੈਵਲ 'ਤੇ ਜੋ ਤੁਸੀਂ ਉਹਨੂੰ ਸਮਝਾ ਸਕਦੇ ਹੋ ਪੋਜ਼ੀਟਿਵ, ਕਿ ਲਾਈਫ ਦੀ ਬੇਟੇ ਕੋਈ ਵੀ ਪ੍ਰੋਬਲਮ ਹੈ ਸੂਨਰ ਔਰ ਲੇਟਰ, ਅੱਜ ਨਹੀਂ ਤਾਂ ਕੱਲ੍ਹ, ਚਾਹੇ ਫਿਜ਼ੀਕਲ ਹੈ ਪ੍ਰੋਬਲਮ, ਚਾਹੇ ਤੁਹਾਡੀ ਕੋਈ ਰਿਲੇਸ਼ਨਸ਼ਿਪ ਦੀ ਪ੍ਰੋਬਲਮ ਹੈ, ਉਹ ਖਤਮ ਤਾਂ ਹੋਣੀ ਹੈ। ਪਰਮਾਤਮਾ ਨੇ ਹਰ ਚੀਜ਼ ਨੂੰ ਸਿਰਜਿਆ ਹੈ, ਹਰ ਚੀਜ਼ ਦਾ ਅੰਤ ਵੀ ਹੈ, ਤਾਂ ਫਿਰ ਪ੍ਰੋਬਲਮਸ ਦਾ ਵੀ ਅੰਤ ਹੈ। ਮੈਮ ਕੋਈ ਵਰਸਟ ਕੇਸ ਅੱਜ ਤੱਕ ਤੁਹਾਡੇ ਕੋਲ ਆਇਆ ਹੋਵੇ, ਤੁਸੀਂ ਕਿਹਾ ਹੋਵੇ ਹੁਣ ਇਹ ਤਾਂ ਮਤਲਬ ਕੀ ਹੋ ਰਿਹਾ ਦੁਨੀਆ 'ਚ, ਬੱਚੇ ਆ ਕੇ ਕਹਾਣੀਆਂ ਸ਼ੇਅਰ ਕਰ ਰਹੇ ਹੋਣ, ਜਾਂ ਤੁਹਾਡੇ ਕੋਲ ਕੁਝ ਪਹੁੰਚਿਆ ਹੋਵੇ ਇੱਦਾਂ ਦੀ ਕੋਈ, ਕਿ ਅੱਜ ਇੰਨੀ ਤੇਜ਼ ਜ਼ਮਾਨਾ ਹੋ ਗਿਆ ਕਿ ਇੱਥੇ ਤੱਕ ਪਹੁੰਚ ਗਈਆਂ ਗੱਲਾਂ? ਬੱਚੇ ਕੈਮਰੇ 'ਤੇ ਸ਼ੇਅਰ ਕਰਨ ਵਾਲੀ ਹੈਗੀ, ਕਈ ਵਾਰੀ ਹੁੰਦੀਆਂ ਜਿਹੜੀਆਂ ਆਪਾਂ ਨਹੀਂ ਡਿਸਕਸ ਕਰ ਸਕਦੇ। ਹਾਂਜੀ, ਬੱਚੇ, ਇੱਕ ਬੱਚਾ ਸੀ ਬਹੁਤ ਹੀ ਜ਼ਿਆਦਾ ਇੰਟੈਲੀਜੈਂਟ ਸੀਗਾ, ਬੱਚੇ ਨੇ CA ਕੰਪਲੀਟ ਕਰ ਲਈ, ਉਹਦਾ ਵੀ ਇੱਕ ਰਿਲੇਸ਼ਨਸ਼ਿਪ ਦੇ ਵਿੱਚ ਪ੍ਰੋਬਲਮ ਆਈ, ਬੱਚੇ ਨੇ ਸੁਸਾਈਡ ਵੀ ਕਰ ਲਿਆ। ਲੜਕੇ ਨੇ ਸੁਸਾਈਡ ਵੀ ਕਰ ਲਿਆ। ਤਾਂ ਲੇਟਰ ਔਨ ਮਤਲਬ ਕਿ ਉਸ ਗੱਲ ਬਾਰੇ ਪਤਾ ਚੱਲਿਆ। ਕਹਿਣ ਦਾ ਮਤਲਬ ਹੈ ਕਿ ਸਿਚੁਏਸ਼ਨਲ ਹੈ, ਉਹ ਸਿਚੁਏਸ਼ਨ ਨੂੰ ਤੁਸੀਂ ਸੰਭਾਲ ਜਾਓ, ਇਹੀ ਸਿਖਾਉਣਾ ਹੈ। ਮੈਂ ਤੁਹਾਨੂੰ ਕਿਹਾ ਵੀ ਇੱਕ ਦਿਨ 'ਚ ਕੋਈ ਨਹੀਂ ਸਿੱਖੇਗਾ, ਮਦਰ ਫਾਦਰ ਵੀ ਡੇਲੀ ਬੱਚਿਆਂ ਨੂੰ ਕਾਊਂਸਲ ਕਰਨ। ਉਹ ਬੱਚਾ ਤੁਹਾਡੇ ਟੱਚ 'ਚ ਸੀਗਾ ਮੈਮ? ਉਹ ਬੱਚਾ ਇੰਨਾ ਜ਼ਿਆਦਾ ਟੱਚ ਨਹੀਂ ਸੀਗਾ, ਬਟ ਇੱਦਾਂ ਸੀਗਾ ਕਿ ਜਿਸ ਟਾਈਮ ਉਹ ਪੜ੍ਹ ਰਿਹਾ ਸੀ ਉਸ ਟਾਈਮ 'ਤੇ ਬਹੁਤ ਹੀ ਅੱਛਾ ਰਿਲੇਸ਼ਨ ਸੀ ਉਹਦਾ। ਫਿਰ ਉਸ ਤੋਂ ਬਾਅਦ ਬੱਚੇ ਵੀ ਪੜ੍ਹਨ ਲੱਗ ਜਾਂਦੇ ਆਪਣਾ, ਔਰ ਉਹਨਾਂ ਕੋਲ ਵੀ ਇੰਨੇ ਬਿਜ਼ੀ ਟਾਈਮ ਦੇ ਵਿੱਚ ਕਈ ਵਾਰੀ ਨਹੀਂ ਟਾਈਮ ਹੁੰਦਾ ਕਿ ਉਹ ਇਨ ਟੱਚ ਹੋਣ। ਮੈਂ ਉਹੀ ਕਹਿ ਰਹੀ ਹਾਂ, ਕਿਸੇ ਦੇ ਨਾਲ ਜ਼ਰੂਰ ਸ਼ੇਅਰ ਕਰੋ ਆਪਣੀ ਪ੍ਰੋਬਲਮ ਨੂੰ, ਤੁਹਾਨੂੰ ਸੋਲਿਊਸ਼ਨ ਮਿਲੇਗਾ ਹੀ ਮਿਲੇਗਾ, ਅੱਜ ਨਹੀਂ ਮਿਲੇਗਾ ਤਾਂ ਕੱਲ੍ਹ ਮਿਲੇਗਾ। ਕਈ ਵਾਰ ਬੱਚੇ ਰਿਗਰੈਟ 'ਚ ਵੀ ਚਲੇ ਜਾਂਦੇ ਨੇ ਕਿ ਠੀਕ ਹੈ ਇੱਕ ਨਾ ਇੱਕ ਦਿਨ ਕਾਮਯਾਬ ਤਾਂ ਮੈਂ ਹੋ ਹੀ ਜਾਣਾ, ਅਤੇ ਰਿਲੇਸ਼ਨਸ਼ਿਪ 'ਚ ਮੈਂ ਉਹਨੂੰ ਕਿਉਂ ਛੱਡਾਂ। ਤਾਂ ਇਹ ਵੀ ਬੱਚਿਆਂ ਦਾ ਥੋਟ ਪ੍ਰੋਸੈਸ ਹੁੰਦਾ ਕਿ ਅਸੀਂ ਬਚਪਨ ਦੇ ਪਿਆਰ ਨਾਲ ਹੀ ਵਿਆਹ ਕਰਾਉਣਾ ਚਾਹੁੰਦੇ ਹਾਂ, ਅਤੇ ਆਪ ਤਾਂ ਸੰਘਰਸ਼ ਕਰ ਹੀ ਰਹੇ ਹਾਂ, ਅਤੇ ਨਾਲ ਨਾਲ ਸਾਰਾ ਹੀ ਦਿਹਾੜੀ ਉਹਨੂੰ ਵੀ ਲਟਕਾਇਆ ਹੈ ਨਾਲ ਹੀ, ਕਿ ਤੂੰ ਵੀ ਲਟਕੀ ਰਿਹਾ ਮੈਂ ਵੀ ਲਟਕਿਆ ਹਾਂ, ਇੱਕ ਨਾ ਇੱਕ ਦਿਨ ਅਸੀਂ ਕਾਮਯਾਬ ਹੋਵਾਂਗੇ। ਇਹ ਵੀ ਕਿਤੇ ਨਾ ਕਿਤੇ ਬੱਚੇ ਪ੍ਰੈਸ਼ਰ ਲੈ ਜਾਂਦੇ। ਹਾਂ, ਸਾਰੀਆਂ ਗੱਲਾਂ ਦਾ ਪ੍ਰੈਸ਼ਰ ਹੈ। ਮੈਂ ਤੁਹਾਨੂੰ ਕਿਹਾ ਨਾ ਕਿ ਰਾਈਟ ਟਾਈਮ 'ਤੇ, ਜਿਸ ਤਰ੍ਹਾਂ ਕੋਈ ਵੀ ਰਿਲੇਸ਼ਨਸ਼ਿਪ 'ਚ ਬੱਚਾ ਹੈ, ਉਹ ਰਾਈਟ ਟਾਈਮ ਤਾਂ ਹੀ ਤਾਂ ਕਹਿੰਦੇ ਬਹੁਤ ਜ਼ਰੂਰੀ ਹੈ। ਪੇਰੈਂਟਸ ਵੀ ਤਾਂ ਹੀ ਸਮਝਾਉਂਦੇ ਆ ਕਿ ਰਾਈਟ ਟਾਈਮ ਜ਼ਰੂਰੀ ਹੈ, ਕਿਉਂਕਿ ਉਸ ਟਾਈਮ 'ਤੇ ਸਮਝ ਨਹੀਂ ਹੈ ਤੁਹਾਨੂੰ ਇੱਦਾਂ ਲੱਗਦਾ ਕਿ ਹਾਂ ਮੈਂ ਸ਼ਾਇਦ ਇੰਨਾ ਰਿਲੇਸ਼ਨਸ਼ਿਪ ਨਿਭਾ ਪਾਵਾਂ। ਫਿਰ ਪ੍ਰੋਬਲਮਸ ਆਉਂਦੀਆਂ, ਸ਼ਾਇਦ ਮਨੀ ਦੀ ਵੀ ਪ੍ਰੋਬਲਮ ਆਉਂਦੀ ਹੈ ਬੱਚਿਆਂ ਨੂੰ, ਬॉयਜ਼ ਸਪੈਸ਼ਲੀ, ਉਹ ਪ੍ਰੈਸ਼ਰ ਦੇ ਵਿੱਚ ਆਉਂਦੇ ਆ, ਫਿਰ ਉਹ ਪ੍ਰੈਸ਼ਰ ਦੇ ਵਿੱਚ ਹੀ ਕੋਈ ਰੋਂਗ ਸਟੈਪ ਲੈ ਜਾਂਦੇ ਆ। ਸੋਸ਼ਲ ਮੀਡੀਆ ਇਨਫਲੂਐਂਸ ਕਰਦਾ ਮੈਂ ਬੱਚਿਆਂ ਨੂੰ, ਜੋ ਅੱਜ ਕੱਲ੍ਹ ਇੰਨਾ ਐਡਵਾਂਸ ਹੋ ਚੁੱਕਾ, ਇੰਸਟਾਗ੍ਰਾਮ, ਫੇਸਬੁੱਕ, ਜਿਵੇਂ ਤੁਸੀਂ ਗੱਲ ਕੀਤੀ ਫਿਲਮਾਂ ਦੀ, ਨੈਟਫਲਿਕਸ ਦੀ, ਇਹ ਚੀਜ਼ਾਂ ਬੱਚਿਆਂ 'ਤੇ ਪ੍ਰਭਾਵ ਪਾਉਂਦੀਆਂ ਕਿਤੇ ਨਾ ਕਿਤੇ। ਸ਼ਾਇਦ ਬੱਚੇ ਆਪ ਵੀ ਚੰਗੀਆਂ ਚੀਜ਼ਾਂ ਕੰਜ਼ਿਊਮ ਕਰਕੇ ਰਾਜੀ ਨਹੀਂ ਹੈਗੇ, ਉਹਨਾਂ ਨੂੰ ਅਟਰੈਕਟਿਵ ਮਾੜੀਆਂ ਚੀਜ਼ਾਂ ਕਰ ਰਹੀਆਂ। ਦੇਖੋ, ਮੈਂ ਤੁਹਾਨੂੰ ਸਭ ਤੋਂ ਇੰਪੋਰਟੈਂਟ ਦੱਸਿਆ, ਹਰ ਇਨਸਾਨ ਡਿਫਰੈਂਟ ਹੈ, ਉਹ ਆਪਣੀ ਸੋਚ ਸਮਝ ਦੇ ਅਕੋਰਡਿੰਗ ਹੀ ਕੰਜ਼ਿਊਮ ਕਰ ਰਿਹਾ। ਬੱਚੇ ਅੱਜ ਕੱਲ੍ਹ ਬਹੁਤ ਜ਼ਿਆਦਾ ਗੇਮਸ ਦਾ, ਜੋ ਵੀਡੀਓ ਗੇਮਸ ਬੱਚੇ ਖੇਲ ਰਹੇ, ਉਹਦਾ ਬਹੁਤ ਹੀ ਨੈਗੇਟਿਵ ਇੰਪੈਕਟ ਹੈ। ਮੈਂ ਜਦੋਂ ਵੀ ਕਲਾਸ 'ਚ ਆਉਂਦੀ ਹਾਂ, ਮੈਂ ਹਮੇਸ਼ਾ ਹੀ, ਜਿਸ ਵੀ ਕਲਾਸ 'ਚ ਚਾਹੇ 2 ਮਿੰਟ ਲਈ ਜਾਵਾਂ, ਮੈਂ ਹਮੇਸ਼ਾ ਕਹਿੰਦੀ ਹਾਂ ਕਿ ਬੇਟੇ ਫੋਨ ਦੀ ਜੋ ਤੁਹਾਡੀ ਟਾਈਮਿੰਗਸ ਹੈ ਉਹ ਲਿਮਿਟ ਹੋਣੀ ਚਾਹੀਦੀ, ਮੈਕਸੀਮਮ ਹਾਫ ਐਨ ਆਰ, ਉਨਾ ਹੀ ਤੁਸੀਂ ਦੇਖੋ। ਤੁਸੀਂ ਇੱਦਾਂ ਨਾ ਸੋਚੋ ਕਿ ਮੈਂ 5 ਘੰਟੇ 6 ਘੰਟੇ ਫੋਨ 'ਤੇ ਹੀ ਹੈ, ਕਿਉਂਕਿ ਤੁਹਾਨੂੰ ਖੁਦ ਤੋਂ ਸਮਝ ਨਹੀਂ ਆ ਰਹੀ। ਅਗਰ ਤੁਸੀਂ ਡੇਲੀ ਜਾ ਕੇ ਇਹ ਗੱਲ ਬੋਲ ਰਹੇ ਹੋ, ਸ਼ਾਇਦ ਜੇ 40 ਬੱਚੇ ਕਲਾਸ 'ਚ ਬੈਠੇ ਆ, ਉਹਦੇ ਵਿੱਚੋਂ ਮੇਬੀ 20 ਨੇ ਤੁਹਾਡੀ ਗੱਲ ਨੂੰ ਫੋਲੋ ਕਰ ਲਿਆ। ਜੇ 20 ਵੀ ਫੋਲੋ ਕਰ ਗਏ ਤਾਂ ਇਹਦਾ ਮਤਲਬ ਤੁਸੀਂ ਸਕਸੈਸਫੁਲ ਹੋ। ਤਾਂ ਬੱਚਿਆਂ ਦੇ ਵਿੱਚ ਜੋ ਵਟਐਵਰ ਦਾ ਚੇਂਜਿਸ ਆਰ ਦੇਅਰ, ਸੋਸ਼ਲ ਮੀਡੀਆ ਨੇ ਬਹੁਤ ਜ਼ਿਆਦਾ ਚੇਂਜ ਲਿਆਂਦੀ ਹੈ, ਉਹ ਪੋਜ਼ੀਟਿਵ ਵੀ ਹੈ, ਉਹ ਕਈ ਪਾਸੇ ਨੈਗੇਟਿਵ ਹੈ ਕਿ ਟਾਈਮਿੰਗਸ ਬੱਚਿਆਂ ਦੀ ਬਹੁਤ ਜ਼ਿਆਦਾ ਪ੍ਰੋਲੋਂਗ ਹੋ ਗਈ ਹੈ। ਬੱਚੇ ਬਹੁਤ ਜ਼ਿਆਦਾ ਟਾਈਮ ਲਈ ਫੋਨ ਦੇ ਇਨ ਟੱਚ ਹੈ, ਉਹਦੇ ਵਿੱਚ ਉਹਨਾਂ ਨੂੰ ਟਾਈਮ ਮੈਨੇਜਮੈਂਟ ਡਿਫਿਕਲਟੀ ਹੋ ਗਈ, ਪੇਰੈਂਟਸ ਦੇ ਨਾਲ ਇੰਟਰੈਕਸ਼ਨ ਘੱਟ ਗਈ। ਮਤਲਬ ਇੱਕ ਚੀਜ਼ ਜੋ ਹੈ ਉਹ ਮਲਟੀਪਲ ਥਿੰਗਸ ਨੂੰ ਅਫੈਕਟ ਕਰ ਰਹੀ ਹੈ। ਬੱਚਾ ਪਹਿਲਾਂ ਸਕੂਲ ਚਲਾ ਗਿਆ, ਉਹ ਆਇਆ, ਉਹਨੇ ਫ਼ੋਨ ਉਠਾ ਲਿਆ, ਆਪਣਾ ਖਾਣਾ ਵਗੈਰਾ ਖਾਧਾ, ਫ਼ੋਨ ਦੇਖ ਲਿਆ, ਉਸ ਤੋਂ ਬਾਅਦ ਉਹ ਟਿਊਸ਼ਨ 'ਤੇ ਚਲਾ ਗਿਆ, ਫਿਰ ਉਸ ਤੋਂ ਬਾਅਦ ਆਇਆ, ਉਹਨੂੰ ਕੋਈ ਨਾ ਕੋਈ ਇੱਧਰ ਉੱਧਰ ਕੰਮ ਹੈ, ਮਤਲਬ ਕਿ ਉਹਦੇ ਕੋਲ ਟਾਈਮ ਨਹੀਂ ਰਿਹਾ ਆਪਣੇ ਪੇਰੈਂਟਸ ਕੋਲ ਬੈਠਣ ਦਾ। ਉਹਨੂੰ ਸਮਝ ਨਹੀਂ ਆ ਰਹੀ। ਜਦੋਂ ਪੇਰੈਂਟਸ ਕੋਲ ਨਹੀਂ ਬੈਠਦਾ, ਇੱਦਾਂ ਨਹੀਂ ਹੈ ਕਿ ਪੇਰੈਂਟਸ ਨਹੀਂ ਚਾਹੁੰਦੇ ਬੱਚਾ ਬੈਠੇ, ਪੇਰੈਂਟਸ ਟਾਈਮ ਵੀ ਕੱਢਦੇ, ਕਈ ਵਾਰੀ ਬੱਚੇ ਹੀ ਨਹੀਂ ਬੈਠਣਾ ਚਾਹੁੰਦੇ। ਜਿਹੜੇ ਵਰਕਿੰਗ ਪੇਰੈਂਟਸ ਨੇ ਮੈਮ, ਜਿੱਦਾਂ ਹੁਣ ਤੁਸੀਂ ਵਰਕਿੰਗ ਵੂਮਨ ਵੀ ਹੋ, ਨਾਲ ਤੁਸੀਂ ਟੀਚਰ ਵੀ ਹੋ, ਤੁਹਾਡੇ ਬੱਚੇ ਵੀ 2 ਨੇ, ਜਿਹੜੇ ਵਰਕਿੰਗ ਪੇਰੈਂਟਸ ਨੇ ਉਹ ਕਿਵੇਂ ਆਪਣੇ ਬੱਚਿਆਂ ਨੂੰ ਟਾਈਮ ਦੇਣ? ਕਿਉਂਕਿ ਮੇਰਾ ਇੱਕ ਫਰੈਂਡ ਹੈ ਉਮੀਸ਼, ਅਤੇ ਉਹਦੇ ਮਦਰ ਵਰਕਿੰਗ ਸੀਗੇ,
ਦੋਨੋਂ ਉਹਨਾਂ ਦੇ ਪੇਰੈਂਟਸ ਜਿਹੜੇ ਉਹ ਬੈਂਕ 'ਚ ਜੌਬ ਕਰਦੇ ਸੀਗੇ, ਉਹਨੂੰ ਬੜੀ ਦਿੱਕਤ ਆਉਂਦੀ ਸੀਗੀ ਜਦੋਂ ਉਹ ਸਕੂਲ ਹੁੰਦਾ ਸੀਗਾ, ਮੰਮਾ ਘਰ ਹੁੰਦੇ ਸੀਗੇ, ਫਿਰ ਮੰਮਾ ਜੌਬ 'ਤੇ ਚਲੇ ਜਾਂਦੇ ਸੀਗੇ। ਜਿਹੜੀਆਂ ਵਰਕਿੰਗ ਵੂਮਨ ਨੇ ਉਹ ਆਪਣੇ ਬੱਚਿਆਂ ਦਾ ਕਿਵੇਂ ਧਿਆਨ ਰੱਖਣ? ਦੇਖੋ ਇੱਥੇ ਪੂਰੀ ਫੈਮਿਲੀ ਦਾ ਇੰਪੋਰਟੈਂਟ ਰੋਲ ਹੈ। ਅਗਰ ਤਾਂ ਨਿਊਕਲੀਅਰ ਫੈਮਿਲੀ ਹੈ ਫਿਰ ਤਾਂ ਤੁਹਾਨੂੰ ਬਹੁਤ ਜ਼ਿਆਦਾ ਟਾਈਮ ਦੇਣਾ ਪਏਗਾ, ਬਹੁਤ ਸੋਚਣਾ ਪਏਗਾ ਕਿ ਮਦਰ ਦਾ ਵਰਕਿੰਗ ਹੋਣਾ ਹੈ ਜਾਂ ਨਹੀਂ ਹੋਣਾ। ਅਗਰ ਜੁਆਇੰਟ ਫੈਮਿਲੀ ਹੈ, ਜਿਸ ਤਰ੍ਹਾਂ ਸਾਡੀ ਜੁਆਇੰਟ ਫੈਮਿਲੀ ਹੈ, ਗ੍ਰੈਂਡਫਾਦਰ ਗ੍ਰੈਂਡ ਮਦਰ ਹੈ, ਅਗਰ ਮੈਂ ਵਰਕਿੰਗ ਹਾਂ ਤਾਂ ਇੱਦਾਂ ਨਹੀਂ ਹੈ ਕਿ ਉਹ ਇਗਨੋਰ ਕਰਨਗੇ, ਉਹ ਵੀ ਪੂਰਾ ਧਿਆਨ ਰੱਖਦੇ ਆ ਬੱਚਿਆਂ ਦਾ। ਜੇ ਵਰਕਿੰਗ ਹੋ ਤੁਹਾਨੂੰ, ਉਹੀ ਹੈ ਟਾਈਮ ਮੈਨੇਜਮੈਂਟ ਬਹੁਤ ਇੰਪੋਰਟੈਂਟ ਆ ਜਾਂਦਾ। ਅੱਜ ਕੱਲ੍ਹ ਅੱਗੇ ਅੱਗੇ ਤਾਂ ਨਿਊਕਲੀਅਰ ਫੈਮਲੀਆਂ ਹੀ ਹੋ ਰਹੀਆਂ ਮੈਮ। ਅਸੀਂ ਮੈਨੂੰ ਲੱਗਦਾ ਮੇਰੀ ਵੀ ਪਰਵਰਿਸ਼ ਸ਼ਾਇਦ ਜੁਆਇੰਟ ਫੈਮਿਲੀ ਦਾ ਹੀ ਹੱਥ ਹੈ। ਹਾਂਜੀ, ਬਹੁਤ ਇੰਪੋਰਟੈਂਟ ਰੋਲ ਹੈ। ਔਰ ਇਹਦੇ ਵਿੱਚ ਫਿਰ ਮਦਰ ਨੇ ਬੱਚੇ ਨੂੰ ਇੱਕ ਰਿਅਲਾਈਜ਼ ਕਰਾਉਣੀ ਹੈ ਕਿ ਗ੍ਰੈਂਡ ਮਦਰ ਵੀ ਉਨੀ ਇੰਪੋਰਟੈਂਟ ਹੈ, ਗ੍ਰੈਂਡ ਫਾਦਰ ਨੇ ਜੋ ਕਹਿ ਦਿੱਤਾ ਉਹ ਵੀ ਇੰਪੋਰਟੈਂਟ ਹੈ, ਤੇਰੇ ਫਾਦਰ ਦੀ ਵੀ ਇੰਪੋਰਟੈਂਸ ਹੈ ਲਾਈਫ ਦੇ ਵਿੱਚ। ਸਾਰਿਆਂ ਦੀ ਇੰਪੋਰਟੈਂਸ ਨੂੰ ਰਿਅਲਾਈਜ਼ ਕਰਾਉਣਾ ਮੈਕਸੀਮਮ, ਕਿਉਂਕਿ ਬੱਚਾ ਸਭ ਤੋਂ ਜ਼ਿਆਦਾ ਟਰਸਟ ਕਿਤੇ ਕਰਦਾ ਮਦਰ 'ਤੇ। ਉਹਨੂੰ ਲੱਗਦਾ ਕਿ ਜੋ ਮੇਰੇ ਮਦਰ ਨੇ ਕਹਿ ਦਿੱਤਾ ਉਹ ਬਹੁਤ ਹੀ ਸਹੀ ਗੱਲ ਹੈ, ਕਿਉਂਕਿ ਬੱਚੇ ਨੂੰ ਸ਼ੁਰੂ ਤੋਂ ਹੀ ਆਪਣੀ ਮਦਰ 'ਤੇ ਬਹੁਤ ਭਰੋਸਾ ਹੁੰਦਾ। ਮਦਰ ਨੇ ਰਿਅਲਾਈਜ਼ ਕਰਾਉਣਾ ਕਿ ਜੋ ਵੀ ਤੁਹਾਡੇ ਪੇਰੈਂਟਸ ਹੈ, ਗ੍ਰੈਂਡ ਪੇਰੈਂਟਸ ਹੈ, ਉਹਨਾਂ ਦੀ ਉਨੀ ਰਿਸਪੈਕਟ ਕਰੋ ਜਿੰਨੀ ਤੁਸੀਂ ਆਪਣੇ ਪੇਰੈਂਟਸ ਦੀ ਕਰ ਰਹੇ ਹੋ। ਤਾਂ ਜੇ ਤੁਸੀਂ ਵਰਕਿੰਗ ਹੋ ਤਾਂ ਫਿਰ ਤੁਹਾਡਾ ਰੋਲ ਡਬਲ ਟਾਈਮ ਮੈਨੇਜਮੈਂਟ ਹੈ ਤੁਹਾਡੀ। ਤੁਹਾਨੂੰ ਦੇਖਣਾ ਹੈ ਕਿ ਇੰਨੇ ਟਾਈਮ ਤੱਕ ਮੇਰਾ ਕੰਮ ਮੈਨੇਜ ਹੋ ਰਿਹਾ। ਫਿਰ ਉਸ ਤੋਂ ਬਾਅਦ ਅਗਰ ਤੁਸੀਂ ਸੋਚੋ ਕਿ ਮੈਂ ਓਵਰ ਵਰਕ ਕਰ ਲਾਂ, ਸਪੋਜ਼ ਤੁਹਾਡੇ ਟਾਈਮ ਡਿਊਰੇਸ਼ਨ 6 ਆਵਰਸ ਹੈ ਤੁਹਾਡੀ ਵਰਕਿੰਗ ਦੀ, ਉਸ ਤੋਂ ਬਾਅਦ ਤੁਸੀਂ ਸੋਚਦੇ ਹੋ ਕਿ ਮੈਂ ਹੋਰ ਐਕਸਟਰਾ ਮਨੀ ਅਰਨਿੰਗ ਦੇ ਲਈ ਇਹ ਵੀ ਕਰ ਲਾਂ, ਇਹ ਵੀ ਕਰ ਲਾਂ, ਔਰ ਫਿਰ ਤੁਸੀਂ ਉਹਦੇ ਵਿੱਚ ਆਪਣੇ ਬੱਚੇ ਨੂੰ ਇਗਨੋਰ ਕਰ ਰਹੇ ਹੋ। ਅਵੋਇਡ ਕਰੋ ਕਿ ਜਿੰਨਾ ਤੁਹਾਡੇ ਤੋਂ ਮੈਨੇਜੇਬਲ ਵਰਕ ਹੈ ਤੁਸੀਂ ਉਹ ਕਰੋ। ਉਸ ਤੋਂ ਉੱਪਰ ਤੁਹਾਡਾ ਜੋ ਤੁਸੀਂ ਐਕਸਟਰਾ, ਜਿੱਦਾਂ ਇਨਸਾਨ ਫਿਰ ਲਾਲਚ ਕਰ ਜਾਂਦਾ ਹੈ ਕਿ ਮੈਂ ਆਹ ਵੀ ਕਰ ਲਵਾਂ, ਆਹ ਵੀ ਕਰ ਲਵਾਂ, ਉੱਥੇ ਥੋੜ੍ਹਾ ਫੁੱਲ ਸਟਾਪ ਲਗਾਉਣ ਦੀ ਜ਼ਰੂਰਤ ਹੈ। ਕਿਉਂਕਿ ਬੱਚਾ ਤੁਹਾਡੀ ਇੱਕ ਤਰ੍ਹਾਂ ਪੂਰੀ ਐਸੈਟ ਹੈ, ਰੀਅਲ ਐਸੈਟ ਹੈ ਤੁਹਾਡੀ। ਅਗਰ ਉਹ ਸਕਸੈਸਫੁਲ ਹੈ ਤਾਂ ਤੁਹਾਨੂੰ ਸ਼ਾਂਤੀ ਹੋਏਗੀ, ਨਹੀਂ ਤਾਂ ਪੈਸਾ ਤੁਹਾਨੂੰ ਕੋਈ ਸ਼ਾਂਤੀ ਨਹੀਂ ਦੇਣ ਲੱਗਾ। ਡੀਪ ਗੱਲ ਹੈ ਜੀ। ਕਈ ਵਾਰ ਅਕਸਰ ਮਾਂ-ਬਾਪ ਆਪਣੇ ਬੱਚਿਆਂ ਲਈ ਹੀ ਪ੍ਰਾਪਰਟੀਆਂ, ਪੈਸੇ ਵੱਲ ਲੱਗੇ ਰਹਿੰਦੇ ਨੇ, ਲਾਸਟ 'ਚ ਬੱਚੇ ਹੀ ਹੱਥੋਂ ਨਿਕਲ ਜਾਂਦੇ ਨੇ, ਪ੍ਰਾਪਰਟੀਆਂ ਵੀ ਉੱਥੇ ਹੀ, ਬੱਚੇ ਵੀ ਉੱਥੇ ਹੀ। ਜੇ ਕਹਿੰਦੇ ਕਿ ਸਪੁੱਤਰ ਹੋਏਗਾ ਤਾਂ ਬਣਾ ਲਏਗਾ, ਜੇ ਕਪੁੱਤਰ ਹੋਏਗਾ ਤਾਂ ਉਜਾੜ ਦੇਗਾ, ਗਵਾ ਲਏਗਾ। ਤਾਂ ਇਸ ਲਈ ਇੱਦਾਂ ਵਿਸ਼ਵਾਸ ਰੱਖੋ ਨਾ ਆਪਣੇ ਬੱਚਿਆਂ 'ਤੇ ਕਿ ਇਹ ਬਣਾ ਲੈਣਗੇ। ਇਹ ਨਾ ਸੋਚੋ ਕਿ ਮੈਂ ਆਪਣੇ ਲਈ ਕਮਾਇਆ, ਹੁਣ ਮੈਂ ਆਪਣੀ ਨੈਕਸਟ ਜਨਰੇਸ਼ਨ ਦੇ ਲਈ ਵੀ ਉਨਾ ਹੀ ਕਰ ਲਾਂ। ਕਿਉਂ ਮੈਂ ਉਨਾ ਕਰ ਲਾਂ? ਉਹ ਵੀ ਬਹੁਤ ਕੈਪੇਬਲ ਹੈ, ਉਹ ਆਪਣੇ ਲਈ ਆਪ ਬਣਾ ਲਏਗਾ। ਜੇ ਉਹਨੂੰ ਤੁਸੀਂ ਅੱਛੀਆਂ ਵੈਲਿਊਜ਼ ਦਿੱਤੀਆਂ, ਜੇ ਉਹਨੂੰ ਤੁਸੀਂ ਅੱਛੀ ਐਜੂਕੇਸ਼ਨ ਦਿੱਤੀ ਹੈ, ਅੱਛੀ ਥਾਟ ਪ੍ਰੋਸੈਸ ਦਿੱਤੀ ਹੈ, ਉਹ ਵੀ ਬਣਾ ਲਏਗਾ। ਉਹ 'ਤੇ ਡਿਸਟਰਸਟ ਨਾ ਕਰੋ। ਜਦੋਂ ਤੁਸੀਂ ਓਵਰ ਇੱਦਾਂ ਸੋਚਦੇ ਹੋ ਕਿ ਮੈਂ ਪਤਾ ਨਹੀਂ ਆਪਣੇ ਬੱਚੇ ਲਈ ਕੀ ਕੀ ਜੋੜ ਦੇਵਾਂ, ਕੁਛ ਨਹੀਂ ਇੱਦਾਂ ਹੋਏਗਾ। ਬੱਚਾ ਖੁਦ ਸਮਝਦਾਰ ਹੋਏਗਾ। ਬੱਚੇ ਨੂੰ ਅੱਛਾ ਬੇਸ ਦੇਣਾ ਬਹੁਤ ਜ਼ਰੂਰੀ ਹੈ। ਮੈਂ ਇਹ ਨਹੀਂ ਕਹਿ ਰਹੀ ਕਿ ਫਾਈਨੈਂਸ਼ੀਅਲ ਜੋ ਹੈ, ਫਾਈਨੈਂਸ ਵਿਲ ਨਾਟ ਪਲੇ ਐਨੀ ਰੋਲ। ਫਾਈਨੈਂਸ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ, ਬਟ ਇੱਦਾਂ ਨਹੀਂ ਹੈ ਸਭ ਕੁਝ ਕਿ ਫਾਈਨੈਂਸ ਦੇ ਬੇਸ 'ਤੇ ਹੀ ਬੱਚਾ ਸਕਸੈਸਫੁਲ ਹੋ ਜਾਏਗਾ। ਤੋ ਇਸ ਲਈ ਬੱਚੇ 'ਤੇ ਵਿਸ਼ਵਾਸ ਰੱਖੋ। ਇਹ ਆਪਣੀ ਲਾਈਫ ਦੇ ਵਿੱਚ ਪਰਮਾਤਮਾ ਦੇ ਅੱਗੇ ਅਰਦਾਸ ਕਰੋ ਕਿ ਇਹ ਬਹੁਤ ਕੈਪੇਬਲ ਬਣੇ। ਆਪਣੇ ਲਈ ਇਹਨੂੰ ਜ਼ਿੰਦਗੀ ਨੂੰ ਕਿੱਦਾਂ ਚਲਾਉਣਾ ਉਹ ਇਹਨੂੰ ਖੁਦ ਹੀ ਆ ਜਾਵੇ। ਜਿਹੜੇ ਟੀਚਰਸ ਕਹਿੰਦੇ ਨੇ ਕਿ ਤੇਰਾ ਕੁਛ ਨਹੀਂ ਹੋ ਸਕਦਾ, ਉਹ ਬੱਚਾ ਜਦੋਂ ਕੁਛ ਬਣ ਜਾਂਦਾ ਉਦੋਂ ਫਿਰ ਸਟੋਰੀ ਪਾਉਂਦਾ ਸਨੈਪਚੈਟ 'ਤੇ, ਇੰਸਟਾਗ੍ਰਾਮ, ਕਿ ਦੇਖੋ ਜਿਹੜੇ ਟੀਚਰ ਨੇ ਮੈਨੂੰ ਕਿਹਾ ਸੀ ਤੇਰਾ ਕੁਛ ਨਹੀਂ ਬਣਨਾ, ਅੱਜ ਮੈਂ 2 ਕਰੋੜ ਦੀ ਗੱਡੀ ਲਈ ਫਿਰਦਾ। ਟੀਚਰਸ ਨੂੰ ਇਹ ਗੱਲਾਂ ਕਹਿਣੀਆਂ ਚਾਹੀਦੀਆਂ ਬੱਚਿਆਂ ਨੂੰ? ਬਿਲਕੁਲ ਨਹੀਂ ਕਹਿਣੀਆਂ ਚਾਹੀਦੀਆਂ ਇਹ ਗੱਲਾਂ। ਜੋ ਵੀ ਬੱਚਾ ਹੈ ਉਹ ਦੇਖੋ, ਮੈਂ ਹਮੇਸ਼ਾ ਕਹਿੰਦੀ ਹਾਂ ਕਿ ਮੇਰੇ ਕੋਲ 40 ਬੈਠੇ ਆ ਬੇਟੇ, ਤੁਸੀਂ ਜੋ ਇੱਕ ਹੋ, ਉਹ ਫੈਮਿਲੀ ਨੇ ਤਾਂ ਤੁਹਾਨੂੰ ਇੱਕ ਨੂੰ ਹੀ ਦੇਖਣਾ। ਤਾਂ ਇਸ ਲਈ ਕਿਸੇ ਵੀ ਬੱਚੇ ਨੂੰ ਕਦੇ ਵੀ ਇੱਦਾਂ ਡੀਮੋਟੀਵੇਟ ਨਾ ਕਰੋ ਕਿ ਤੂੰ ਲਾਈਫ 'ਚ ਕੁਛ ਨਹੀਂ ਕਰ ਸਕਦਾ, ਜਾਂ ਕੋਈ ਇੱਦਾਂ ਦੀ ਗੱਲ ਕਹੋ ਕਿ ਤੇਰਾ ਰਿਜ਼ਲਟ ਬਹੁਤ ਪੂਅਰ ਆ ਜਾਏਗਾ, ਤੂੰ ਫੇਲ ਹੋ ਜਾਏਗਾ। ਇੱਕ ਇਹ ਗੱਲ ਕਹਿਣੀ ਫੇਲੀਅਰ, ਉਹ ਵੀ ਬਹੁਤ ਜ਼ਿਆਦਾ ਹਰਟਿੰਗ ਹੈ। ਉਹ ਬੱਚਾ ਕਿਸ ਸਟੇਜ 'ਤੇ ਹੈ, ਉਹਦੇ ਉੱਤੇ ਵੈਸੇ ਹੀ ਪ੍ਰੈਸ਼ਰ ਹੈ। ਦੇਖੋ, ਹਰ ਕੋਈ ਲਾਈਫ 'ਚ ਅੱਛਾ ਕਰਨਾ ਚਾਹੁੰਦਾ, ਕੋਈ ਬੱਚਾ ਨਹੀਂ ਚਾਹੁੰਦਾ ਕਿ ਮੇਰੇ ਮਾਰਕਸ ਨਾ ਅੱਛੇ ਆਉਣ। ਹਰ ਇੱਕ ਬੱਚਾ ਚਾਹੁੰਦਾ ਕਿ ਮੈਂ ਲਾਈਫ ਦੇ ਵਿੱਚ ਬਹੁਤ ਗੁੱਡ ਕਰਾਂ, ਮੇਰੇ ਲਾਈਫ 'ਚ ਮੇਰੇ ਰਿਜ਼ਲਟ ਬਹੁਤ ਅੱਛਾ ਹੈ। ਬਟ ਉਹਨੂੰ ਇਹ ਨਹੀਂ ਪਤਾ ਕਿ ਮੇਰਾ ਰਿਜ਼ਲਟ ਆਏਗਾ ਕਿਸ ਤਰ੍ਹਾਂ। ਉਹਨੂੰ ਇਹ ਸਮਝਾਉਣਾ, ਹਰ ਇੱਕ ਕੋਈ ਅੱਛਾ ਕਰਨਾ ਚਾਹੁੰਦਾ ਲਾਈਫ 'ਚ, ਬਟ ਦੇਖੋ ਬੱਚਿਆਂ ਦੇ ਵਿੱਚ ਕੰਸਨਟ੍ਰੇਸ਼ਨ ਲੈਵਲ ਘਟਦਾ ਜਾ ਰਿਹਾ। ਉਹ ਬੈਠ ਕੇ ਲੌਂਗ ਟਾਈਮ ਤੱਕ ਸਟੱਡੀ ਨਹੀਂ ਕਰਦੇ। ਉਹਨਾਂ ਨੂੰ ਇਹ ਸਮਝਾਓ ਕਿ ਤੁਹਾਨੂੰ ਬੇਟੇ, ਅਗਰ ਤੁਸੀਂ ਇਸ ਲੈਵਲ 'ਤੇ ਪਹੁੰਚਣਾ, ਤੁਸੀਂ ਕਹਿੰਦੇ ਹੋ ਤੁਹਾਡੀ 70 ਦੀ ਕਪੈਸਿਟੀ ਹੈ, 80 ਦੀ ਕਪੈਸਿਟੀ ਹੈ, ਹੁਣ ਇੱਥੇ ਤੱਕ
ਇਸ ਟਾਰਗੇਟ ਨੂੰ ਅਚੀਵ ਕਰਨ ਲਈ ਤੁਹਾਨੂੰ ਕਿੰਨਾ ਐਫਰਟ ਕਰਨਾ ਪਏਗਾ, ਉਹ ਸਮਝਾਉਣਾ ਬਹੁਤ ਜ਼ਰੂਰੀ ਹੈ। ਨਹੀਂ, ਬਹੁਤ ਵਧੀਆ ਲੱਗ ਰਿਹਾ ਮੈਮ ਤੁਹਾਡੇ ਨਾਲ ਗੱਲਬਾਤ ਕਰਕੇ, ਅਤੇ ਸਕੂਲ ਦੇ ਦਿਨਾਂ 'ਚ ਅਸੀਂ ਵਾਪਸ ਚਲੇ ਗਏ। ਔਰ ਇਸ ਪੋਡਕਾਸਟ ਦੇ ਪਿੱਛੇ ਵੀ ਮੇਰਾ ਇੱਕ ਇਹੀ ਕਾਰਨ ਸੀਗਾ ਕਿ ਜਿਵੇਂ ਮੈਂ ਤਰਾਸ਼ਾ ਗਿਆ ਤੁਹਾਡੇ ਹੱਥੋਂ, ਤਾਂ ਮੈਂ ਚਾਹੁੰਦਾ ਕਿ ਇਸ ਪੋਡਕਾਸਟ ਨੂੰ ਸੁਣ ਕੇ ਹੋਰ ਬੱਚੇ ਜਾਂ ਹੋਰ ਮਾਂ-ਬਾਪ ਚਾਹੁੰਦੇ ਨੇ ਕਿ ਅਨਮੋਲ ਤੋਂ ਵੀ ਬਿਹਤਰ ਬੱਚੇ ਉਹਨਾਂ ਨੇ ਬਣਨ, ਐਟਲੀਸਟ ਐਟ ਦ ਐਂਡ ਆਫ ਦ ਡੇ ਕਾਮਯਾਬ ਹੋ ਜਾਣ। ਜ਼ਰੂਰੀ ਨਹੀਂ ਕਿ ਉਹ ਵੀ NGO ਚਲਾਉਣ, ਉਹ ਵੀ ਪੋਡਕਾਸਟਿੰਗ ਕਰਨ, ਇਹ ਤਾਂ ਚਲੋ ਫੀਲਡ ਨਾਲ ਫੀਲਡ ਮੇਰਾ ਜੁੜਦਾ ਗਿਆ, ਬਟ ਐਟ ਦ ਐਂਡ ਆਫ ਦ ਡੇ ਬੱਚੇ, ਪਰਿਵਾਰ ਅਤੇ ਸੁਸਾਇਟੀ ਆਪਣੇ ਆਪ 'ਚ ਖੁਸ਼ ਰਹੇ। ਬਿਲਕੁਲ, ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੀ, ਕਿਉਂਕਿ ਤੁਸੀਂ ਦੇਖੋ, ਮੈਂ ਤੁਹਾਨੂੰ ਕਹਿ ਰਹੀ ਹਾਂ ਨਾ, ਆਪਾਂ ਸਾਰੇ ਬੱਚਿਆਂ ਨੂੰ ਇਹੀ ਪੋਜ਼ੀਟਿਵ ਗੱਲਾਂ ਕਹਿੰਦੇ ਹੋ, ਬਟ ਉਹਦੇ ਵਿੱਚੋਂ ਕਿੰਨੇ ਬੱਚੇ ਆਪਣੀ ਉਸ ਪੋਜ਼ੀਟਿਵਿਟੀ ਨੂੰ, ਉਸ ਗੱਲ ਨੂੰ ਯਾਦ ਰੱਖਦੇ ਆ। ਹਮੇਸ਼ਾ ਬੱਚਿਆਂ ਨੂੰ ਵੀ ਆਪਣੇ ਪੇਰੈਂਟਸ ਦਾ ਜਾਂ ਆਪਣੇ ਟੀਚਰਸ ਦਾ ਜੋ ਵੀ ਉਹ ਚੰਗੀਆਂ ਗੱਲਾਂ ਕਹਿੰਦੇ ਆ, ਉਹ ਕਿਸੇ ਹੋਰ ਦੇ ਲਈ ਨਹੀਂ, ਆਪਣੀ ਪਰਸਨੈਲਿਟੀ ਦੇ ਲਈ ਬਿਲਕੁਲ ਉਹਨੂੰ ਦਿਮਾਗ 'ਚ ਰੱਖਣ। ਜਿਹੜੇ ਵੈਲ ਵਿਸ਼ਰਸ ਆ, ਦੇਖੋ ਕੋਈ ਤੁਹਾਨੂੰ ਡਾਂਟਦਾ ਹੈ, ਕੋਈ ਤੁਹਾਨੂੰ ਪਿਆਰ ਨਾਲ ਸਮਝਾਉਂਦਾ ਹੈ, ਹਮੇਸ਼ਾ ਸੋਚੋ ਕਿ ਅਗਲੇ ਦੀ ਥੋਟ ਪ੍ਰੋਸੈਸ ਤੁਹਾਡੇ ਲਈ ਠੀਕ ਹੈ। ਜਿੱਦਾਂ ਆਪਣੇ ਪੇਰੈਂਟਸ ਆਪਾਂ ਨੂੰ ਡਾਂਟਦੇ, ਬਟ ਆਪਾਂ ਨੂੰ ਟਰਸਟ ਹੈ ਉਹਨਾਂ 'ਤੇ ਕਿ ਹਾਂ ਮੇਰਾ ਤਾਂ ਅੱਛਾ ਸੋਚ ਰਹੇ ਆ। ਬਿਲਕੁਲ, ਇਹ ਸੋਚ ਜਿਹੜੀ ਹੈ ਇੰਪੋਰਟੈਂਟ ਹੈ ਕਿ ਪੇਰੈਂਟਸ ਅਗਰ ਅੱਛਾ ਸੋਚ ਰਹੇ ਆ, ਮੈਂ ਉਹਨਾਂ ਦੀ ਗੱਲ ਨੂੰ ਪੋਜ਼ੀਟਿਵ ਵੇ ਨਾਲ ਲੈ ਕੇ ਜਾ ਰਹੀ ਹਾਂ ਕਿ ਅੱਛਾ ਮੈਨੂੰ ਅੱਜ ਡਾਂਟ ਵੀ ਪਈ ਹੈ, ਚਲੋ ਮੈਂ ਇਗਨੋਰ ਕਰਦੀ ਹਾਂ, ਮੇਰੇ ਪੇਰੈਂਟਸ ਆ, ਕੋਈ ਗੱਲ ਨਹੀਂ, ਮਦਰ ਹੈ, ਮੈਨੂੰ ਡਾਂਟਣ ਗਈ, ਮੈਂ ਹੀ ਕੁਝ ਗਲਤ ਕੀਤਾ ਹੋਏਗਾ। ਬਿਲਕੁਲ, ਤਾਂ ਬੱਚਿਆਂ 'ਤੇ ਟਰਸਟ ਕਰਨਾ ਪੇਰੈਂਟਸ ਨੂੰ ਵੀ ਬਹੁਤ ਜ਼ਰੂਰੀ ਹੈ, ਬੱਚੇ ਨੂੰ ਵੀ ਬਹੁਤ ਜ਼ਰੂਰੀ ਹੈ ਕਿ ਉਹਨਾਂ ਦੀ ਗੱਲ ਨੂੰ ਸੁਣੇ, ਔਰ ਜਿੰਨੇ ਲੌਂਗ ਟਾਈਮ ਤੱਕ ਆਪਣੇ ਮਾਈਂਡ 'ਚ ਰਿਟੇਨ ਕਰੇਗਾ। ਹਰ ਇੱਕ ਬੱਚਾ ਸਕਸੈਸਫੁਲ, ਮੈਂ ਇੱਦਾਂ ਨਹੀਂ ਕਹਿੰਦੀ ਕਿ 90% ਵਾਲੇ ਬਹੁਤ ਸਕਸੈਸਫੁਲ ਹੋ ਜਾਂਦੇ ਆ, ਮੈਂ ਕਹਿੰਦੀ ਹਾਂ 50% ਵਾਲੇ ਵੀ ਬੜੇ ਸਕਸੈਸਫੁਲ ਬੱਚੇ ਦੇਖੇ ਆ, ਕਿਉਂਕਿ ਸਕਸੈਸ ਜੋ ਹੈ ਲਾਈਫ ਦੇ ਵਿੱਚ ਕਿਤੇ ਨਾ ਕਿਤੇ ਪਰਮਾਤਮਾ ਨੇ ਤੁਹਾਡੇ ਰਸਤੇ ਬਣਾਏ ਹੋਏ ਆ। ਤੁਸੀਂ ਇਹ ਸੋਚੋ ਕਿ ਹਰ ਇੱਕ ਪੇਰੈਂਟ ਚਾਹੁੰਦਾ ਕਿ ਮੇਰਾ ਬੱਚਾ ਕਾਮਯਾਬ ਹੋਏ, ਬੜੇ ਅੱਛੇ ਪੋਜੀਸ਼ਨ 'ਤੇ ਪਹੁੰਚ ਜਾਏ। ਪਰਮਾਤਮਾ ਨੇ ਉਹਦੇ ਲਈ ਇੱਕ ਰਸਤਾ ਬਣਾਇਆ ਹੋਇਆ, ਉਸ 'ਤੇ ਟਰਸਟ ਕਰੋ ਤੁਸੀਂ। ਔਰ ਲਾਈਫ ਦੇ ਵਿੱਚ ਇੱਦਾਂ ਸੋਚੋ ਕਿ ਮੇਰਾ ਬੱਚਾ ਜੋ ਹੈ ਉਹਨੂੰ ਪੋਜ਼ੀਟਿਵ ਵਾਈਬਸ ਦਿਓ। ਚਾਹੇ ਅਸੀਂ ਬੱਚਿਆਂ ਨਾਲ ਡੀਲ ਕਰਦੇ ਹਾਂ, ਚਾਹੇ 40 ਮਿੰਟਸ ਦਾ ਮੈਂ ਡੀਲ ਕਰਨਾ, ਬਟ ਮੈਂ ਉਹਨਾਂ ਨੂੰ ਪੋਜ਼ੀਟਿਵ ਵਾਈਬਸ ਦਿੱਤੀਆਂ। ਤੁਹਾਡਾ ਬੱਚਾ ਘਰ ਆਇਆ, ਤੁਸੀਂ ਉਹਨੂੰ ਕਿਹਾ ਤੂੰ ਆਹ ਨਹੀਂ ਕੀਤਾ, ਤੂੰ ਆਹ ਨਹੀਂ ਕੀਤਾ, ਤੂੰ ਆਹ ਨਹੀਂ ਕੀਤਾ, ਮੈਂ ਉਹਨੂੰ 10 ਗੱਲਾਂ ਸੁਣਾਤੀਆਂ। ਹੁਣ ਬੱਚੇ ਨੂੰ ਲੱਗੇਗਾ ਕਿ ਹੁਣ ਮੈਂ 10 ਗੱਲਾਂ ਤਾਂ ਨਹੀਂ ਕੀਤੀਆਂ, ਜਿਹੜੀਆਂ ਮੈਂ 2 ਗੱਲਾਂ ਪੋਜ਼ੀਟਿਵ ਕਰਨੀਆਂ ਸੀ ਉਹ ਵੀ ਉਹ ਬੈਠ ਜਾਏਗਾ। ਉਹ ਕਹੇਗਾ ਕਿ ਮੈਂ ਇਹ ਵੀ ਨਹੀਂ ਕਰਨੀਆਂ, ਕਿਉਂਕਿ ਮੈਨੂੰ ਆਲਰੇਡੀ ਸਾਰੇ ਕਹਿ ਰਹੇ ਆ। ਕਈ ਵਾਰੀ ਬੱਚੇ ਇੱਦਾਂ ਆਉਂਦੇ ਆ, ਕਹਿੰਦੇ ਮੈਡਮ ਕਿਸੇ ਨੇ ਨਹੀਂ ਕਿਹਾ ਸੀਗਾ, ਪਹਿਲੀ ਵਾਰੀ ਤੁਸੀਂ ਕਿਹਾ ਕਿ ਤੂੰ ਬਹੁਤ ਅੱਛਾ ਪੜ੍ਹ ਲਏਗਾ, ਤੇਰਾ ਦਿਮਾਗ ਬਹੁਤ ਠੀਕ ਹੈ। ਮੈਂ ਕਹਿੰਦੀ ਹਾਂ ਕਿ ਤੁਸੀਂ ਇੱਕ ਬੱਚੇ ਨੂੰ ਸੋਚਦੇ ਹੋ ਬਹੁਤ ਇੰਟੈਲੀਜੈਂਟ ਹੈ, ਇੱਕ ਸੋਚਦਾ ਮੈਂ ਤਾਂ ਬਹੁਤ ਐਵਰੇਜ ਹਾਂ, ਮੈਂ ਨਹੀਂ ਪੂਅਰ ਹਾਂ, ਜਿਵੇਂ ਮੈਂ ਸੀ। ਮੈਂ ਉਹਨਾਂ ਨੂੰ ਸਮਝਾਉਂਦੀ ਹਾਂ, ਬੇਟੇ ਜਿਹੜਾ ਉਹ ਇੱਥੇ ਬੈਠਾ ਹੈ ਨਾ, ਉਹਨੇ ਟਾਈਮ ਕਿੰਨਾ ਲਗਾਇਆ, ਤੁਸੀਂ ਵੀ ਟਾਈਮ ਲਗਾ ਲਓ, ਤੁਸੀਂ ਵੀ ਇਸੇ ਲੈਵਲ 'ਤੇ ਪਹੁੰਚ ਜਾਓਗੇ। ਤਾਂ ਇਹਦਾ ਮਤਲਬ ਹੈ ਤੁਸੀਂ ਕੰਸਿਸਟੈਂਟ ਐਫਰਟ ਕਿੰਨਾ ਕਰਦੇ ਹੋ ਲਾਈਫ ਦੇ ਵਿੱਚ, ਦੈਟ ਵਿਲ ਐਡ ਟੂ ਯੂਅਰ ਸਕਸੈਸ। ਕੰਸਿਸਟੈਂਟ ਐਫਰਟ। ਹੁਣ ਜਿਸ ਤਰ੍ਹਾਂ ਮੈਂ ਇੱਕ ਦਿਨ ਸੋਚ ਰਹੀ ਸੀ, ਤੁਹਾਡੀਆਂ ਕਈ ਵਾਰੀ ਇੰਟਰਵਿਊ ਦੇਖਦੇ ਹਾਂ, ਤੁਸੀਂ ਉਹਨਾਂ ਪੇਸ਼ੈਂਟਸ ਕੋਲ ਜਾਂਦੇ ਹੋ ਜਿਹੜੇ ਘਰ ਦੇ ਵਿੱਚ ਇੱਦਾਂ ਬਹੁਤ ਹੀ, ਜਿਨ੍ਹਾਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਵੀ ਪ੍ਰੋਪਰ ਨਹੀਂ ਹੈ। ਮੈਂ ਸੋਚਦੀ ਹਾਂ ਕਿ ਦੇਖੋ ਹੁਣ ਤੁਹਾਡਾ ਵੀ ਰਸਤਾ ਪਰਮਾਤਮਾ ਨੇ ਕਿੰਨੀ ਥੋਟ ਪ੍ਰੋਸੈਸ ਤੁਹਾਨੂੰ ਇੱਦਾਂ ਦੀ ਦੇਤੀ, ਇੰਨੀ ਰਿਫਾਈਨਡ, ਇੰਨੀ ਏਜ ਦੇ ਵਿੱਚ ਇੱਦਾਂ ਦੀ ਥੋਟ ਪ੍ਰੋਸੈਸ ਬਹੁਤ ਘੱਟ ਲੋਕਾਂ ਦੀ ਹੁੰਦੀ ਹੈ। ਥੈਂਕ ਯੂ ਮੈਮ, ਇਹ ਤੁਹਾਡੀ ਹੀ ਪੜ੍ਹਾਈ, ਤੁਹਾਡੇ ਕੋਲ ਪੜ੍ਹੇ ਆ ਮੈਮ। ਮੈਨੂੰ ਸਕੂਲ ਲਾਈਫ ਦੇ ਵਿੱਚੋਂ ਜਿਹੜੀ ਚੀਜ਼ਾਂ, ਕਿਉਂਕਿ ਇਨਸਾਨ ਤਾਂ ਫਲੈਸ਼ਬੈਕ ਕਦੀ ਭੁੱਲਦਾ ਨਹੀਂ। ਇਹ ਇਕੱਲੀ ਮੇਰੀ ਖਾਸੀਅਤ ਨਹੀਂ ਹੈ, ਬਹੁਤ ਲੋਕ ਐਸੇ ਨੇ ਦੁਨੀਆ 'ਚ ਜਿਨ੍ਹਾਂ ਨੂੰ ਇੱਕ ਬਿਮਾਰੀ ਹੁੰਦੀ ਹੈ ਕਿ ਭੁੱਲਦੇ ਨਹੀਂ। ਇਹ ਰੌਲਾ ਹੈ, ਅੱਛੀ ਗੱਲ ਵੀ ਨਹੀਂ ਭੁੱਲਦੇ, ਬੁਰੀ ਗੱਲ ਵੀ ਨਹੀਂ ਭੁੱਲਦੇ, ਕਿਉਂਕਿ ਜਿੱਦਾਂ ਹੁਣ ਲਾਈਫ ਸਟਾਈਲ ਹੋ ਗਿਆ ਜਿੱਦਾਂ ਦਾ ਨਾ, ਮੈਨੂੰ ਅੱਜ ਉਹ ਵੀ ਚਿਹਰੇ ਯਾਦ ਨੇ ਮੈਮ ਜਿਨ੍ਹਾਂ ਨੇ ਮੈਨੂੰ ਗੱਡੀ 'ਚੋਂ ਲਾਇਆ ਸੀ ਕਿਸੇ ਟਾਈਮ, ਅਤੇ ਹੁਣ ਫੋਨ ਕਰ ਰਹੇ ਨੇ ਕਿ ਤੂੰ ਸਾਨੂੰ ਸਮਾਂ ਨਹੀਂ ਦਿੰਦਾ, ਤੂੰ ਹੁਣ ਸਾਡੇ ਨਾਲ ਬਹਿੰਦਾ ਨਹੀਂ। ਮੇਰੀ ਉਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਹੈ, ਮੈਂ ਜਾਣ ਕੇ ਨਹੀਂ ਕਰ ਰਿਹਾ। ਐਟਲੀਸਟ ਮੈਨੂੰ ਲੱਗਦਾ ਕਿ ਮੈਂ ਉਹਨਾਂ ਨਾਲ ਉਹ ਤਾਂ ਨਾ ਹੀ ਕਰਾਂ ਜੋ ਉਹਨਾਂ ਨੇ ਮੇਰੇ ਨਾਲ ਕੀਤਾ, ਪਰ ਮੈਂ ਉਹਨਾਂ ਲੋਕਾਂ ਲਈ ਨਾ ਮੈਮ ਐਕਸਟਰਾ ਐਫਰਟ ਵੀ ਨਹੀਂ ਕਰ ਸਕਦਾ। ਸਪੋਜ਼ ਹੁਣ ਰਾਤ ਨੂੰ 2 ਵਜੇ ਮੇਰੇ ਕਿਸੇ ਦੋਸਤ ਨੂੰ ਲੋੜ ਪਵੇ, ਮੈਂ ਭੱਜਿਆ ਜਾਊਂਗਾ, ਪਰ ਇੱਕ ਅਨਨੋਨ ਬੰਦਾ ਮੈਨੂੰ ਰਾਤ ਨੂੰ ਕਵੇ ਤੂੰ ਮੇਰੇ ਲਈ ਭੱਜਿਆ, ਫਿਰ ਕੋਈ ਹੋਰ ਕਵੇ ਤੂੰ ਆ ਜਾ, ਨਹੀਂ ਤੁਸੀਂ ਕਰ ਸਕਦੇ ਨਾ। 4-5 ਬੰਦੇ ਹੁੰਦੇ ਨੇ ਹੱਥਾਂ 'ਤੇ ਗਿਣਨ ਵਾਲੇ ਜਿਨ੍ਹਾਂ ਲਈ ਤੁਸੀਂ ਕੁਛ ਵੀ ਕਰ ਸਕਦੇ ਹੋ। ਬਿਲਕੁਲ ਜੀ, ਬਿਲਕੁਲ। ਦੇਖੋ ਆਪਣੀ ਲਾਈਫ ਨੂੰ ਥੋੜ੍ਹਾ ਸਿੰਪਲ ਰੱਖੋ, ਜ਼ਰੂਰੀ ਨਾ ਇਹ ਸੋਚੋ ਕਿ ਮੈਂ ਪਤਾ ਨਹੀਂ, ਮੈਂ ਪੋਜ਼ੀਟਿਵ ਕਰ ਸਕਦਾ। ਜ਼ਰੂਰ ਸੋਚੋ ਕਿ ਕਰੋ, ਬਿਲਕੁਲ, ਜ਼ਰੂਰ ਸੋਚੋ ਕਰੋ।
ਉਸ ਤੋਂ ਬਾਅਦ ਇੱਦਾਂ ਸੋਚੋ ਕਿ ਹੁਣ ਇਸ ਬੰਦੇ ਨੇ ਮੇਰੇ ਲਈ ਕੁਝ ਨੈਗੇਟਿਵ ਕੀਤਾ ਹੋਇਆ ਬਹੁਤ ਜ਼ਿਆਦਾ, ਮੈਂ ਸ਼ੋ ਆਫ ਕਰਾਂ ਕਿ ਨਹੀਂ ਮੈਂ ਤੇਰੇ ਲਈ ਵੀ ਪੋਜ਼ਿਟਿਵ ਕਰਦਾ, ਇਹ ਤਾਂ ਗਲਤ ਹੋਏਗੀ। ਹਿਊਮਨ ਨੇਚਰ ਹੈ, ਹੋਣੀ ਵੀ ਨਹੀਂ, ਉਹ ਹੋ ਵੀ ਨਹੀਂ ਸਕਦੀ, ਇਹ ਤਾਂ ਹਿਊਮਨ ਨੇਚਰ ਹੈ। ਉਹਦਾ ਤੁਸੀਂ ਆਪਣੇ ਉੱਤੇ ਹੀ ਮੈਨੂੰ ਲੱਗਦਾ ਫਿਰ ਬਰਡਨ ਪਾਈ ਜਾ ਰਹੇ ਹੋ। ਇਸ ਲਈ ਲਾਈਫ ਦੇ ਵਿੱਚ ਇੱਕ ਲਿਮਿਟ ਜ਼ਰੂਰੀ ਹੈ। ਹਰ ਇੱਕ ਚੀਜ਼ ਲਿਮਿਟ 'ਚ ਬਹੁਤ ਅੱਛੀ ਲੱਗਦੀ ਹੈ। ਦੇਖੋ ਜਿਨ੍ਹਾਂ ਨੇ ਤੁਹਾਡੇ ਲਈ ਬਹੁਤ ਅੱਛਾ ਕੀਤਾ, ਠੀਕ ਹੈ, ਤੁਸੀਂ ਵੀ ਉਹਨਾਂ ਲਈ ਓਬਵੀਅਸ ਹੈ ਅੱਛਾ ਕਰੋਗੇ। ਬਟ ਜ਼ਿੰਦਗੀ 'ਚ ਮੈਂ ਇੱਕ ਗੱਲ ਨੋਟ ਕੀਤੀ ਹੈ ਕਿ ਜੇ ਸਪੋਜ਼ ਕਿਸੇ ਇੱਕ ਪਰਸਨ ਨੇ ਤੁਹਾਡੇ ਲਈ ਬਹੁਤ ਅੱਛਾ ਕੀਤਾ, ਤੁਸੀਂ ਉਹਦੇ ਲਈ ਅੱਛਾ ਨਹੀਂ ਕਰ ਪਾਏ ਹੋ ਜਾਂ ਕੁਝ ਵੀ ਇੱਦਾਂ ਹੋ ਸਕਦਾ ਜੀ ਹੁੰਦਾ। ਜੇ ਤੁਸੀਂ ਕੁਝ ਵੀ ਗੁੱਡ ਕਰ ਰਹੇ ਹੋ, ਉਹ ਤੁਹਾਨੂੰ ਪੋਜ਼ਿਟਿਵਿਟੀ ਵਾਪਸ ਆਏਗੀ ਹੀ ਆਏਗੀ, ਡਬਲ ਟ੍ਰਿਪਲ 'ਚ ਆਏਗੀ। ਜੋ ਤੁਸੀਂ ਲਾਈਫ 'ਚ ਅੱਛਾ ਕਰ ਰਹੇ ਹੋ, ਉਹ ਤੁਹਾਨੂੰ ਬਲੈਸਿੰਗਸ ਆਉਣਗੀਆਂ, ਉਹ ਆਟੋਮੈਟਿਕਲੀ ਜੋ ਬੀਜਾਂਗੇ ਆਪਾਂ ਵੱਢਾਂਗੇ। ਹਾਂ, ਵਾਟ ਗੋਜ਼ ਅਰਾਊਂਡ ਕਮਜ਼ ਅਰਾਊਂਡ, ਕਿ ਜੋ ਤੁਸੀਂ ਕਰ ਰਹੇ ਹੋ ਤੁਹਾਡੇ ਕੋਲ ਆਏਗਾ। ਮੈਂ ਕਹਿ ਰਹੀ ਹੁੰਦੀ ਹਾਂ ਕਿ ਗੁੱਡ ਔਰ ਬੈਡ ਐਵਰੀਥਿੰਗ ਕਮਸ ਟੂ ਯੂ ਇਨ ਡਬਲ। ਮੈਨੂੰ ਸਕੂਲ ਦੀਆਂ ਬਸ ਪੜ੍ਹਾਈਆਂ ਨਹੀਂ ਯਾਦ, ਮੈਨੂੰ ਟੀਚਰਸ ਦੀਆਂ ਬਸ ਆਹੀ ਗੱਲਾਂ ਜਿਹੜੀਆਂ ਮੋਰਲ ਵੈਲਿਊ ਸਿਖਾਈਆਂ ਨਾ, ਅਤੇ ਮੈਨੂੰ ਉਹੀ ਯਾਦ ਨੇ। ਦੇਖੋ ਪੜ੍ਹਾਉਣਾ ਵੀ ਬਹੁਤ ਜ਼ਰੂਰੀ ਹੈ ਬੱਚਿਆਂ ਨੂੰ, ਇੱਦਾਂ ਨਹੀਂ ਹੈ ਕਿ 40 ਮਿੰਟਸ ਹੈ। ਫਿਰ ਤੁਹਾਡੇ ਮਾਇੰਡ ਦੇ ਵਿੱਚ ਥੋੜ੍ਹਾ ਜਿਹਾ ਹੋਣਾ ਚਾਹੀਦਾ ਕਿ ਬੱਚੇ ਨੂੰ 40 ਮਿੰਟਸ ਹੁਣ ਕਿਸੇ ਨੂੰ ਵੀ ਸੁਣਨਾ ਬਹੁਤ ਮੁਸ਼ਕਿਲ ਹੈ, ਉਹਦੇ ਵਿੱਚ ਕੁਛ ਨਾ ਕੁਛ ਐਡ ਔਨ ਕਰ ਦਿਓ। ਇੱਕ ਟੀਚਰ ਨੂੰ ਇੱਕ ਬਹੁਤ ਵਧੀਆ ਆਰਟਿਸਟ ਹੋਣਾ ਪਏਗਾ। ਕਈ ਵਾਰੀ ਫੇਸ ਐਕਸਪ੍ਰੈਸ਼ਨਸ ਦੇਣੇ ਪੈਣਗੇ। ਛੋਟੇ ਬੱਚੇ ਆ, ਤੁਹਾਨੂੰ ਫੇਸ ਐਕਸਪ੍ਰੈਸ਼ਨਸ ਇੱਦਾਂ ਦੇ ਦੇਣੇ ਪੈਣਗੇ ਕਿ ਬੱਚੇ ਨੂੰ ਇੱਦਾਂ ਲੱਗੇ ਕਿ ਕੁਛ ਨਵਾਂ ਹੋ ਰਿਹਾ। ਅਮੀਰ ਖਾਨ ਦੀ ਫਿਲਮ ਵਾਂਗੂ ਨਾ ਮੈਮ, ਉਹ ਜਿਹੜਾ ਤਾਰੇ ਫਿਲਮ ਵਾਂਗੂ ਵਿੱਚ ਸੀਗਾ, ਤਾਰੇ ਜ਼ਮੀਨ ਪਰ, ਬੱਚਿਆਂ ਦੇ ਪੜ੍ਹਾਉਣ ਦਾ ਤਰੀਕਾ ਕੀ ਸੀਗਾ, ਔਰ ਉਹ ਸਕੂਲਾਂ 'ਚ ਫਿਲਮਾਂ ਦਿਖਾਈਆਂ ਗਈਆਂ ਬੱਚਿਆਂ ਨੂੰ। ਉਹ ਚੀਜ਼ ਹੋਣੀ ਚਾਹੀਦੀ ਹੈ, ਬੱਚਿਆਂ ਨੂੰ ਐਟਲੀਸਟ ਸਮਝਣਾ ਚਾਹੀਦਾ, ਕਿਉਂਕਿ ਇੱਕ ਬੱਚਾ ਇੱਕ ਕੱਚੇ ਘੜੇ ਵਾਂਗੂ ਹੁੰਦਾ ਮੈਮ ਜਦੋਂ ਸਕੂਲ 'ਚ ਆਉਂਦਾ, ਅਤੇ ਜਿਵੇਂ ਤਾਂ ਉਹਨੂੰ ਤਰਾਸ਼ੀ ਜਾਓਗੇ ਉਵੇਂ ਤਾਂ ਉਹ ਬਣੀ ਜਾ। ਹਾਂ ਬਿਲਕੁਲ ਬਿਲਕੁਲ, ਕੁਛ ਨਾ ਕੁਛ ਰਿਲੇਟਡ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਟਰੂਥਫੁਲਨੈਸ ਬਾਰੇ, ਸੱਚਾਈ ਬਾਰੇ ਬੱਚਿਆਂ ਨੂੰ ਦੱਸੋ। ਹੋਪ ਜੋ ਹੈ ਬਹੁਤ ਇੰਪੋਰਟੈਂਟ ਹੈ ਲਾਈਫ 'ਚ, ਕਿ ਬੜੀ ਛੋਟੀ ਜਿਹੀ ਗੱਲ ਹੈ, ਅਗਰ ਆਪਾਂ ਹੋਪਫੁਲ ਹੋਵਾਂਗੇ ਲਾਈਫ ਦੇ ਵਿੱਚ ਤਾਂ ਵੱਡੀਆਂ ਵੱਡੀਆਂ ਮੁਸ਼ਕਿਲਾਂ ਜ਼ਿੰਦਗੀ 'ਚੋਂ ਆਪਾਂ ਨਿਕਲ ਜਾਵਾਂਗੇ। ਬਟ ਅਗਰ ਆਪਾਂ ਹੋਪਫੁਲ ਨਹੀਂ ਹੈ, ਮੈਨੂੰ ਉਮੀਦ ਹੀ ਨਹੀਂ ਹੈ ਕਿ ਮੇਰੀ ਲਾਈਫ 'ਚ ਕੁਛ ਅੱਛਾ ਹੋ ਜਾਏਗਾ, ਅੱਜ ਬੈਡ ਟਾਈਮ ਹੈ, ਮੈਂ ਹੋਪਫੁਲ ਰਵਾਂ ਕਿ ਗੁੱਡ ਹੋ ਜਾਏਗਾ। ਜੇ ਮੈਂ ਹੋਪਫੁਲ ਨਹੀਂ ਹਾਂ ਤਾਂ ਲਾਈਫ ਦਾ ਤਾਂ ਇੱਕ ਸਟੋਪੇਜ ਆ ਗਿਆ। ਇੱਕ ਮੈਨੂੰ ਲੱਗੇਗਾ ਹੁਣ ਮੈਂ ਹੋਪਫੁਲ ਨਹੀਂ ਹਾਂ, ਉਹ ਐਕਚੁਅਲੀ ਹੋਪ ਹੀ ਤੁਹਾਨੂੰ ਲਾਈਫ ਦੇ ਵਿੱਚ ਅੱਗੇ ਵਧਣ ਦੀ ਹਿੰਮਤ ਦਿੰਦੀ ਹੈ। ਤਾਂ ਇਹ ਗੱਲਾਂ ਜਿਹੜੀਆਂ ਵਿੱਚ ਲਾਈਫ, ਜਿੱਦਾਂ ਤੁਸੀਂ ਪੜ੍ਹਾ ਰਹੇ ਹੋ, ਤਾਂ ਵਿੱਚੋਂ 2 ਮਿੰਟ ਨਿਕਾਲ ਕੇ ਅਗਰ ਤੁਸੀਂ ਬੱਚੇ ਨਾਲ ਇਹ ਗੱਲ ਵੀ ਕਰ ਲਓ ਕਿ ਲਾਈਫ ਦੇ ਵਿੱਚ ਬੜਾ ਹੋਪ ਦਾ ਬੜਾ ਇੰਪੋਰਟੈਂਟ ਰੋਲ ਹੈ, ਤੁਹਾਨੂੰ ਹੋਪਫੁਲ ਹੋਣਾ ਪਏਗਾ। ਅਗਰ ਸਕਸੈਸਫੁਲ ਹੋਣਾ ਹੈ, ਤੁਸੀਂ ਬਿਜ਼ਨਸ ਕਰਦੇ ਹੋ, ਬਿਜ਼ਨਸ ਦੇ ਵਿੱਚ ਕੋਈ ਲਾਸ ਹੋ ਗਿਆ, ਤੁਹਾਡਾ ਕੋਈ ਰਿਲੇਸ਼ਨਸ਼ਿਪ ਸਪੋਇਲ ਹੋ ਗਿਆ, ਤੁਸੀਂ ਆਪਣੀ ਲਾਈਫ ਦੇ ਵਿੱਚ ਹੋਪ ਜਿਹੜੀ ਹੈ ਉਹਨੂੰ ਕਦੀ ਨਾ ਛੱਡੋ ਕਿ ਅੱਜ ਮੇਰੀ ਲਾਈਫ ਦੇ ਵਿੱਚ ਕੁਛ ਨੈਗੇਟਿਵ ਹੈ, ਕੱਲ੍ਹ ਪੋਜ਼ੀਟਿਵ ਹੋਏਗਾ। ਤੁਸੀਂ ਪੋਜ਼ੀਟਿਵ ਹੋਵੋਗੇ, ਓਬਵੀਅਸ ਹੈ ਰਸਤਾ ਤਾਂ ਮੈਂ ਤੁਹਾਨੂੰ ਦੱਸਿਆ ਬਣਦਾ ਜਾਂਦਾ ਹੈ, ਪਰਮਾਤਮਾ ਨੇ ਪਹਿਲਾਂ ਹੀ ਬਣਾਇਆ ਹੁੰਦਾ, ਆਪਾਂ ਨੂੰ ਉਹਦੇ ਬਾਰੇ ਪਤਾ ਨਹੀਂ ਹੈ। ਜੇ ਆਪਾਂ ਪੂਰੀ ਤਰ੍ਹਾਂ ਚੰਗੇ ਦਿਲੋਂ ਕਹੀਏ ਇੱਕ ਵਾਰੀ ਕਿ ਪਰਮਾਤਮਾ ਜੋ ਤੂੰ ਕਰਦਾ ਹੈ ਉਹਦੇ ਭਾਣੇ 'ਚ ਰਹਿਣਾ, ਜਿੱਦਾਂ ਤੁਸੀਂ ਕਿਹਾ ਸਟਾਰਟਿੰਗ 'ਚ, ਜੇ ਆਪਾਂ ਸੱਚੇ ਮੈਨੂੰ ਕਹਿ ਲਈਏ ਨਾ ਕਿ ਪਰਮਾਤਮਾ ਜੋ ਤੂੰ ਕੀਤਾ, ਬੈਡ ਟਾਈਮ ਦੇ ਵਿੱਚ ਵੀ ਕਹੋ ਕਿ ਜੋ ਤੂੰ ਕੀਤਾ ਉਹ ਬਿਲਕੁਲ ਸਹੀ ਕੀਤਾ, ਉਹ ਸਿਚੁਏਸ਼ਨਸ ਤੁਹਾਡੇ ਫੇਵਰ ਦੇ ਵਿੱਚ ਅੱਜ ਨਹੀਂ ਤਾਂ ਕੱਲ੍ਹ ਆ ਜਾਣਗੀਆਂ। ਬਿਲਕੁਲ, ਤੇਰਾ ਕੀਤਾ ਮਿੱਠਾ ਲਾਗੇ। ਬਿਲਕੁਲ ਜੀ ਬਿਲਕੁਲ, ਇਹ ਚੱਲਦਾ ਰਹਿੰਦਾ ਮੈਮ। ਬੱਚੇ ਲੜਾਕੂ ਨੇ ਅੱਜ ਕੱਲ੍ਹ। ਸਾਡੇ ਟਾਈਮ ਤਾਂ ਸਕੂਲ ਦੇ ਬਾਹਰ ਟੀਚਰਸ ਨੂੰ ਕਹਿ ਦਿੰਦੇ ਸੀ ਕਈ ਵਾਰ, ਮੇਲ ਟੀਚਰਸ ਨੂੰ, ਕਿ ਬਾਹਰ ਦੇਖਾਂਗੇ। ਹਾਂਜੀ ਹਾਂਜੀ, ਚੱਲਦਾ ਅੱਜ ਕੱਲ੍ਹ ਕਿ ਨਹੀਂ? ਸਭ ਮੈਂ ਤੁਹਾਨੂੰ ਦੱਸਿਆ ਕਿ ਪਹਿਲਾਂ ਜਿੱਦਾਂ ਚੱਲਦਾ ਸੀ, ਬੱਚੇ ਤਾਂ ਉਵੇਂ ਦੇ ਹੀ ਹੈ, ਸਾਰੇ ਸੇਮ ਆ, ਇੱਦਾਂ ਦੀਆਂ ਕੋਈ ਗੱਲਾਂ ਨਹੀਂ ਹੈਗੀਆਂ। ਤੁਹਾਨੂੰ ਲੱਗਦਾ ਪਤਾ ਨਹੀਂ, ਦੇਖੋ ਬੱਚਿਆਂ 'ਚ ਐਗਰੈਸ਼ਨ ਪਹਿਲਾਂ ਵੀ ਸੀ, ਬੱਚਿਆਂ 'ਚ ਐਗਰੈਸ਼ਨ ਹੁਣ ਵੀ ਹੈ, ਬਟ ਜਿਹੜਾ ਉਹਨਾਂ ਦਾ ਵੇ ਆਊਟ ਹੈ, ਜਿੱਦਾਂ ਪਹਿਲਾਂ ਬੱਚੇ ਫਿਰ ਵੀ ਥੋੜ੍ਹਾ ਸ਼ਰਮ ਖਾਂਦੇ ਸੀਗੇ, ਥੋੜ੍ਹਾ ਡਰ ਸੀਗਾ, ਅੱਖ ਦੀ ਸ਼ਰਮ ਮੰਨਦੇ ਸੀ। ਹੁਣ ਕਈ ਬੱਚੇ ਇੱਦਾਂ ਦੇ ਆ, ਸਪੈਸ਼ਲੀ ਜਿੱਦਾਂ ਬੋਇਜ਼ ਹੈ, ਉਹ ਜਦੋਂ ਉਹਨਾਂ ਨੂੰ ਗੁੱਸਾ ਆਉਂਦਾ ਫਿਰ ਉਹਨਾਂ ਨੂੰ ਸਮਝ ਨਹੀਂ ਆਉਂਦੀ। ਉਹ 1-2 ਮਿੰਟ ਦੀ ਜੋ ਐਗਰੈਸ਼ਨ ਹੈ, ਉਹ ਕਈ ਵਾਰੀ ਉਹਨਾਂ ਦੀ ਆਪਣੀ ਹੀ ਲਾਈਫ ਨੂੰ ਸਪੋਇਲ ਕਰ ਦਿੰਦੀ ਹੈ। 1-2 ਮਿੰਟ ਦਾ ਗੁੱਸਾ ਹੈ, ਉਹ ਉਹਨਾਂ ਦੀ ਲਾਈਫ ਨੂੰ ਸਪੋਇਲ ਕਰ ਦਿੰਦਾ। ਪ੍ਰਿੰਸੀਪਲ ਆਫਿਸ ਤੱਕ ਜਾਣ ਦਾ ਡਰ ਹੈ ਕਿ ਨਹੀਂ? ਸਾਡੀ ਵਾਰੀ ਤਾਂ ਇਹੀ ਡਰ ਬਹੁਤ ਸੀ ਕਿ ਚਲੋ ਪ੍ਰਿੰਸੀਪਲ ਮੈਮ ਕੋਲ, ਤੇ ਬਾਹਰ ਖੜੇ ਰਹਿਣਾ ਆਫਿਸ 'ਤੇ, ਮੈਡਮ ਕੋਲ ਗਾਲਾਂ ਖਾ ਕੇ ਆ ਜਾਣਾ। ਹਾਂ ਨਹੀਂ ਬਿਲਕੁਲ, ਡਰ ਤਾਂ ਹੋਣਾ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਉਹ ਡਰ ਨਾ ਇੱਜ਼ਤ ਹੈ ਮੈਮ। ਉਹ ਡਰ ਨਹੀਂ ਹੈ, ਉਹ ਡਰ ਸਿਰਫ ਇੱਕ ਰਿਸਪੈਕਟ ਹੁੰਦੀ ਹੈ। ਜਿੱਦਾਂ ਹੁਣ ਮੈਂ ਇਹ ਪੋਡਕਾਸਟ 'ਚ ਬੱਚੇ ਸੁਣ ਰਹੇ ਨੇ, ਮੈਂ ਇਹ ਕਹਿਣਾ ਚਾਹੂੰਗਾ ਕਿ ਮੈਂ ਉਸ ਸਕੂਲ ਲਾਈਫ ਦੇ ਵਿੱਚੋਂ ਲੰਘਿਆ ਤਾਂ ਮੈਂ ਇੱਕ ਚੀਜ਼ ਮਿਸ ਕਰ ਰਿਹਾ ਕਿ ਮੈਂ ਹੋਰ ਜੀ ਲੈਂਦਾ।
ਛੁੱਟੀਆਂ ਅੱਜ ਤੱਕ ਮੈਂ ਕਦੀ 99% ਮੇਰੀ ਅਟੈਂਡੈਂਸ ਸੀ, ਮੈਂ 1% ਵੀ ਅਟੈਂਡੈਂਸ ਜਿਹੜੀ ਮਿਸ ਕੀਤੀ ਨਾ, ਮੈਂ ਅੱਜ ਸੋਚ ਰਿਹਾ ਮੈਂ ਉਹ ਵੀ ਨਾ ਮਿਸ ਕਰਦਾ, ਕਿ ਮੈਂ ਹੋਰ ਉਸ ਪਲ ਨੂੰ ਜੀ ਲੈਂਦਾ, ਕਿਉਂਕਿ ਉਹ ਪਲ ਦੁਬਾਰਾ ਨਹੀਂ ਆਉਣੇ, ਹੈ ਨਾ। ਸਕੂਲ ਜਾਣਾ, ਉੱਥੇ ਐਕਟੀਵਿਟੀਜ਼ 'ਚ ਪਾਰਟ ਲੈਣਾ, ਸਪੋਰਟਸ ਕਰਨਾ, ਟੀਚਰਸ ਨਾਲ ਇੰਟਰੈਕਸ਼ਨ ਕਰਨੀ, ਔਰ ਟੀਚਰ ਦੀ ਜਿੰਨੀ ਇੱਜ਼ਤ ਕਰ ਸਕਦੇ ਹੋ ਉਨੀ ਘੱਟ ਹੈ। ਮੈਨੂੰ ਇੱਕ ਕਿੱਸਾ ਯਾਦ ਹੈ, ਇੱਕ ਵਾਰੀ ਸਾਡੇ ਇੰਗਲਿਸ਼ ਟੀਚਰ ਹੁੰਦੇ ਸੀ ਨਾ, ਅੱਜ ਵੀ ਹੋਣਗੇ, ਉਹਨਾਂ ਨੇ ਸਟੋਰੀ ਬੁੱਕ ਮੰਗਾਈ ਸਾਰੇ ਬੱਚਿਆਂ ਕੋਲ ਮੈਮ, ਅਤੇ ਸਾਰੇ ਬੱਚੇ ਸਟੋਰੀ ਬੁੱਕ ਨਾਲ ਲੈ ਕੇ ਆਉਣ, ਬੁੱਕਸ ਮਾਰਕੀਟ ਤੋਂ ਲੈ ਕੇ ਆਉਣੀ ਸੀ। ਅਤੇ ਇੱਕ ਦਿਨ ਮੈਮ ਨੇ ਰੋਜ਼ ਕਿਹਾ, ਅਤੇ ਮੈਡਮ ਇੱਕ ਦਿਨ ਰੋਣ ਲੱਗ ਗਏ ਬਹੁਤ ਜ਼ਿਆਦਾ ਕਲਾਸ 'ਚ। ਮੈਂ ਕਿਹਾ ਮੈਡਮ ਤੁਸੀਂ ਰੋਈ ਕਿਉਂ ਜਾਂਦੇ ਹੋ? ਕਹਿੰਦੇ ਰੋਜ਼ ਅਨਮੋਲ ਮੈਂ ਇनको ਬੋਲ ਰਹੀ ਹੂੰ ਕਿ ਸਟੋਰੀ ਬੁੱਕ ਲੈ ਕੇ ਆਓ, ਲੈ ਕੇ ਕਿਉਂ ਨਹੀਂ ਆ ਰਹੇ? ਅਗਲੇ ਦਿਨ ਮੈਂ 50 ਸਟੋਰੀ ਬੁੱਕਾਂ ਲਿਆ ਕੇ ਬੁੱਕਸ ਮਾਰਕੀਟ 'ਚੋਂ ਵੰਡਤੀਆਂ ਸਾਰਿਆਂ ਨੂੰ, ਕਿ ਮੈਨੂੰ ਉਹਨਾਂ ਦੇ ਹੰਝੂ ਵੀ ਨਹੀਂ ਬਰਦਾਸ਼ਤ ਹੋਏ, ਕਿ ਇਹਦੀ ਜਗ੍ਹਾ ਅਗਰ ਮੇਰੀ ਮਦਰ ਇੱਥੇ ਰੋ ਰਹੀ ਹੁੰਦੀ ਖੜੀ, ਜਾਂ ਜਿਵੇਂ ਇੱਕ ਬੱਚਾ ਉੱਥੇ ਇੱਕ ਟੀਚਰ ਨਾਲ ਬਹਿਸ ਰਿਹਾ, ਮੇਰੀ ਮਦਰ ਮੇਰੀ ਸਿਸਟਰ ਉੱਥੇ ਪੜ੍ਹਾ ਰਹੀ ਹੋਵੇ ਅਤੇ ਉਹਦੇ ਨਾਲ ਬਹਿਸੇ, ਤਾਂ ਮੈਨੂੰ ਕਿੰਨਾ ਗੁੱਸਾ ਆਏਗਾ ਸਾਰੇ ਬੱਚਿਆਂ 'ਤੇ। ਤਾਂ ਉਵੇਂ ਹੀ ਉਹ ਬੱਚਿਆਂ ਨੂੰ ਫੀਲ ਕਰਨਾ ਚਾਹੀਦਾ ਕਿ ਨਹੀਂ ਯਾਰ, ਉਹ ਟੀਚਰ ਨੇ ਸਾਡੇ, ਭਾਵੇਂ ਲੱਖ ਮਾੜੇ ਨੇ ਲੱਖ ਚੰਗੇ ਨੇ, ਅਸੀਂ ਕੋਈ ਨਹੀਂ ਹੁੰਦੇ ਜੱਜ ਕਰਨ ਵਾਲੇ ਕਿ ਕੌਣ ਚੰਗਾ ਕੌਣ ਮਾੜਾ। ਆਪਣੇ ਵੱਲੋਂ ਅਸੀਂ ਕੋਈ ਐਸੀ ਚੀਜ਼ ਨਾ ਉਹਨਾਂ ਨੂੰ ਦੇ ਦਈਏ ਜਿਹਦੇ ਨਾਲ ਅਸੀਂ ਉਹਨਾਂ ਨੂੰ ਹਰਟ ਕਰ ਦਈਏ। ਬਿਲਕੁਲ, ਇਹ ਹੈ ਕਿ ਐਮਪੈਥੀ ਕੀ ਹੈ, ਕਿ ਤੁਸੀਂ ਇਹ ਸੋਚ ਰਹੇ ਹੋ ਕਿ ਅੱਗੇ ਵਾਲਾ ਕੀ ਮਹਿਸੂਸ ਕਰ ਰਿਹਾ। ਜਿਸ ਦਿਨ ਤੁਹਾਡੇ 'ਚ ਇਹ ਕੁਆਲਿਟੀ ਆ ਗਈ, ਫਿਰ ਤੁਸੀਂ ਹਰ ਇੱਕ ਦੇ ਨਾਲ ਅੱਛਾ ਡੀਲ ਕਰਨ ਲੱਗ ਜਾਓਗੇ। ਜੇ ਤੁਸੀਂ ਇਹ ਮਹਿਸੂਸ ਕਰ ਲਿਆ ਕਿ ਹਾਂ, ਮੇਰਾ ਟੀਚਰ ਜਾਂ ਮੇਰੇ ਪੇਰੈਂਟਸ ਇਹ ਬੈਡ ਫੀਲ ਕਰ ਰਹੇ ਇਸ ਚੀਜ਼ ਬਾਰੇ, ਅਗਰ ਮੈਂ ਇਹਨਾਂ ਦੀ ਜਗ੍ਹਾ 'ਤੇ ਹੁੰਦਾ, ਜਾਂ ਮੇਰਾ ਕੋਈ ਕਲੋਜ਼ ਇਹਨਾਂ ਦੀ ਜਗ੍ਹਾ 'ਤੇ ਹੁੰਦਾ, ਕਿ ਇਹ ਬੈਡ ਫੀਲ ਕਰ ਰਹੇ, ਨਹੀਂ, ਇਹ ਬੈਡ ਨਹੀਂ ਫੀਲ ਕਰਨੇ ਚਾਹੀਦੇ, ਇਹਦਾ ਮਤਲਬ ਤੁਸੀਂ ਬੜੇ ਅੱਛੇ ਇਨਸਾਨ ਬਣ ਗਏ ਉੱਥੋਂ ਹੀ। ਐਮਪੈਥੀ ਜੋ ਹੈ ਇਹ ਬੜੀ ਇੰਪੋਰਟੈਂਟ ਹੈ। ਤੁਸੀਂ ਮਹਿਸੂਸ ਕਰੋ, ਤੁਸੀਂ ਜੋ ਬੋਲ ਰਹੇ ਹੋ ਉਹਦਾ ਅੱਗੇ ਵਾਲੇ 'ਤੇ ਕੀ ਇਫੈਕਟ ਹੋਏਗਾ। ਤੁਸੀਂ ਤਾਂ ਇੱਕ ਵਰਡ ਕਹਿ ਦਿੱਤਾ, ਤੂੰ ਫੇਲ ਹੋ ਜਾਏਗਾ, ਤੂੰ ਬੇਟਾ ਨਹੀਂ ਪੜ੍ਹਦਾ, ਤੂੰ ਫੇਲ ਹੋ ਜਾਏਗਾ। ਹੁਣ ਇੱਕ ਵਰਡ ਫੇਲੀਅਰ ਜੋ ਹੈ ਉਹਦੇ ਮਾਈਂਡ 'ਚ ਸਟਿਕ ਕਰ ਗਿਆ। ਇਹਦੇ ਆਪੋਜ਼ਿਟ ਤੁਸੀਂ ਕਹੋ ਕਿ ਬੇਟੇ, ਕਿਉਂਕਿ ਪੇਰੈਂਟਸ ਵੀ ਬੈਠੇ ਹੁੰਦੇ ਆ, ਉਹ ਵੀ ਬਹੁਤ ਇਮੋਸ਼ਨਲ ਹੋ ਜਾਂਦੇ ਆ ਕਿ ਹਾਂ ਸਾਡਾ ਬੱਚਾ ਨਹੀਂ ਪੜ੍ਹ ਰਿਹਾ। ਉਹ ਤਾਂ ਇੱਕ ਪ੍ਰੋਬਲਮ ਹੀ ਹੈ ਕਿ ਉਹ ਨਹੀਂ ਪੜ੍ਹ ਰਿਹਾ, ਇਹ ਉਹਦੇ ਹੱਥ 'ਚ ਵੀ ਨਹੀਂ ਹੈ ਸ਼ਾਇਦ। ਬਿਲਕੁਲ, ਉਹਨੂੰ ਇੱਕ ਲਾਈਨ 'ਤੇ, ਪੋਜ਼ੀਟਿਵ ਲਾਈਨ 'ਤੇ ਲਿਆਉਣਾ, ਬੇਟੇ ਚਲੋ ਤੇਰੀ ਕੈਪੈਸਿਟੀ ਨਹੀਂ ਹੈ 80 ਵਾਲੀ, ਚਲੋ ਤੂੰ 60 ਵਾਲਾ ਤਾਂ ਹੈ, 50% ਤਾਂ ਸਕੋਰ ਕਰ ਲਏਗਾ। ਸਾਡੇ ਵਾਂਗੂ 44 ਹੀ ਕਰ ਲਵੇ ਨਹੀਂ ਪਾਸ ਹੀ ਹੋ ਜਾਵੇ। ਨਹੀਂ, ਅਨਮੋਲ ਵੈਸੇ ਹੀ ਆਪਣੇ ਆਪ ਨੂੰ ਜ਼ਿਆਦਾ ਕਹਿੰਦਾ। 68% ਮਾਰਕਸ ਆਏ ਸੀ ਇਹਦੇ ਪਲੱਸ 2 ਦੇ ਵਿੱਚ। ਮੈਨੂੰ ਮਾਰਕਸ ਵੀ ਤੇਰੇ ਯਾਦ ਆ। ਤੁਸੀਂ ਬੱਚਿਆਂ ਨਾਲ ਗੱਲਾਂ ਵੀ ਕਰਦੇ ਹੋ ਮੇਰੀਆਂ, ਮੈਨੂੰ ਬੱਚੇ ਆ ਕੇ ਦੱਸਦੇ ਨੇ ਕਿ ਮੈਮ ਨੇ ਅੱਜ ਆਪਕੇ ਬਾਰੇ ਭਾਜੀ ਡਿਸਕਸ ਕੀਆ। ਪਰਸੋਂ ਮੇਰੇ ਕੋਲ ਇੱਕ ਬੱਚਾ ਆਇਆ, ਕਹਿੰਦਾ ਜੀ ਮੈਂ ਵੀ ਨਵਰੂਪ ਮੈਮ ਦਾ ਸਟੂਡੈਂਟ ਹੂੰ। ਮੈਂ ਕਿਹਾ ਫਿਰ ਤੂੰ ਪੱਕਾ ਕਾਮਯਾਬ ਹੋਏਗਾ। ਮੈਂ ਕਿਹਾ ਮੈਂ ਵੀ ਉਹਨਾਂ ਦੇ ਪ੍ਰੋਡਕਟ ਆ। ਅੱਛਾ, ਨਹੀਂ ਮੈਂ ਤੁਹਾਨੂੰ ਦੱਸਿਆ ਕਿ ਜੋ ਪੋਜ਼ੀਟਿਵ ਆਸ-ਪਾਸ ਸੋਸਾਇਟੀ 'ਚ ਹੁੰਦਾ ਉਹ ਜ਼ਰੂਰ ਬੱਚਿਆਂ ਨਾਲ ਡਿਸਕਸ ਕਰੋ। ਕਈ ਵੱਡਿਆਂ ਦੀ ਗੱਲ ਹੁੰਦੀ ਹੈ, ਉਹ ਵੀ ਆਪਣੇ ਮਦਰ ਦੀ ਮੇਰੀ ਕੋਈ ਗੱਲ ਹੋਏ, ਮੈਂ ਉਹਨਾਂ ਨਾਲ ਸ਼ੇਅਰ ਕਰ ਦਿੰਦੀ ਹਾਂ ਕਿ ਮੈਂ ਜੋ ਸਿੱਖਿਆ ਮੈਂ ਆਪਣੇ ਮਦਰ ਤੋਂ ਸਿੱਖਿਆ ਹੈ, ਜੋ ਉਹਨਾਂ ਦੀਆਂ ਗੱਲਾਂ ਆ। ਇੱਕ ਵਾਰੀ ਮੈਨੂੰ ਯਾਦ ਆ ਕਿ ਬੇਟਾ ਮੇਰਾ ਛੋਟਾ, ਉਹ ਕਹਿੰਦਾ ਕਿ ਦੁਪਹਿਰ ਦਾ ਟਾਈਮ ਬਹੁਤ ਜ਼ਿਆਦਾ ਗਰਮੀ, ਕਹਿੰਦਾ ਮੈਂ ਘਰ ਤੋਂ ਬਾਹਰ ਗੇਟ 'ਤੇ ਬੈਠਣਾ ਹੈ। ਮੈਂ ਕਿਹਾ ਇੰਨੀ ਧੁੱਪ ਹੈ ਵੀ ਇੰਨਾ ਗੇਟ 'ਤੇ ਬੈਠਣਾ। ਮੇਰੇ ਮਦਰ ਉੱਠੇ, ਕਹਿੰਦੇ ਇਹ ਨਾ ਬੱਚਾ ਹੈ, ਇਹ ਜਾਣ ਕੇ ਨਹੀਂ ਕਰ ਰਿਹਾ। ਜਿੱਦਾਂ ਹੀ ਉਹਨਾਂ ਨੇ ਇਹ ਗੱਲ ਕਹੀ ਕਿ ਇਹ ਜਾਣ ਕੇ ਨਹੀਂ ਕਰ ਰਿਹਾ, ਮੇਰੇ ਥੋਟ ਪ੍ਰੋਸੈਸ 'ਚ ਆਇਆ, ਮੈਂ ਸਾਰਿਆਂ ਲਈ ਇਹ ਸੋਚਿਆ। ਫਿਰ ਇਹ ਨਹੀਂ ਕਿ ਮੈਂ ਆਪਣੇ ਬੇਟੇ ਬਾਰੇ ਸੋਚਿਆ, ਮੈਂ ਸਾਰਿਆਂ ਬਾਰੇ ਸੋਚਿਆ ਕਿ ਜਿੰਨੇ ਵੀ ਮੇਰੇ ਕੋਲ ਬੱਚੇ ਵੀ ਪੜ੍ਹਦੇ ਆ, ਇਹਦਾ ਮਤਲਬ ਉਹ ਜਾਣ ਕੇ ਨਹੀਂ ਕਰ ਰਹੇ। ਪਹਿਲਾਂ ਤਾਂ ਮੈਂ ਆਪਣੀ ਇਹ ਥੋਟ ਪ੍ਰੋਸੈਸ ਨੂੰ ਕਰਾਂ, ਮੈਂ ਸੋਚ ਲਾਂ ਮੈਂ ਇਹ ਜਾਣ ਕੇ ਮੈਨੂੰ ਤੰਗ ਕਰ ਰਿਹਾ, ਇਹ ਮੈਨੂੰ ਤੰਗ ਕਰ ਰਿਹਾ, ਇਹ ਮੇਰੇ 'ਤੇ ਸਮਾਈਲ ਕਰ ਰਿਹਾ। ਕਈ ਟੀਚਰ ਮਾਈਂਡ ਕਰ ਜਾਂਦੇ, ਇਹਨੇ ਮੇਰੇ ਵੱਲ ਇੱਦਾਂ ਦੇਖਿਆ ਸੀ, ਇਹਨੇ ਮੇਰੇ 'ਤੇ ਸਮਾਈਲ ਕੀਤੀ, ਇਹਨੇ ਮੇਰੇ ਨਾਲ ਆਰਗੂਮੈਂਟ ਕੀਤਾ। ਉਹਦੀ ਸਮਝ ਇੰਨੀ ਹੈ, ਉਹਦੀ ਸਮਝ ਨੂੰ ਉੱਪਰ ਆਪਾਂ ਨੂੰ ਉਠਾਉਣ ਦੀ ਜ਼ਰੂਰਤ ਹੈ। ਉਹਦਾ ਵਿਊ ਪੁਆਇੰਟ ਥੋੜ੍ਹਾ ਚੇਂਜ ਕਰਨ ਦੀ ਜ਼ਰੂਰਤ ਹੈ। ਕਈ ਵਾਰ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਂ ਕਰ ਉਹਨਾਂ ਦੀ ਇੱਕ ਛੋਟੀ ਜਿਹੀ ਗੱਲ ਨੇ ਕਿ ਇਹ ਜਾਣ ਕੇ ਨਹੀਂ ਕਰ ਰਿਹਾ। ਅੱਛਾ, ਕਲਾਸ ਦੇ ਵਿੱਚ ਵੀ ਕੋਈ ਬੱਚਾ ਇੱਦਾਂ ਕਰ ਰਿਹਾ, ਅੱਛਾ ਥੋਟ ਪ੍ਰੋਸੈਸ ਆਪਣੇ ਮਨ 'ਚ ਕਹਿ ਲਓ, ਇਹ ਜਾਣ ਕੇ ਨਹੀਂ ਕਰ ਰਿਹਾ, ਇਹ ਜਾਣ ਕੇ ਨਹੀਂ। ਵੱਡੀ ਪ੍ਰੋਬਲਮ ਦਾ ਸੋਲੂਸ਼ਨ ਹੈ। ਫਿਰ ਤੁਸੀਂ ਉੱਥੇ ਤੁਸੀਂ ਤਾਂ ਕਾਮ ਹੋ ਗਏ। ਤੁਸੀਂ ਪਹਿਲਾਂ ਆਪਣੇ ਆਪ ਨੂੰ ਕਾਮ ਕਰੋ, ਫਿਰ ਉਹਨੂੰ ਸੁਣੋ ਕਿ ਹਾਂ ਵੀ ਤੂੰ ਕਿਉਂ ਕੀਤਾ ਹੈ। ਹਾਂ, ਤੁਸੀਂ ਆਪਣੇ ਆਸ-ਪਾਸ ਤੋਂ ਕੀ ਸਿੱਖਦੇ ਹੋ। ਬੱਚਿਆਂ ਨਾਲ ਜ਼ਰੂਰ ਗੱਲਾਂ ਕਰੋ, ਜਿੱਦਾਂ ਮੈਂ ਤੁਹਾਡੀ ਵੀ ਗੱਲ ਕਰਦੀ ਹਾਂ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਕੋਈ ਵੀ ਸਟੂਡੈਂਟ ਹੈ, ਕਿ ਅਗਰ ਸਪੋਜ਼ ਅਨਮੋਲ ਨੇ ਲਾਈਫ ਦੇ ਵਿੱਚ ਬਹੁਤ ਚੰਗੇ ਕੰਮ ਕੀਤੇ ਹੈ, ਉਹਦੀ ਸਕਸੈਸ ਜੋ ਹੈ ਲਾਈਫ, ਆਪਾਂ ਉਹਨੂੰ ਸਕਸੈਸਫੁਲ ਕਿਉਂ ਕਹਿੰਦੇ ਹਾਂ? ਕਿਉਂਕਿ ਆਪਾਂ ਉਹਨੂੰ ਇੱਕ ਲੈਵਲ 'ਤੇ ਸੋਚਦੇ ਹਾਂ। ਕਿਸੇ ਵੀ ਇਨਸਾਨ ਨੂੰ ਇੱਕ ਲੈਵਲ 'ਤੇ ਸੋਚਦੇ ਹਾਂ, ਫਿਰ ਆਪਾਂ ਕਹਿੰਦੇ ਕਿ ਇਹ ਸਕਸੈਸਫੁਲ ਹੈ। ਮਨੀ ਇਜ਼ ਨੋਟ ਅ ਮੈਜਰ ਟੂ ਸਕਸੈਸ। ਬਿਲਕੁਲ ਸਹੀ ਗੱਲ ਹੈ। ਇਹ ਕੋਈ ਮੈਜਰਮੈਂਟ ਨਹੀਂ ਹੈ ਕਿ ਇਹਦੇ ਕੋਲ ਇੰਨੀ ਮਨੀ ਹੈ ਅਤੇ ਇਹ ਬਹੁਤ ਜ਼ਿਆਦਾ ਸਕਸੈਸਫੁਲ ਹੈ। ਇਹ ਤਾਂ ਕੋਈ ਨਹੀਂ ਹੈ। ਇਸ ਲਈ ਬੱਚਿਆਂ ਨਾਲ, ਕਿਉਂਕਿ ਤੁਸੀਂ ਬੜੇ ਅੱਛੇ ਪਾਸੇ ਵੱਲ ਜੁੜੇ ਹੋਏ ਹੋ, ਯੂਥ ਤੁਹਾਨੂੰ ਐਡਮਾਇਰ ਬਹੁਤ ਕਰਦਾ ਹੈ
ਕਿਉਂ ਐਡਮਾਇਰ ਕਰਦਾ? ਕਿਉਂਕਿ ਬੱਚਿਆਂ ਦੀ ਥੋਟ ਪ੍ਰੋਸੈਸ ਜਨਰਲ ਤਾਂ ਪੋਜ਼ਿਟਿਵ ਹੈ, ਇਸੇ ਲਈ ਉਹ ਤੁਹਾਨੂੰ ਲਾਈਕ ਕਰਦੇ ਕਿ ਆਪਾਂ ਉਹਨਾਂ ਨੂੰ ਕਹਿੰਦੇ ਆ ਕਿ ਹਾਂ ਅਨਮੋਲ ਇੰਨਾ ਨਹੀਂ ਸੀ ਪੜ੍ਹਦਾ, ਬਟ ਉਹਦੀ ਥੋਟ ਪ੍ਰੋਸੈਸ, ਜਿਸ ਤਰ੍ਹਾਂ ਕਈ ਬੱਚੇ ਆਰਗੂਮੈਂਟ ਕਰ ਦਿੰਦੇ, ਕੁਛ ਇੱਦਾਂ ਹੈ ਕਿ ਆਰਗੂਮੈਂਟ ਨਹੀਂ ਸੀ ਕੀਤਾ ਕਦੀ ਵੀ ਇਹਨੇ, ਹਮੇਸ਼ਾ ਹੀ ਕਿ ਇੱਕ ਪੋਜ਼ੀਟਿਵਿਟੀ ਲੈਂਦੀ ਸੀ, ਜਿੱਦਾਂ ਛੋਟੇ ਬੱਚੇ ਦੀ ਤਰ੍ਹਾਂ ਆ ਕੇ ਮੈਡਮ ਇੱਦਾਂ ਹੋ ਗਿਆ, ਜੋ ਵੀ ਗੱਲਾਂ ਹੋਣੀਆਂ, ਮੈਡਮ ਨੇ ਸਾਨੂੰ ਡਾਂਟਿਆ ਅੱਜ ਕਲਾਸ ਨੂੰ ਪੂਰੀ ਨੂੰ, ਚੁਗਲਖੋਰ ਅਨਮੋਲ। ਨਹੀਂ ਸਾਰੀਆਂ ਗੱਲਾਂ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਆਪਣੀ ਗੱਲ ਨੂੰ ਸ਼ੇਅਰ ਕਰਨਾ ਬਹੁਤ ਜ਼ਰੂਰੀ ਹੈ। ਜੇ ਤੁਹਾਡੀ ਕੋਈ ਜਿੱਦਾਂ ਕੋਈ ਨੈਗੇਟਿਵ ਗੱਲ ਹੈ, ਤੁਹਾਨੂੰ ਲੱਗਦਾ ਕਿ ਆਹ ਸਿਚੁਏਸ਼ਨ ਮੇਰੇ ਤੋਂ ਹੈਂਡਲ ਨਹੀਂ ਹੋ ਰਹੀ, ਤੁਸੀਂ ਉਹਨੂੰ ਨਾ ਸ਼ੇਅਰ ਕਰੋ, ਉਹ ਐਗਜ਼ੈਜਰੇਟ ਹੋ ਜਾਏਗੀ। ਜੇ ਕੋਈ ਅੱਛੀਆਂ ਗੱਲਾਂ ਆ ਉਹਨੂੰ ਵੀ ਜ਼ਰੂਰ ਸ਼ੇਅਰ ਕਰੋ। ਫਰੈਂਡਸ ਦਾ ਲਾਈਫ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਫਰੈਂਡਸ ਤੁਹਾਨੂੰ ਗਾਈਡ ਕਰਦੇ ਆ ਕਿ ਅਗਰ ਤੁਸੀਂ ਕਿਤੇ ਰੋਂਗ ਸਾਈਡ ਡਾਇਰੈਕਸ਼ਨ 'ਤੇ ਚਲੇ ਜਾਂਦੇ ਹੋ। ਬੱਚਾ ਬਹੁਤਾ ਕੰਜ਼ਰਵੇਟਿਵ ਜਿਹਾ ਨਾ ਬਣਾਓ ਜੀ, ਬੱਚੇ ਨੂੰ ਥੋੜ੍ਹਾ ਐਕਸਟਰੋਵਰਟ ਬਣਾਓ। ਬੱਚਾ ਸਾਰਿਆਂ ਨਾਲ ਗੱਲ ਕਰਨ ਵਾਲਾ ਹੋਏ, ਸਹੀ ਗੱਲ, ਉਹਨੂੰ ਐਕਸਪ੍ਰੈਸ਼ਨ ਨਹੀਂ ਆਉਂਦਾ, ਉਹਨੂੰ ਸਮਝਾਉਣਾ ਹੀ ਨਹੀਂ ਆਉਂਦਾ ਕਿ ਮੇਰੇ ਮਨ 'ਚ ਇਹ ਗੱਲ ਚੱਲ ਰਹੀ ਹੈ, ਮੈਂ ਇਹਨੂੰ ਕਿਸ ਤਰ੍ਹਾਂ ਸਮਝਾਵਾਂ। ਇਹ ਵੇ ਆਊਟ ਸਮਝਾਉਣਾ ਬਹੁਤ ਜ਼ਰੂਰੀ ਹੈ। ਮੈਨੂੰ ਐਂ ਲੱਗ ਰਿਹਾ ਮੈਮ ਕਿ ਅੱਜ ਪੋਡਕਾਸਟ ਮੇਰੇ ਲਈ ਹੋਇਆ ਸਭ ਤੋਂ ਪਹਿਲਾਂ ਨਾ, ਤੁਹਾਡੇ ਕੋਲ ਮੈਂ ਇੰਨਾ ਕੁਛ ਸਿੱਖੀ ਜਾਂਦਾ। ਕਦੀ ਨਹੀਂ ਸੋਚਣਾ ਚਾਹੀਦਾ ਕਿ ਅਸੀਂ ਸਿੱਖ ਕੇ, ਮੈਨੂੰ ਲੱਗਦਾ ਰੋਜ਼ ਇਨਸਾਨ ਨੂੰ ਛੋਟੀ ਛੋਟੀ ਚੀਜ਼ਾਂ ਤੋਂ ਵੀ ਸਿੱਖਣਾ ਚਾਹੀਦਾ। ਔਰ ਮੈਨੂੰ ਇੰਨਾ ਵਧੀਆ ਲੱਗਿਆ ਮੈਮ ਤੁਹਾਡੇ ਨਾਲ ਇਹ ਪੋਡਕਾਸਟ ਕਰਕੇ। ਤੁਹਾਨੂੰ ਕਿਵੇਂ ਲੱਗਿਆ? ਨਹੀਂ, ਮੈਨੂੰ ਬਹੁਤ ਅੱਛਾ ਲੱਗਾ। ਪਹਿਲਾਂ ਤਾਂ ਮੈਨੂੰ ਇੱਦਾਂ ਲੱਗ ਰਿਹਾ ਸੀਗਾ ਕਿ ਇੱਕ ਪਤਾ ਨਹੀਂ ਮਾਈਂਡ 'ਤੇ ਕੋਈ ਪ੍ਰੈਸ਼ਰ ਹੈ ਫੋਰ ਅ ਫਿਊ ਮਿਨਟਸ, ਲਾਈਕ ਜਿਸ ਤਰ੍ਹਾਂ ਹੀ ਮੈਂ ਤੁਹਾਡਾ ਮੈਸੇਜ ਪੜ੍ਹਿਆ ਕਿ ਮੈਮ ਯੂ ਟਰਸਟ ਮੀ, ਉਹ ਇੱਕ ਲਾਈਨ ਨੇ ਮੈਨੂੰ ਕਹਿ ਲਓ ਸਟਰੋਂਗ ਬਣਾ ਤਾ। ਮੈਨੂੰ ਆਪਣੇ ਤੋਂ ਪਹਿਲਾਂ ਗੈਸਟ ਦਾ ਟੈਨਸ਼ਨ ਹੁੰਦੀ ਹੈ ਮੈਮ, ਚਲੋ ਤੁਹਾਡੇ ਨਾਲ ਤਾਂ ਫਿਰ ਇੱਕ ਬੌਂਡ ਮਾਂ ਵਾਲਾ ਹੈਗਾ, ਪਰ ਜਦੋਂ ਕੋਈ ਨਵਾਂ ਗੈਸਟ ਆਉਂਦਾ ਮੈਨੂੰ ਹੁੰਦਾ ਕਿ ਪਹਿਲਾਂ ਉਹਦਾ ਕੰਫਰਟ ਜ਼ੋਨ ਬਹੁਤ ਜ਼ਰੂਰੀ ਹੈ, 5 7 10 ਮਿੰਟ, ਅਤੇ ਉਸ ਤੋਂ ਬਾਅਦ ਫਿਰ ਜਦੋਂ, ਕਿਉਂਕਿ ਪੋਡਕਾਸਟ ਬਹੁਤ ਡੀਪਲੀ ਕਨਵਰਸੇਸ਼ਨ ਹੁੰਦੀ ਹੈ ਅੰਦਰੋਂ, ਅਤੇ ਪੂਰੀ ਦੁਨੀਆ ਭਰ ਦੇ ਵਿੱਚ ਹਰ ਏਜ ਗਰੁੱਪ ਦੇ ਲੋਕ ਇਹ ਪੋਡਕਾਸਟ ਸੁਣਦੇ ਨੇ। ਟਰੱਕਾਂ ਵਾਲੇ ਵੀਰ ਬਹੁਤ ਸੁਣਦੇ ਨੇ, ਜਿਹੜੇ ਅਮਰੀਕਾ 'ਚ ਸਾਰਾ ਦਿਨ 18 ਘੰਟੇ ਟਰੱਕ ਹੀ ਚਲਾਉਂਦੇ ਨੇ। ਫਿਰ ਉਹ ਤਾਂ ਇਹ ਕਹਿੰਦੇ ਨੇ ਕਿ ਤੁਸੀਂ 4 ਘੰਟੇ ਦਾ ਪੋਡਕਾਸਟ ਕਰਿਆ ਕਰੋ, ਕਿ ਸਾਡੀ ਪੂਰਾ ਸਫ਼ਰ ਨਿਕਲ ਜਾਂਦਾ, ਕਿ ਅਸੀਂ ਉੱਥੇ ਬੈਠੇ ਪੂਰੀ ਦੁਨੀਆ ਦਾ ਪੁਆਇੰਟ ਆਫ ਵਿਊ ਲੈ ਸਕੀਏ ਕਿ ਇਹ ਕਿਵੇਂ ਸੋਚਦਾ ਹੈ। ਇਹ ਅਸੀਂ ਇੱਕ ਰਿਕਸ਼ੇ ਵਾਲੇ ਨਾਲ ਵੀ ਪੋਡਕਾਸਟ ਕੀਤਾ ਮੈਮ, ਅਸੀਂ ਇੱਕ 500 ਕਰੋੜ ਦੇ ਬਿਜ਼ਨਸਮੈਨ ਨਾਲ ਵੀ ਕੀਤਾ, ਇੱਕ ਸੈਲੀਬ੍ਰਿਟੀ ਨਾਲ ਵੀ ਕੀਤਾ, ਕਿ ਤੁਸੀਂ ਐਟਲੀਸਟ ਦੁਨੀਆ ਦਾ ਐਕਸਪਲੋਜਰ ਲਓ। ਸੋਸ਼ਲ ਮੀਡੀਆ ਨੂੰ ਸਹੀ ਯੂਜ਼ ਲੈ ਕੇ ਕਿ ਤੁਸੀਂ ਸੈਲਫ ਇੰਪਰੂਵਮੈਂਟ 'ਤੇ ਕੰਮ ਕਰੋ, ਸੈਲਫ ਗਰੋਥ 'ਤੇ ਕੰਮ ਕਰੋ, ਕਿ ਜਿਵੇਂ ਦਾ ਮੈਂ ਅੱਜ ਹੈਗਾ, ਜੇ ਤੁਸੀਂ ਮੈਮ ਮੈਨੂੰ ਮਹੀਨੇ ਬਾਅਦ ਮਿਲੂੰਗੇ, ਮੈਂ ਤੁਹਾਨੂੰ ਇਸ ਤੋਂ ਬੈਟਰ ਮਿਲਾਂ। ਬਿਲਕੁਲ, ਔਰ ਉਹ ਮੈਂ ਤਾਂ ਹੀ ਮਿਲੂੰਗਾ ਜੇ ਮੈਂ ਸਿੱਖੂੰਗਾ। ਜੇ ਮੈਂ ਇੱਦਾਂ ਹੀ ਬਿਲਕੁਲ ਬੰਦ ਡੱਬੇ 'ਚ ਸਾਰੀ ਦਿਹਾੜੀ ਖ਼ਰਾਬ ਕਰ ਲਵਾਂ, ਕਦੀ ਇਹਦੀਆਂ ਚੁਗਲੀਆਂ ਸੁਣ ਲਈਆਂ, ਇਹਦੀਆਂ ਗਾਲਾਂ ਸੁਣ ਲਈਆਂ, ਕੁਛ ਗਰੋਥ ਬਾਰੇ ਗੱਲ ਹੀ ਨਹੀਂ ਸੁਣੀ। ਇੱਥੇ ਹੁਣ ਬਹੁਤ ਇੰਪੋਰਟੈਂਟ ਹੈ, ਆਹ ਤੁਸੀਂ ਗੱਲ ਬਹੁਤ ਵਧੀਆ ਕਹੀ ਹੈ ਕਿ ਮੈਂ ਕਿਸੇ ਦੀ ਕੋਈ ਅੱਛੀ ਗੱਲ ਸੁਣੀ ਤਾਂ ਮੈਂ ਉਹਦੇ ਤੋਂ ਕੁਛ ਪੋਜ਼ੀਟਿਵ ਸਿੱਖਿਆ ਔਰ ਮੈਂ ਆਪਣੇ ਆਪ ਦੇ ਵਿੱਚ ਇੰਪਰੂਵਮੈਂਟ ਕੀਤੀ ਹੈ। ਠੀਕ ਹੈ, ਹੁਣ ਬੱਚਿਆਂ ਦੇ ਵਿੱਚ ਕੀ ਹੋ ਰਹੀ ਹੈ, ਉਹ ਇੱਕ ਰੂਮ ਦੇ ਵਿੱਚ ਬੈਠ ਜਾਂਦੇ ਆ, ਉਹ ਆਪਣੀ ਗੇਮ ਲੈ ਲੈਂਦੇ ਆ, ਉਹਨੂੰ ਘੰਟਾ 2 ਘੰਟੇ 3 ਘੰਟੇ, ਉਹ ਐਕਚੁਅਲੀ ਇੱਕ ਛੋਟੀ ਜਿਹੀ ਗੱਲ ਨਹੀਂ ਹੈ, ਉਹ ਵੇਸਟੇਜ ਆਫ ਟਾਈਮ ਹੈ। ਬੱਚੇ ਨੇ ਆਪਣੇ ਆਪ ਨੂੰ ਕੰਜ਼ਰਵ ਕਰ ਲਿਆ, ਉਸ ਟਾਈਮ ਸਰਾਊਂਡਿੰਗ ਉਹਨੇ ਆਪਣੀ ਐਸੀ ਬਣਾ ਲਈ ਕਿ ਉਹ ਕਿਸੇ ਦੇ ਨਾਲ ਇੰਟਰੈਕਟ ਨਹੀਂ ਕਰ ਪਾ ਰਿਹਾ ਉਸ ਟਾਈਮ 'ਤੇ। ਇਹਦਾ ਮਤਲਬ ਕੀ ਹੈ ਕਿ ਉਹਦਾ ਮਲਟੀਪਲ ਇਫੈਕਟਸ ਹੋਣਗੇ, ਨਾ ਉਹ ਕਿਸੇ ਨਾਲ ਇੰਟਰੈਕਟ ਕਰੇਗਾ, ਸੋਸ਼ਲ ਸਕਿੱਲਸ ਨਹੀਂ ਉਹਦੇ ਡਿਵੈਲਪ ਹੋਣਗੇ। ਅੱਛਾ, ਜੋ ਵੀ ਆਪਾਂ ਦੇਖ ਰਹੇ ਹਾਂ, ਬਾਏ ਦ ਐਂਡ ਆਫ ਦਾ ਟਾਈਮ ਉਹਨੂੰ ਸੋਚੋ, ਅੱਧਾ ਘੰਟਾ ਮੈਂ ਅਗਰ ਇਹ ਚੀਜ਼ ਕੋਈ ਵੀ ਕੁਛ ਵੀ ਦੇਖ ਰਿਹਾ, ਉਹਨੇ ਕੁਛ ਮੈਨੂੰ ਸਿਖਾਇਆ। ਬਿਲਕੁਲ, ਕੀ ਸਿੱਖਿਆ ਮੈਂ ਮੈਂ ਉਹ ਤੋਂ ਕੀ ਸਿੱਖਿਆ? ਕਿਸੇ ਦੀ ਵੀ ਇੰਟਰਵਿਊ ਆਪਾਂ ਸੁਣ ਲੈਂਦੇ ਹੋ, ਤੁਸੀਂ ਤਾਂ ਬਹੁਤ ਨਹੀਂ ਐਮੀਨੈਂਟ ਗੈਸਟ ਦੇ ਨਾਲ ਇੰਟਰਵਿਊ ਕੀਤੀ ਹੈ, ਸਾਰੇ ਲੋਕ ਤੁਹਾਨੂੰ ਵੀ ਬਹੁਤ ਐਡਮਾਇਰ ਕਰਦੇ ਆ। ਇਹਦਾ ਮਤਲਬ ਲੋਕ ਬਹੁਤ ਅੱਛੇ ਲੋਕ ਆ ਜੀ, ਬਹੁਤ ਅੱਛੇ ਲੋਕ ਆ ਦੁਨੀਆ 'ਚ, ਔਰ ਬਹੁਤ ਪੋਜ਼ੀਟਿਵ ਗੱਲਾਂ ਆ। ਆਪਾਂ ਨੂੰ ਉਹਨਾਂ ਤੋਂ ਹਰ ਇੱਕ ਤੋਂ ਸਿੱਖਣ ਨੂੰ ਮਿਲ ਸਕਦਾ। ਇੱਕ ਛੋਟਾ ਬੱਚਾ ਹੈ, ਉਹ ਵੀ ਸਿਖਾ ਦਿੰਦਾ, ਇੱਕ ਕੋਈ ਬਹੁਤ ਏਜਡ ਹੈ, ਉਹ ਵੀ ਕੋਈ ਸਿਖਾ ਦੇਗਾ। ਆਪਾਂ ਸਿੱਖਣ ਵਾਲੇ ਬਣੀਏ। ਜਿਹੜਾ ਬੱਚੇ ਅੱਜ ਕੱਲ੍ਹ ਗੇਮਾਂ ਖੇਲ ਰਹੇ ਆ, ਉੱਤੇ ਫੋਨ 'ਤੇ ਗੇਮ ਖੇਲ ਰਹੇ ਆ, ਉਹਨੇ ਆਪਣੇ ਆਪ ਨੂੰ ਇੱਕ ਤਰ੍ਹਾਂ ਇੱਕ ਬੰਦ ਕਰ ਲਿਆ, ਔਰ ਉਹ ਉਨੇ ਟਾਈਮ ਤੱਕ ਕੋਈ ਹੋਰ ਥੋਟ ਪ੍ਰੋਸੈਸ ਨਹੀਂ ਹੈ। ਐਕਚੁਅਲ 'ਚ ਉਹਦੀ ਥੋਟ ਪ੍ਰੋਸੈਸ 'ਤੇ ਫੁੱਲ ਸਟਾਪ ਲੱਗਦਾ ਜਾ ਰਿਹਾ। ਬਿਲਕੁਲ, ਪੇਰੈਂਟਸ ਵੀ ਸਮਝਾਈ ਜਾ ਰਹੇ ਆ ਕਿ ਨਹੀਂ, ਤੁਹਾਨੂੰ ਫੋਨ ਤੋਂ ਅਵੇ ਹੋਣਾ ਚਾਹੀਦਾ, ਜਾਂ ਫਿਰ ਤੁਸੀਂ ਪੋਜ਼ੀਟਿਵ ਵਾਲੇ ਪਾਸੇ ਆਪਣੀ ਪੜ੍ਹਾਈ ਦੇ ਉੱਤੇ ਧਿਆਨ, ਤੁਹਾਡਾ ਕੰਮ ਹੈ ਜੋ ਵੀ, ਉਹਦੇ 'ਤੇ ਧਿਆਨ ਨਹੀਂ ਰਹੇਗਾ, ਤਾਂ ਇਹ ਨੈਗੇਟਿਵ ਰੋਲ ਹੀ ਪਲੇ ਕਰੇਗਾ। ਆਈ ਥਿੰਕ ਮੇਜਰ ਨੈਗੇਟਿਵ ਰੋਲ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਇਹੀ ਪ੍ਰੋਬਲਮ ਆ ਗਈ ਹੈ ਕਿ ਉਹ ਇਹਨਾਂ ਚੀਜ਼ਾਂ ਤੋਂ ਉੱਪਰ ਨਹੀਂ ਉੱਠ ਰਹੇ।
ਉੱਠਣਾ ਚਾਹੁੰਦੇ ਵੀ ਨੇ ਵਿਚਾਰੇ ਕਈ ਉੱਠਣਾ ਚਾਹੁੰਦੇ ਵੀ ਆ, ਮੈਂ ਤੁਹਾਨੂੰ ਕਹਿ ਰਹੀ ਹਾਂ ਹਰ ਇੱਕ ਬੱਚਾ ਚਾਹੁੰਦਾ ਹੈ, ਹਰ ਇੱਕ ਇਨਸਾਨ ਚਾਹੁੰਦਾ ਮੈਂ ਠੀਕ ਕਰਾਂ, ਬਟ ਇਹ ਜੋ ਚੀਜ਼ਾਂ ਅੱਜ ਕੱਲ੍ਹ ਚੱਲ ਪਈਆਂ ਥੋੜਾ ਕਰਕੇ ਸਟਾਰਟ ਕਰਾਂ। ਪਹਿਲਾ ਦਿਨ ਤਾਂ ਬੜਾ ਔਖਾ, ਮੈਨੂੰ ਵੀ ਪਹਿਲੇ ਦਿਨ ਪੋਡਕਾਸਟ ਸਟਾਰਟਿੰਗ 'ਚ ਜਦੋਂ ਮੈਂ ਸ਼ੁਰੂ ਕੀਤਾ ਮੈਂ AK ਟਾਕ ਸ਼ੋ, ਤਾਂ ਮੈਂ ਜਦੋਂ ਪਹਿਲੀ ਵਾਰੀ ਪੋਡਕਾਸਟ ਸੁਣਿਆ 1 ਘੰਟੇ ਦਾ, ਮੈਨੂੰ ਤਾਂ ਐਂ ਲੱਗਿਆ ਕਿ ਮੈਂ ਪਤਾ ਨਹੀਂ ਕਿੱਥੇ ਫਸ ਗਿਆ, ਕਿਉਂਕਿ 1 ਘੰਟਾ ਪੋਡਕਾਸਟਿੰਗ ਸੁਣਨਾ ਕਦੀ ਆਦਤ ਨਹੀਂ ਸੀ। ਅਤੇ ਪਰ ਜਦੋਂ ਐਸੀ ਆਦਤ ਪਈ, ਹੁਣ ਸਾਰੀ ਦਿਹਾੜੀ 'ਚ ਮੈਂ ਘੱਟੋ ਘੱਟ 4-5 ਘੰਟੇ ਤਾਂ ਸੁਣਦਾ ਹੀ ਹਾਂ ਮੈਂ। ਕਦੀ ਕਿਸੇ ਦਾ ਪੋਡਕਾਸਟ ਸੁਣ ਲਿਆ, ਕਦੀ ਕੋਈ ਇੰਗਲਿਸ਼ ਪੋਡਕਾਸਟ ਸੁਣ ਲਿਆ, ਕੋਈ ਹਿੰਦੀ ਪੋਡਕਾਸਟ ਸੁਣ ਲਿਆ, ਕਿ ਐਟਲੀਸਟ ਮੈਂ ਬੈਸਟ ਪੋਡਕਾਸਟਰ ਬਣ ਸਕਾਂ ਪੂਰੇ ਵਰਲਡ ਦਾ, ਕਿਉਂਕਿ ਨਵੇਂ ਗੈਸਟ ਆਉਣੇ, ਨਵੀਆਂ ਇੰਟਰੈਕਸ਼ਨਸ, ਨਵੀਆਂ ਗੱਲਾਂ, ਅਤੇ ਤੁਹਾਡੇ ਆਸ਼ੀਰਵਾਦ ਨਾਲ ਮੈਂ ਕੋਸ਼ਿਸ਼ ਕਰੂੰਗਾ ਮੈਂ ਬਣਦਾ ਰਹਾਂ। ਨਹੀਂ ਤੁਸੀਂ ਤਾਂ ਆਲਰੇਡੀ ਬਹੁਤ ਅੱਛਾ ਕਰ ਰਹੇ ਹੋ। ਥੈਂਕ ਯੂ। ਮੈਂ ਤੁਹਾਨੂੰ ਇਹ ਕਹਿੰਦੀ ਹਾਂ ਕਿ ਤੁਹਾਡੇ ਮਦਰ ਦੇ ਨਾਲ ਮੇਰੀ ਬਹੁਤ ਇੰਟਰੈਕਸ਼ਨ ਰਹੀ ਹੈ, ਤਾਂ ਉਹ ਆਉਂਦੇ ਸੀ ਹਮੇਸ਼ਾ ਸਮਾਈਲ ਜੀ, ਉਹ ਅੱਜ ਵੀ ਸਮਾਈਲ ਹੀ ਨੇ। ਮੈਂ ਉਹਨਾਂ ਨਾਲ ਲੜ ਵੀ ਰਿਹਾ ਹਾਂ ਕਿਸੇ ਟੌਪਿਕ 'ਤੇ, ਉਹਨਾਂ ਨੇ ਸਮਾਈਲ ਕਰੀ ਜਾਣੀ। ਮੈਂ ਤੁਹਾਨੂੰ ਦੱਸਿਆ, ਮੈਂ ਦੇਖਿਆ ਉਹਨਾਂ ਦੀ ਅਸੈਪਟੈਂਸ ਬਹੁਤ ਸੀ, ਚਾਹੇ ਉਹ ਤੁਹਾਨੂੰ ਲੈ ਕੇ ਸੀ, ਚਾਹੇ ਉਹ ਮੇਰੇ ਨਾਲ ਗੱਲ ਕਰਦੇ ਸੀਗੇ, ਤਾਂ ਬਹੁਤ ਹੀ ਮਤਲਬ ਕਿ ਉਹਨਾਂ ਦੀ ਪੋਜ਼ੀਟਿਵਿਟੀ ਬੜੀ ਹੈ, ਉਹਨਾਂ ਦੀ ਔਰਾ ਬਹੁਤ ਸਟਰੋਂਗ ਹੈ, ਔਰਾ ਬੜਾ ਉਹਨਾਂ ਦਾ ਸਟਰੋਂਗ ਹੈ, ਕਿ ਉਹਨਾਂ ਨੇ ਕਦੀ ਨਹੀਂ ਮੈਨੂੰ ਲੱਗਦਾ ਤੁਹਾਨੂੰ ਇੱਦਾਂ ਡਾਂਟਿਆ ਹੋਏਗਾ ਕਿ ਅਨਮੋਲ ਤੂੰ ਪੜ੍ਹਦਾ ਨਹੀਂ, ਅਨਮੋਲ ਤੂੰ ਪੜ੍ਹ। ਇਹਦਾ ਮਤਲਬ ਆਪਾਂ ਇੱਕੋ ਹੀ ਚੀਜ਼ 'ਤੇ ਜਦੋਂ ਕਨਸਨਟਰੇਟ ਕਰਾਂਗੇ। ਉਹਨਾਂ ਨੇ ਅੱਜ ਵੀ, ਮੈਂ ਅੱਜ ਤੱਕ ਜਾ ਕੇ ਕਦੀ ਕਿਸੇ ਨੂੰ ਇਹ ਨਹੀਂ ਕਿਹਾ ਕਿ ਮੈਂ ਅਨਮੋਲ ਕਵਾਤਰਾ ਦੀ ਮਦਰ ਹਾਂ, ਅੱਜ ਤੱਕ। ਮਤਲਬ ਉਹ ਰਾਜੀ ਹੀ ਨਹੀਂ, ਕਹਿੰਦੇ ਨਹੀਂ, ਮਤਲਬ ਕੁਛ ਵੀ ਮੈਂ ਕਹਿੰਦਾ ਠੀਕ ਹੈ, ਅਨਮੋਲ ਜਿਵੇਂ ਕਹਿ ਰਿਹਾ ਠੀਕ ਹੀ ਕਹਿ ਰਿਹਾ ਹੋਏਗਾ। ਮਤਲਬ ਸ਼ੀ ਇਜ਼ ਅ ਲੈਜੈਂਡ ਲੇਡੀ। ਔਰ ਮਤਲਬ ਉਹਨਾਂ ਨੇ ਮੈਨੂੰ ਕਾਲਜ ਲਾਈਫ ਦਿਖਾਈ, ਮੈਂ ਤੁਹਾਡੇ ਨਾਲ ਡਿਸਕਸ ਕੀਤਾ ਨਾ, ਕਿ ਇਹਦੇ ਪਾਪਾ ਤਾਂ ਕਹਿੰਦੇ ਕਿ ਕਾਲਜ ਰਹਿਣ ਦਿਓ, ਇਹਨੂੰ ਫੈਕਟਰੀ ਜੁਆਇਨ ਕਰਾ ਦਿਓ। ਹਾਂ, ਨਹੀਂ ਮੈਂ ਹਮੇਸ਼ਾ ਕਹਿੰਦੀ ਸੀ, ਤੁਸੀਂ ਕਿਹਾ ਨਹੀਂ, ਇਹਨੂੰ ਕਾਲਜ ਜ਼ਰੂਰ ਭੇਜਣਾ। ਐਜੂਕੇਸ਼ਨ ਜੋ ਹੈ ਉਹ ਟ੍ਰੇਨਿੰਗ ਆਫ ਮਾਈਂਡ ਹੈ, ਐਜੂਕੇਸ਼ਨ ਟ੍ਰੇਨਿੰਗ ਆਫ ਮਾਈਂਡ ਹੈ। ਐਜੂਕੇਸ਼ਨ ਦਾ ਮਤਲਬ ਹੈ, ਸਪੋਜ਼ ਬੱਚਾ ਕੁਛ ਵੀ ਸਿੱਖ ਰਿਹਾ ਹੈ, ਚਾਹੇ ਆਪਾਂ ਕਹਿੰਦੇ ਆਪਾਂ ਬੱਚੇ ਨੂੰ ਕਿਹਾ ਪੋਇਮ ਲਰਨ ਕਰਨੀ, ਇਹਦਾ ਮਤਲਬ ਉਹਦਾ ਮਾਈਂਡ ਉਨੇ ਟਾਈਮ ਲਈ ਆਕੂਪਾਈ ਹੋ ਗਿਆ, ਉਹਦਾ ਮਾਈਂਡ ਵੀ ਤਾਂ ਆਕੂਪਾਈ ਹੋਇਆ। ਤੁਸੀਂ ਇਹ ਦੇਖੋ ਕਿ ਉਹਨੇ ਉਹ ਲਰਨ ਕੀਤਾ, ਉਨੇ ਟਾਈਮ ਤੱਕ ਉਹਦੀ ਕੋਈ ਹੋਰ ਥਾਟ ਪ੍ਰੋਸੈਸ ਨਹੀਂ ਹੈ। ਪਹਿਲਾਂ ਤਾਂ ਉਹ ਪੋਇਮ 'ਚੋਂ ਕੁਛ ਸਿੱਖ ਲਏਗਾ ਜਾਂ ਕੁਛ ਵੀ ਉਹਨੇ ਪੜ੍ਹਾਈ। ਅੱਜ ਸਭ ਤੋਂ ਵੱਡੀ ਚੀਜ਼ ਹੈ ਮੈਂ ਆਪਣੇ ਮਾਈਂਡ ਨੂੰ ਸਹੀ ਜਗ੍ਹਾ ਯੂਟੀਲਾਈਜ਼ ਕਰਨਾ। ਅੱਜ ਸਾਰਾ ਦਿਨ ਇੱਕ ਬੱਚਾ ਵਿਹਲਾ ਰਹਿਣ ਤੋਂ ਬਾਅਦ ਸਾਰਾ ਦਿਨ ਇੰਸਟਾਗ੍ਰਾਮ 'ਤੇ, ਤੁਸੀਂ ਮੈਂ ਉਹਦੀ ਗੱਲ ਕੀਤੀ ਫੋਨ ਸਕਰੀਨ ਟਾਈਮ ਦੀ, ਲੋਕਾਂ ਦਾ 8-8 10-10 ਘੰਟੇ ਸਕਰੀਨ ਟਾਈਮ ਹੈ, ਕਿ 10 ਘੰਟੇ ਇਨ ਅ ਡੇ ਫੋਨ ਚਲਾ ਰਹੇ ਨੇ, ਅਤੇ ਫਿਰ ਕਹਿ ਰਹੇ ਨੇ ਯਾਰ ਮੈਂ ਸਕਸੈਸਫੁਲ ਨਹੀਂ ਹੋ ਰਿਹਾ, ਮੈਂ ਕਾਮਯਾਬ ਨਹੀਂ ਹੋ ਰਿਹਾ। ਕਿੱਦਾਂ ਹੋਵੋਗੇ ਕਾਮਯਾਬ ਜੇ ਤੁਸੀਂ ਆਪਣਾ ਟਾਈਮ ਹੀ ਕੰਜ਼ੰਪਸ਼ਨ ਤੁਹਾਡੀ ਕੀ ਹੈ ਦੇਖੋ ਸਾਰਾ ਦਿਨ, ਇਰਰੈਲੇਵੈਂਟ ਥਿੰਗਸ। ਉਹੀ ਹੈ, ਇਹੀ ਰੀਅਲਾਈਜ਼ ਕਰਨ ਦੀ ਲੋੜ ਹੈ ਕਿ ਤੁਹਾਡਾ ਟਾਈਮ ਜੋ ਹੈ ਕਿੱਥੇ ਤੁਸੀਂ ਯੂਟੀਲਾਈਜ਼ ਕਰ ਰਹੇ ਹੋ। ਪਤਾ ਸਭ ਨੂੰ ਹੈ ਕਿ ਇਹ ਗੁੱਡ ਹੈ, ਇਹ ਬੈਡ ਹੈ, ਇਹ ਰਾਈਟ ਹੈ, ਰੋਂਗ ਹੈ, ਸਭ ਨੂੰ ਪਤਾ ਹੈ। ਇਹ ਆਪਣੇ ਮਾਈਂਡ 'ਤੇ ਤੁਸੀਂ ਇੱਕ ਤਰ੍ਹਾਂ ਸਲੇਵ ਹੁੰਦੇ ਜਾ ਰਹੇ ਹੋ, ਤੁਸੀਂ ਇਹ ਇਲੈਕਟ੍ਰੋਨਿਕ ਗੈਜਟਸ ਦੇ ਸਲੇਵ ਹੁੰਦੇ ਜਾ ਰਹੇ ਹੋ। ਤੁਸੀਂ ਆਪਣੇ ਆਪ ਬੱਚਿਆਂ ਨੂੰ ਕਹੋ ਕਿ ਤੁਸੀਂ ਸਲੇਵ ਹੋ ਜਾਂ ਤੁਸੀਂ ਰਾਜੇ ਬਣਨਾ, ਤੁਸੀਂ ਡਿਸਾਈਡ ਕਰੋ। ਕੋਈ ਨਾ ਕੋਈ ਇੱਦਾਂ ਦੀ ਗੱਲ ਕਹੋ, ਸ਼ਾਇਦ ਕਿਸੇ ਨਾ ਕਿਸੇ ਗੱਲ ਦਾ ਇੰਪੈਕਟ ਪੈ ਜਾਏਗਾ ਔਰ ਤੁਹਾਡਾ ਬੱਚਾ ਵੀ ਰਾਈਟ ਡਾਇਰੈਕਸ਼ਨ 'ਤੇ ਜਾਏਗਾ। ਇਟ ਡਿਪੈਂਡਸ ਕਿ ਤੁਸੀਂ ਉਹਨਾਂ ਨਾਲ, ਅੱਛਾ ਬੱਚੇ ਦੇਖਦੇ ਆ ਫੋਨ, ਰੋਜ਼ ਹੀ ਕਹਿੰਦੇ ਰਹੋ ਇਹ ਗਲਤ ਹੈ ਬੇਟੇ, ਇਹ ਗਲਤ ਹੈ, ਇਹ ਗਲਤ ਹੈ, ਇੱਕ ਦਿਨ ਤਾਂ ਆਏਗਾ ਕਿ ਇਫੈਕਟ ਪਏਗਾ। ਕਹਿੰਦੇ ਪੱਥਰ 'ਤੇ ਵੀ ਇਫੈਕਟ ਪੈ ਜਾਂਦਾ, ਪਾਣੀ ਪਾਈ ਜਾਓ ਤਾਂ ਇਫੈਕਟ ਹੋਏਗਾ। ਮੈਨੂੰ ਇਸ ਪੋਡਕਾਸਟ ਦਾ ਇਫੈਕਟ ਬਹੁਤ ਜ਼ਿਆਦਾ ਲੱਗ ਰਿਹਾ। ਮੈਂ ਥੈਂਕ ਯੂ, ਤੁਸੀਂ ਸਾਨੂੰ ਟਾਈਮ ਦਿੱਤਾ ਔਰ ਤੁਸੀਂ ਆਪਣੇ ਵਿਚਾਰ, ਆਪਣੀ ਸੋਚ, ਆਪਣਾ ਐਕਸਪੀਰੀਅੰਸ ਇੰਨੇ ਸਾਲਾਂ ਦਾ ਸ਼ੇਅਰ ਕੀਤਾ। ਥੈਂਕ ਯੂ ਸੋ ਮਚ ਮੈਮ, ਤੁਸੀਂ ਸਾਡਾ ਭਾਗ ਲਾਤੇ, ਤੁਸੀਂ ਸਾਡੇ ਸ਼ੋਅ ਨੂੰ ਆ ਕੇ। ਨਹੀਂ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨਾ ਸੋਚਿਆ। ਮੈਂ ਤਾਂ ਇਹ ਸੋਚ ਰਹੀ ਸੀ ਕਿ ਤੁਸੀਂ ਬਹੁਤ ਐਮੀਨੈਂਟ ਗੈਸਟ ਦੇ ਨਾਲ ਇੰਟਰਵਿਊ ਕਰਦੇ ਹੋ। ਤੁਹਾਡੇ ਤੋਂ ਐਮੀਨੈਂਟ ਨਹੀਂ ਕੋਈ ਹੋ ਸਕਦਾ ਮੈਮ। ਨਹੀਂ ਇੱਦਾਂ ਜਿੱਥੋਂ ਮੇਰੀ ਲਾਈਫ ਸ਼ੁਰੂ ਹੋਈ ਹੈ, ਲੋਕਾਂ ਨੂੰ ਲੱਗਦਾ, ਕਿਉਂਕਿ ਹਰ ਕਿਸੇ ਦਾ ਡਾਇਰੈਕਟ ਟੱਚ ਨਹੀਂ ਹੈ ਮੇਰੇ ਨਾਲ, ਤਾਂ ਹਰ ਕਿਸੇ ਨੂੰ ਲੱਗਦਾ ਕਿ ਸ਼ਾਇਦ ਹੁਣ ਇਹ ਭੁੱਲ ਗਿਆ ਹੋਊਗਾ ਸਾਨੂੰ ਜਾਂ ਸਕੂਲ ਦੇ, ਕੋਈ ਕੁਛ ਨਹੀਂ ਭੁੱਲਦਾ ਮੈਮ। ਇਗਨੋਰ ਠੀਕ ਹੈ, ਇਨਸਾਨ ਕਰਨ ਲੱਗ ਜਾਂਦਾ ਇੱਕ ਲਾਈਫ 'ਤੇ, ਭੁੱਲਦਾ ਮੈਂ ਕੁਛ ਨਹੀਂ, ਤਾਂ ਤੁਹਾਨੂੰ ਤਾਂ ਵੈਸੇ ਨਹੀਂ ਭੁੱਲ ਸਕਦਾ ਮੈਂ। ਮੈਂ ਤਾਂ ਇਹ ਸੋਚ ਰਹੀ ਸੀ, ਮੈਂ ਕਿਹਾ ਕਿ ਤੁਸੀਂ ਬਹੁਤ ਐਮੀਨੈਂਟ ਗੈਸਟ ਨਾਲ ਇੰਟਰਵਿਊ ਕਰਦੇ ਹੋ, ਮੈਂ ਤਾਂ ਬਹੁਤ ਆਰਡੀਨਰੀ ਕਾਈਂਡ ਆਫ ਪਰਸਨ। ਨਹੀਂ ਕਦੀ ਬਣਾਉਣ ਵਾਲੇ ਆਰਡੀਨਰੀ ਹੋਏ ਨੇ ਮੈਮ, ਜਿਨ੍ਹਾਂ ਕੋਲ ਅਸੀਂ ਬਣੇ ਆ, ਜਿਨ੍ਹਾਂ ਦੇ ਹੱਥਾਂ 'ਚੋਂ ਅਸੀਂ ਤਰਾਸ਼ੇ ਗਏ ਹਾਂ, ਕਦੀ ਵੀ ਨਹੀਂ ਹੋਣਗੇ ਮੈਮ। ਟਿਲ ਆਈ ਐਮ ਅਲਾਈਵ, ਯੂ ਵਿਲ ਬੀ ਆਲਵੇਜ਼ ਇਨ ਮਾਈ ਥਾਟਸ, ਆਲਵੇਜ਼ ਇਨ ਮਾਈ ਮੋਟੀਵੇਸ਼ਨ ਸਪੀਚ ਮੈਂ ਜਿੱਥੇ ਵੀ ਦਿੰਦਾ, ਆਪਣੇ ਸਕੂਲ ਦੀ ਗੱਲ ਕਰਦਾ, ਤੁਹਾਡਾ ਨਾਮ ਪੱਕਾ ਹੁੰਦਾ ਉੱਥੇ। ਅੱਛਾ, ਹੁਣ ਦੇਖੋ ਅਨਮੋਲ ਦੀ ਇਸ ਗੱਲ ਤੋਂ ਬਹੁਤ ਵਧੀਆ ਗੱਲ ਆਪਾਂ ਨੂੰ ਸਿੱਖਣ ਨੂੰ ਮਿਲਦੀ ਹੈ ਕਿ ਬੀ ਗ੍ਰੇਟਫੁਲ ਇਨ ਲਾਈਫ। ਜੀ, ਇੱਕ ਬਹੁਤ ਅੱਛੀ ਬੁੱਕ ਹੈ ਮੈਜਿਕ। ਇੱਕ ਦਿਨ ਮੈਂ ਬੁੱਕ ਰੀਡ ਕਰ ਰਹੀ ਸੀ, ਬੁੱਕ ਦੇ ਵਿੱਚ ਲਿਖਿਆ ਹੋਇਆ ਸੀਗਾ ਕਿ ਆਪਾਂ ਨੂੰ ਜਿਹੜੀਆਂ ਇਲੈਕਟ੍ਰੋਨਿਕ ਕੰਪਨੀਜ਼ ਆ ਜਾਂ ਜਿਹੜੀਆਂ ਆਹ ਫੋਨ ਸਰਵਿਸ ਪ੍ਰੋਵਾਈਡ ਕਰ ਰਹੀਆਂ, ਆਪਾਂ ਨੂੰ ਇਲੈਕਟ੍ਰੀਸਿਟੀ ਪ੍ਰੋਵਾਈਡ ਕਰ ਰਹੀਆਂ, ਇਹਨਾਂ ਦੇ ਬੜੇ ਥੈਂਕਫੁਲ ਹੋਣਾ ਚਾਹੀਦਾ। ਮੈਂ ਅੱਗੇ ਰੀਡ ਕਰ ਰਹੀ ਸੀ ਕਿ ਕਿਉਂ, ਕਹਿੰਦੇ
ਆਪਾਂ ਇੱਕ ਦਿਨ ਵੀ ਆਪਣੀ ਲਾਈਫ ਇਲੈਕਟ੍ਰਿਸਿਟੀ ਤੋਂ ਬਿਨਾਂ ਇਮੈਜਿਨ ਨਹੀਂ ਕਰ ਸਕਦੇ, ਫੋਨ ਤੋਂ ਬਿਨਾਂ ਇਮੈਜਿਨ ਨਹੀਂ ਕਰ ਸਕਦੇ। ਉਹ ਆਪਾਂ ਨੂੰ ਸਰਵਿਸ ਪ੍ਰੋਵਾਈਡ, ਤਾਂ ਕਿਸੇ ਨੂੰ ਵੀ ਇੰਨਾ ਅੱਛਾ ਨਹੀਂ ਲੱਗਦਾ ਹੋਏਗਾ, ਉਹ ਵੀ ਕਿਸੇ ਦਾ ਬੱਚਾ ਹੈ। ਇੱਕ ਸਾਹ ਗ੍ਰੇਟਫੁਲ ਹੋਈ, ਉਹ ਵੀ ਘੱਟ ਹੈ ਮੈਮ। ਉਹ ਤੁਸੀਂ ਕਿੰਨੇ, ਜਿਸ ਤਰ੍ਹਾਂ ਤੁਸੀਂ ਐਵਰੀ ਡੇ ਥਿੰਕ ਆਫ 10 ਬਲੈਸਿੰਗਸ, count your blessings count and name your them blessings, one by one, ਹਾਂ, and you will be surprised what the Lord has done. ਤੁਹਾਨੂੰ ਤਾਂ ਪ੍ਰੇਅਰ ਯਾਦ ਹੈ ਇਹਦਾ ਮਤਲਬ। ਤਾਂ ਇਹਦਾ ਮਤਲਬ ਤੁਸੀਂ ਅਗਰ ਸਪੋਜ਼ ਦਿਨ ਦੇ ਵਿੱਚ ਸਵੇਰੇ ਜਾਂ ਰਾਤ ਨੂੰ ਸੌਣ ਲੱਗੇ ਸੋਚੋ ਕਿ ਮੈਂ ਥੈਂਕ ਯੂ ਕਰਨਾ। ਹੁਣ ਮੈਂ ਕਿਸੇ ਦਾ ਵੀ ਥੈਂਕ ਯੂ ਕਰਨਾ, ਉਹ ਮੇਰੇ ਪੇਰੈਂਟਸ ਹੋ ਸਕਦੇ ਆ, ਉਹ ਮੇਰਾ ਕੋਈ ਟੀਚਰ ਹੋ ਸਕਦੇ, ਮੇਰੇ ਕੋਈ ਫਰੈਂਡ ਹੋ ਸਕਦੇ ਆ, ਮੇਰਾ ਕੋਈ ਵੀ ਸਰਵਿਸ ਪ੍ਰੋਵਾਈਡਰ ਹੋ ਸਕਦਾ। ਔਰ ਉਹਦੇ ਨਾਲ ਇਹ ਜ਼ਰੂਰ ਕਹਿਣਾ ਕਿ ਵਾਈ ਆਈ ਐਮ ਥੈਂਕਫੁਲ। ਜੇ ਮੈਂ ਇਹ ਸੋਚਾਂ ਕਿ ਹਾਂ ਮੈਂ ਅੱਜ ਆਪਣੀ ਮਦਰ ਲਈ ਬਹੁਤ ਥੈਂਕਫੁਲ ਹਾਂ ਕਿਉਂਕਿ ਉਹਨਾਂ ਨੇ ਅੱਜ ਮੇਰੇ ਲਈ ਬਹੁਤ ਅੱਛਾ ਖਾਣਾ ਬਣਾਇਆ ਸੀ। ਮੈਂ ਅੱਜ ਬਹੁਤ ਥੈਂਕਫੁਲ ਹਾਂ ਮੇਰੇ ਮਦਰ ਨੇ ਮੈਨੂੰ ਮੇਰੀ ਯੂਨੀਫਾਰਮ ਪ੍ਰੈਸ ਕਰਕੇ ਦਿੱਤੀ ਹੈ। ਛੋਟੀਆਂ ਛੋਟੀਆਂ ਚੀਜ਼ਾਂ ਹੈ। ਅੱਜ ਮੇਰੇ ਚੋਟ ਲੱਗ ਗਈ ਸੀ, ਮੇਰੇ ਮਦਰ ਨੂੰ ਬਹੁਤ ਮੇਰੀ ਫਿਕਰ ਪਈ, ਉਹ ਮੇਰੇ ਕੋਲ ਆ ਕੇ ਬੈਠੇ, ਉਹਨਾਂ ਨੇ ਮੈਨੂੰ ਮੈਡੀਸਨ ਦਿੱਤੀ। ਮੈਂ ਥੈਂਕਫੁਲ ਕਿੰਨੀ ਹਾਂ, ਵਾਈ ਆਈ ਐਮ ਥੈਂਕਫੁਲ, ਉਹਦੇ ਨਾਲ ਜ਼ਰੂਰ ਕਹੋ। ਫਿਰ ਤੁਹਾਡੀ ਜੋ ਪੋਜ਼ਿਟਿਵਿਟੀ ਹੈ ਉਹ ਜ਼ਰੂਰ ਅੱਗੇ ਜਾਏਗੀ। ਮੈਨੂੰ ਲੱਗਦਾ ਫਿਰ ਤਾਂ ਸਾਰੀ ਉਹਦੇ ਨਾਲ ਹੀ ਰਿਲੇਸ਼ਨ ਗੁੱਡ ਬਣ ਜਾਂਦੀ, ਸਾਰੀ ਦਿਹਾੜੀ ਨਿਕਲ ਜਾਏਗੀ ਮੈਂ ਉਹ ਲਿਖਣ ਦੇ ਵਿੱਚ ਕਿੰਨੀਆਂ ਬਲੈਸਿੰਗਸ ਨੇ। ਬਿਲਕੁਲ ਬਿਲਕੁਲ। ਹੁਣ ਦੇਖੋ ਮੈਂ ਤੁਹਾਡੇ ਲਈ ਵੀ ਇਹੀ ਗੱਲ ਕਹਿੰਦੀ ਹਾਂ ਕਿ ਜੋ ਤੁਸੀਂ ਕਹਿ ਲਓ ਕਿ ਤੁਸੀਂ ਗ੍ਰੇਟਫੁਲ ਹੋ, ਇਹ ਗ੍ਰੇਟਫੁਲਨੈਸ ਜੋ ਹੈ ਐਕਚੁਅਲ 'ਚ ਇਹ ਤੁਹਾਨੂੰ ਕੰਟੈਂਟਮੈਂਟ ਦਿੰਦੀ ਹੈ, ਸੈਟਿਸਫੈਕਸ਼ਨ ਦਿੰਦੀ ਹੈ। ਮੈਂ ਗ੍ਰੇਟਫੁਲ ਹਾਂ, ਇਹਨੇ ਮੇਰੇ ਲਈ ਬਹੁਤ ਅੱਛਾ ਕੀਤਾ, ਇਹਨੇ ਮੇਰੇ ਲਈ ਬਹੁਤ ਅੱਛਾ ਕੀਤਾ। ਹੁਣ ਮੇਰੇ ਲਈ ਕੋਈ ਵੀ ਅੱਛਾ ਕਰੇਗਾ ਕਿਉਂਕਿ ਮੈਂ ਸੋਚ ਲਿਆ ਕਿ ਹਾਂ ਬਿਲਕੁਲ ਕਿ ਇਹ ਲੋਕ ਜਿਹੜੇ ਆ ਮੇਰੇ ਲਈ ਬਹੁਤ ਅੱਛਾ ਕਰ ਰਹੇ ਆ, ਕਿਉਂ ਕਰ ਰਹੇ ਆ, ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਬਹੁਤ ਜ਼ਿਆਦਾ। ਤਾਂ ਓਬਵੀਅਸ ਹੈ ਤੁਸੀਂ ਅੱਛਾ ਹੀ ਸੋਚੋਗੇ। ਹੁਣ ਜਿੱਦਾਂ ਮੈਂ ਤੁਹਾਡੇ ਬਾਰੇ ਕਹਿ ਰਹੀ ਹਾਂ ਕਿ ਤੁਸੀਂ ਗ੍ਰੇਟਫੁਲ ਹੋ ਕਿ ਮੈਨੂੰ ਤਾਂ ਯਾਦ ਵੀ ਨਹੀਂ ਹੈ ਕਿ ਚਲੋ ਤੁਹਾਨੂੰ ਪੈਨ ਗਿਫਟ ਕੀਤਾ ਸੀ, ਉਹ ਇੱਕ ਪੋਜ਼ੀਟਿਵ ਵਾਈਬ ਸੀ ਕਿ ਤੁਸੀਂ ਅੱਗੇ ਜਾਓ। ਬਿਲਕੁਲ। ਪਤਾ ਨਹੀਂ ਕਿਸੇ ਦੇ ਨਾਲ ਵੀ ਆਪਣਾ ਲਿੰਕ ਬਣਦਾ ਤਾਂ ਉਹ ਕੋਈ ਪੁਰਾਣਾ ਹਿਸਾਬ ਕਿਤਾਬ ਹੁੰਦਾ ਆਪਣਾ। ਮੈਂ ਕਰਮਾਂ ਵਾਲਾ ਜੀ, ਮੈਂ ਆਪਣੇ ਆਪ ਨੂੰ ਬਹੁਤ ਲੱਕੀ ਸਮਝਦੀ ਹਾਂ। ਬਟ ਇੰਨੀ ਛੋਟੀ ਚੀਜ਼ ਤੁਸੀਂ ਆਪਣੇ ਮਾਈਂਡ 'ਚ ਰੱਖ ਕੇ ਹੋ ਔਰ ਚਲੋ ਤੁਸੀਂ ਪਰਮਾਤਮਾ ਦੀ ਦਇਆ ਨਾਲ ਮੈਂ ਕਹਿੰਦੀ ਹਾਂ ਬਹੁਤ ਸਕਸੈਸਫੁਲ ਹੋ ਲਾਈਫ 'ਚ। ਥੈਂਕ ਯੂ ਸੋ ਮਚ। ਥੈਂਕ ਯੂ ਜੀ, ਥੈਂਕ ਯੂ ਸੋ ਮਚ। ਥੈਂਕ ਯੂ।